गुरु और नाम भक्ति शब्द छठवां। सुरत सुन बातरी तेरा धनी बसे आकाश। ਅੱਜ ਮੈਂ ਸ੍ਰੀ ਹਜ਼ੂਰ ਸਵਾਮੀ ਜੀ ਮਹਾਰਾਜ ਦੀ ਬਾਣੀ ਲੈ ਰਿਹਾ ਹਾਂ। ਮੁਖਤਲਿਫ ਮਹਾਤਮਾ ਦੇ ਬਾਣੀ ਲੈਣ ਤੋਂ ਮੇਰਾ ਕੇਵਲ ਇਤਨਾ ਹੀ ਭਾਵ ਹੈ ਕਿ ਹਰ ਇੱਕ ਮਹਾਤਮਾ ਦਾ ਇੱਕੋ ਹੀ ਸੰਦੇਸ਼ ਹੈ, ਹਰ ਇੱਕ ਮਹਾਤਮਾ ਦਾ ਇੱਕੋ ਹੀ ਉਪਦੇਸ਼ ਹੈ। ਮੈਂ ਹਮੇਸ਼ਾ ਅਰਜ਼ ਕਰਦਾ ਹਾਂ ਕਿ ਮਹਾਤਮਾ ਕਿਸੇ ਕੌਮ, ਕਿਸੇ ਮਜ਼ਹਬ, ਕਿਸੇ ਮੁਲਕ, ਕਿਸੇ ਵਕਤ ਅੰਦਰ ਕਿਉਂ ਨਾ ਹੋਣ, ਹਰ ਇੱਕ ਮਹਾਤਮਾ ਸਾਨੂੰ ਪਰਮਾਤਮਾ ਦੇ ਭਗਤੀ ਕਰਨ ਦਾ ਇੱਕੋ ਹੀ ਤਰੀਕਾ ਔਰ ਸਾਧਨ ਸਮਝਾਉਂਦਾ ਹੈ। ਦੁਨੀਆ ਅੰਦਰ ਕੋਈ ਮਹਾਤਮਾ ਨਾ ਕੌਮ ਬਣਾਉਣ ਆਉਂਦਾ ਹੈ, ਨਾ ਮਜ਼ਹਬ ਬਣਾਉਣ ਆਉਂਦਾ ਹੈ, ਨਾ ਕੌਮਾਂ, ਮਜ਼ਹਬਾਂ, ਮੁਲਕਾਂ ਦਾ ਝਗੜਾ ਖੜਾ ਕਰਨ ਵਾਸਤੇ ਆਉਂਦੇ ਹਨ। ਉਹ ਕੇਵਲ ਸਾਡੇ ਅੰਦਰ ਮਾਲਿਕ ਦੇ ਮਿਲਣ ਦਾ ਸ਼ੌਕ ਔਰ ਪਿਆਰ ਪੈਦਾ ਕਰਦੇ ਹਨ। ਸਾਨੂੰ ਮਾਲਿਕ ਦੇ ਭਗਤੀ ਕਰਨ ਦਾ ਤਰੀਕਾ ਔਰ ਸਾਧਨ ਸਮਝਾਉਂਦੇ ਹਨ ਤਾਂ ਕਿ ਅਸੀਂ ਦੇਹ ਦੀਆਂ ਬੰਧਨਾਂ ਤੋਂ, ਮਰਨ ਜੰਮਣ ਦੇ ਦੁੱਖਾਂ ਤੋਂ ਹਮੇਸ਼ਾ ਵਾਸਤੇ ਛੁਟਕਾਰਾ ਹਾਸਲ ਕਰ ਸਕੀਏ। ਇਹ ਅਸੀਂ ਦੁਨੀਆ ਦੇ ਜੀਵ ਹਾਂ ਜਿਹੜੇ ਉਹਨਾਂ ਸੰਤਾਂ ਮਹਾਤਮਾ ਤੇ ਜਾਣ ਤੋਂ ਬਾਅਦ ਉਹਨਾਂ ਦੇ ਅਸਲੀ ਉਪਦੇਸ਼ ਤੋਂ ਬਹੁਤ ਦੂਰ ਨਿਕਲ ਜਾਂਦੇ ਹਾਂ, ਬਾਹਰ ਮੁਖੀ ਹੋ ਜਾਂਦੇ ਹਾਂ, ਕਰਮ ਕਾਂਡ ਵਿੱਚ ਫਸ ਜਾਂਦੇ ਹਾਂ। ਕੋਈ ਉਹਨਾਂ ਦੀਆਂ ਖੜਾਵਾਂ ਦੀ ਪੂਜਾ ਕਰਨੀ ਸ਼ੁਰੂ ਕਰ ਦਿੰਦਾ ਹੈ, ਕੋਈ ਉਹਨਾਂ ਦੀ ਸਮਾਧਾਂ ਦੀ ਭਗਤੀ ਵਿੱਚ ਲੱਗ ਜਾਂਦਾ ਹੈ, ਕੋਈ ਲਿਖਤਾਂ ਦੀ ਪੂਜਾ ਕਰਨੀ ਸ਼ੁਰੂ ਕਰ ਦਿੰਦਾ ਹੈ, ਕੋਈ ਉੱਥੇ ਯਾਦਗਾਰਾਂ ਬਣਾ ਕੇ ਉਹਨਾਂ ਨੂੰ ਤੀਰਥ ਬਣਾ ਕੇ ਬੈਠ ਜਾਂਦੇ ਹਨ, ਕੋਈ ਉੱਥੇ ਦੇ ਖੂਹਾਂ ਦੇ ਪਾਣੀ ਪੀਣ ਨੂੰ ਮੁਕਤੀ ਸਮਝ ਲੈਂਦਾ ਹੈ, ਕੋਈ ਮਕਾਨਾਂ ਦੇ ਚੱਕਰ ਮਾਰਨੇ ਸ਼ੁਰੂ ਕਰ ਦਿੰਦਾ ਹੈ, ਕੋਈ ਉਹਨਾਂ ਦੇ ਮੰਜਿਆਂ ਦੇ ਪਾਵੇ ਘੁੱਟਣੇ ਮੁਕਤੀ ਸਮਝ ਕੇ ਬੈਠ ਜਾਂਦਾ ਹੈ। ਜੋ ਉਹਨਾਂ ਦਾ ਅਸਲੀ ਸਾਰੀ ਉਮਰ ਦਾ ਉਪਦੇਸ਼ ਹੁੰਦਾ ਹੈ ਕਿ ਤੁਸੀਂ ਸੁਰਤ ਸ਼ਬਦ ਦਾ ਅਭਿਆਸ ਕਰੋ, ਨਾਮ ਦੀ ਕਮਾਈ ਕਰੋ, ਉਸ ਰਸਤੇ ਤੇ ਅਸੀਂ ਕਦੇ ਵੀ ਚੱਲਣ ਦੀ ਕੋਸ਼ਿਸ਼ ਨਹੀਂ ਕਰਦੇ। ਅਸੀਂ ਕਿਉਂ ਕਰਦੇ ਹਾਂ? ਅਸੀਂ ਇਤਨੇ ਸ਼ਰੀਅਤ ਦੇ ਤਾਬੇ ਹੋ ਕੇ ਤੰਗ ਦਿਲ ਹੋ ਜਾਂਦੇ ਹਾਂ ਕਿ ਉਹਨਾਂ ਮਹਾਤਮਾ ਦੇ ਉਪਦੇਸ਼ ਨੂੰ ਕਦੇ ਕੌਮ ਦੀ ਸ਼ਕਲ ਦੇ ਦਿੰਦੇ ਹਾਂ, ਕਦੇ ਮਜ਼ਹਬ ਦੀ ਸ਼ਕਲ ਦੇ ਦਿੰਦੇ ਹਾਂ, ਕਦੇ ਮੁਲਕ ਦੀ ਸ਼ਕਲ ਦੇ ਦਿੰਦੇ ਹਾਂ ਔਰ ਇੱਕ ਦੂਸਰੇ ਨਾਲ ਲੜਨਾ ਭਿੜਨਾ ਸ਼ੁਰੂ ਕਰ ਦਿੰਦੇ ਹਾਂ। ਇਸ ਵਾਸਤੇ ਆਪਣੇ ਪੇਟ ਦੀ ਖਾਤਰ, ਆਪਣੀ ਇੱਜ਼ਤ ਔਰ ਮਾਨ ਵਡਿਆਈ ਦੀ ਖਾਤਰ। ਜਿਨ੍ਹਾਂ ਮਹਾਤਮਾ ਦਾ ਉਪਦੇਸ਼ ਕੁੱਲ ਆਲਮ ਦੇ ਵਾਸਤੇ ਹੈ, ਸਾਰੀ ਦੁਨੀਆ ਦੇ ਵਾਸਤੇ ਹੈ, ਅਗਰ ਅਸੀਂ ਉਹਨਾਂ ਦੀ ਤਾਲੀਮ ਨੂੰ ਛੋਟੇ ਛੋਟੇ ਦਾਇਰਿਆਂ ਅੰਦਰ ਬੰਦ ਕਰਨ ਦੀ ਕੋਸ਼ਿਸ਼ ਕਰਾਂਗੇ, ਇਸ ਤੋਂ ਜ਼ਿਆਦਾ ਉਹਨਾਂ ਮਾਲਕ ਦੇ ਭਗਤਾਂ ਔਰ ਪਿਆਰਿਆਂ ਨਾਲ ਆਪਾਂ ਹੋਰ ਕੀ ਬੇਇਨਸਾਫੀ ਕਰ ਸਕਾਂਗੇ। ਅਗਰ ਖੁੱਲ੍ਹੇ ਦਿਲ ਦੇ ਨਾਲ ਕਿਸੇ ਵੀ ਮਹਾਤਮਾ ਦੀ ਬਾਣੀ ਦੀ ਖੋਜ ਕਰੋ, ਰਿਸਰਚ ਕਰੋ, ਇਹੋ ਸਮਝ ਆਉਂਦੀ ਹੈ ਕਿ ਹਰ ਇੱਕ ਮਹਾਤਮਾ ਦਾ ਇੱਕੋ ਹੀ ਸੰਦੇਸ਼ ਹੈ, ਹਰ ਇੱਕ ਮਹਾਤਮਾ ਦਾ ਇੱਕੋ ਹੀ ਉਪਦੇਸ਼ ਹੈ। ਸ੍ਰੀ ਹਜ਼ੂਰ ਸਵਾਮੀ ਜੀ ਮਹਾਰਾਜ ਸਮਝਾਉਂਦੇ ਹਨ ਕਿ ਅਸੀਂ ਸਭ ਦੁਨੀਆ ਦੇ ਜੀਵ ਸੁੱਖ ਔਰ ਸ਼ਾਂਤੀ ਹਾਸਲ ਕਰਨਾ ਚਾਹੁੰਦੇ ਹਾਂ, ਲੇਕਿਨ ਸੁੱਖ ਔਰ ਸ਼ਾਂਤੀ ਦੀ ਪ੍ਰਾਪਤੀ ਦੇ ਵਾਸਤੇ ਸਾਡਾ ਧਿਆਨ ਕਿਸ ਤਰਫ ਜਾਂਦਾ ਹੈ? ਕੋਈ ਬੀਵੀ ਬਾਲ ਬੱਚਿਆਂ 'ਚੋਂ ਸੁੱਖ ਢੂੰਢਣ ਦੀ ਕੋਸ਼ਿਸ਼ ਕਰਦਾ ਹੈ, ਕੋਈ ਕੌਮਾਂ, ਮਸਬਾਂ, ਮੁਲਕਾਂ ਦੀ ਮਾਨ ਵਡਿਆਈ 'ਚੋਂ ਸੁੱਖ ਢੂੰਢਦਾ ਹੈ, ਕੋਈ ਧਨ ਦੌਲਤ 'ਚੋਂ ਸੁੱਖ ਢੂੰਢਦਾ ਹੈ, ਕੋਈ ਸ਼ਰਾਬਾਂ ਕਬਾਬਾਂ ਦੀਆਂ ਲਸਤਾਂ 'ਚੋਂ ਸੁੱਖ ਢੂੰਢਦਾ ਹੈ। ਲੇਕਿਨ ਇਹਨਾਂ ਸ਼ਕਲਾਂ ਔਰ ਪਦਾਰਥਾਂ ਦੇ ਅੰਦਰੋਂ ਨਾ ਅਜ ਤੱਕ ਕਦੇ ਕਿਸੇ ਨੂੰ ਹਮੇਸ਼ਾ ਵਾਸਤੇ ਸੁੱਖ ਔਰ ਸ਼ਾਂਤੀ ਪ੍ਰਾਪਤ ਹੋਈ ਹੈ, ਨਾ ਕਦੇ ਹੋ ਹੀ ਸਕਦੀ ਹੈ, ਕਿਉਂਕਿ ਜਿਨ੍ਹਾਂ ਸ਼ਕਲਾਂ ਔਰ ਪਦਾਰਥਾਂ 'ਚੋਂ ਆਪਾਂ ਸੁੱਖ ਢੂੰਢ ਰਹੇ ਹਾਂ ਉਹ ਸਭ ਚੀਜ਼ਾਂ ਟੈਂਪਰੇਰੀ ਹਨ, ਉਹ ਸਭ ਚੀਜ਼ਾਂ ਆਰਜ਼ੀ ਹਨ। ਉਹਨਾਂ ਦਾ ਸੁੱਖ ਵੀ ਟੈਂਪਰੇਰੀ ਔਰ ਆਰਜ਼ੀ ਹੀ ਹੋ ਸਕਦਾ ਹੈ। ਆਹਿਸਤਾ ਆਹਿਸਤਾ ਇਹ ਜਿਤਨੇ ਵੀ ਸੁੱਖ ਹਨ ਇਹ ਦੁੱਖ ਦਾ ਰੂਪ ਹੋ ਕੇ ਸਾਡੇ ਸਾਹਮਣੇ ਖੜੇ ਹੋ ਜਾਂਦੇ ਹਨ, ਕਿਉਂਕਿ ਹਰ ਇੱਕ ਸੁੱਖ ਦੀ ਤਹਿ ਦੇ ਅੰਦਰ ਦੁੱਖ ਬੈਠਾ ਹੋਇਆ ਹੈ, ਪੈ ਬੈਠੀ ਹੋਈ ਹੈ, ਚਿੰਤਾ ਬੈਠੀ ਹੋਈ ਹੈ, ਸਾਡੇ ਮਨ ਵਿੱਚ ਡਰ ਬੈਠਾ ਹੋਇਆ ਹੈ।
ਜੋ ਮਾਲਿਕ ਨੇ ਸਾਨੂੰ ਸੁੱਖ ਦਿੱਤਾ ਹੈ, ਇਹ ਸੁੱਖ ਸਾਡੇ ਹੱਥੋਂ ਨਾ ਕਿਤੇ ਨਿਕਲ ਜਾਵੇ। ਤੁਸੀਂ ਦੇਖੋ, ਸ਼ਾਦੀ ਹੁੰਦੀ ਹੈ, ਮਨ ਵਿੱਚ ਕਿਤਨੀ ਖੁਸ਼ੀ ਮਹਿਸੂਸ ਹੁੰਦੀ ਹੈ, ਨਾਲ ਹੀ ਮਨ ਵਿੱਚ ਭੈ ਬੈਠ ਜਾਂਦਾ ਹੈ। ਇਹ ਜੀਵਨ ਸਾਥੀ ਬਦਕਾਰ ਨਾ ਹੋ ਜਾਵੇ, ਸ਼ਰਾਬੀ ਨਾ ਹੋ ਜਾਵੇ, ਜਵਾਰੀਆ ਨਾ ਹੋ ਜਾਵੇ, ਫਜ਼ੂਲ ਖਰਚ ਨਾ ਹੋ ਜਾਵੇ, ਆਂਢ ਗੁਆਂਢ ਨਾਲ ਲੜਨਾ ਨਾ ਸ਼ੁਰੂ ਕਰ ਦੇਵੇ, ਮੇਰੇ ਮਾਤਾ ਪਿਤਾ ਨਾਲ ਲੜਨਾ ਨਾ ਸ਼ੁਰੂ ਕਰ ਦੇਵੇ, ਬਿਮਾਰ ਨਾ ਹੋ ਜਾਵੇ ਜਾਂ ਮਾਲਕ ਇਸ ਨੂੰ ਵਾਪਸ ਨਾ ਬੁਲਾ ਲਵੇ। ਉਹ ਸਾਰਾ ਘਰ ਉਸ ਭੈ ਦੇ ਅੰਦਰ, ਭੈ ਦੇ ਜ਼ਰੀਏ ਸਾਡਾ ਦੋਜ਼ਖ ਬਣ ਕੇ ਖੜਾ ਹੋ ਜਾਂਦਾ ਹੈ। ਇਸੇ ਤਰ੍ਹਾਂ ਜਿਸ ਵਕਤ ਸਾਡੇ ਬਾਲ ਬੱਚੇ ਹੁੰਦੇ ਹਨ, ਆਪਾਂ ਕਿਤਨੀਆਂ ਖੁਸ਼ੀਆਂ ਮਨਾਉਂਦੇ ਹਾਂ, ਮਠਿਆਈਆਂ ਤਕਸੀਮ ਕਰਦੇ ਹਾਂ, ਰਿਸ਼ਤੇਦਾਰ ਯਾਰ ਦੋਸਤ ਭੈਣ ਭਾਈ ਇਕੱਠੇ ਹੁੰਦੇ ਹਨ। ਲੇਕਿਨ ਹਰ ਇੱਕ ਦਾ ਤਜਰਬਾ ਹੈ, ਪਹਿਲਾਂ ਤਾਂ ਉਹਨਾਂ ਦੀ ਪਰਵਰਿਸ਼ ਕਰਨੀ ਸਾਡੇ ਵਾਸਤੇ ਕਿਤਨੀ ਮੁਸ਼ਕਿਲ ਹੋ ਜਾਂਦੀ ਹੈ, ਔਰ ਫਿਰ ਸਾਨੂੰ ਦਿਨ ਰਾਤ ਉਹਨਾਂ ਦੀ ਚਿੰਤਾ ਔਰ ਫਿਕਰ ਲੱਗਾ ਰਹਿੰਦਾ ਹੈ। ਕਦੇ ਸਕੂਲਾਂ ਦੇ ਉਹਨਾਂ ਦੇ ਦਾਖਲੇ ਨਹੀਂ ਮਿਲਦੇ, ਪੜ੍ਹ ਜਾਣ ਕਦੇ ਨਲਾਇਕ ਨਿਕਲੇ ਆਉਂਦੇ ਹਨ, ਕਦੇ ਡਰੱਗ ਖਾਣੇ ਸ਼ੁਰੂ ਕਰ ਦਿੰਦੇ ਹਨ, ਕਦੇ ਸ਼ਰਾਬੀ ਔਰ ਜਵਾਰੀਏ ਬਣ ਜਾਂਦੇ ਹਨ, ਔਰ ਕਦੇ ਸਕੂਲਾਂ ਕਾਲਜਾਂ 'ਚੋਂ ਦੌੜ ਕੇ ਆ ਜਾਂਦੇ ਹਨ, ਜਾਂ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਹੈ, ਕੋਈ ਪੋਲੀਓ ਕਿਸੇ ਨੂੰ ਨਿਕਲ ਆਉਂਦਾ ਹੈ, ਕੋਈ ਹੋਰ ਬਿਮਾਰੀ ਖਤਰਨਾਕ ਹੋ ਜਾਂਦੀ ਹੈ, ਕੋਈ ਮਰ ਜਾਂਦਾ ਹੈ, ਮਾਲਕ ਵਾਪਸ ਬਣਾ ਲੈਂਦਾ ਹੈ। ਦੇਖ ਲਓ, ਉਹ ਰਾਤ ਸਾਡੇ ਵਾਸਤੇ ਕਿਤਨਾ ਦੁੱਖ ਦਾ ਕਾਰਨ ਬਣ ਕੇ ਖੜੀ ਹੋ ਜਾਂਦੀ ਹੈ। ਫਿਰ ਅਸੀਂ ਹਕੂਮਤ ਦੇ ਨਸ਼ੇ 'ਚੋਂ ਸੁੱਖ ਢੂੰਢਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਜਦੋਂ ਲੋਕ ਸਾਡੇ ਜਲੂਸ ਕੱਢਦੇ ਹਨ, ਸਾਡੀ ਵਾਹ ਕਰਦੇ ਹਨ, ਸਾਡੀਆਂ ਤਸਵੀਰਾਂ ਸਪੀਚਾਂ ਅਖਬਾਰਾਂ ਵਿੱਚ ਛਾਪਦੇ ਹਨ, ਸਾਡਾ ਮਨ ਫੁੱਲਿਆ ਨਹੀਂ ਸਮਾਉਂਦਾ। ਲੇਕਿਨ ਉਹਨਾਂ ਲੀਡਰਾਂ ਦੀ ਹਿਸਟਰੀ ਵੀ ਆਪਣੀ ਅੱਖਾਂ ਦੇ ਅੱਗੇ ਹੈ। ਰਾਤੋਂ ਰਾਤ ਕੂਪ ਹੋ ਜਾਂਦੇ ਹਨ, ਆਪਾਂ ਚੁੱਕ ਕੇ ਉਹਨਾਂ ਨੂੰ ਜੇਲ੍ਹ ਖਾਨਿਆਂ ਵਿੱਚ ਪਾ ਦਿੰਦੇ ਹਾਂ, ਕਮਿਸ਼ਨ ਬੈਠ ਜਾਂਦੇ ਹਨ, ਇਨਕੁਆਇਰੀਆਂ ਉਹਨਾਂ ਦੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ, ਫਾਇਰਿੰਗ ਸਕੁਐਡ ਅੱਗੇ ਉਹਨਾਂ ਨੂੰ ਖੜਾ ਕਰ ਦਿੱਤਾ ਜਾਂਦਾ ਹੈ, ਅਖਬਾਰਾਂ ਅੰਦਰ ਉਹਨਾਂ ਦੀ ਮਿੱਟੀ ਪਲੀਤ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਹੀ ਦੁਨੀਆ ਦੀ ਮਾਣ ਵਡਿਆਈ ਦੇਖੋ ਉਹਨਾਂ ਵਾਸਤੇ ਦੁੱਖ ਦਾ ਕਾਰਨ ਬਣ ਕੇ ਖੜੀ ਹੋ ਗਈ। ਫਿਰ ਅਸੀਂ ਰੁਪਏ ਪੈਸੇ 'ਚੋਂ ਸੁੱਖ ਢੂੰਢਣ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਇਹਨੂੰ ਕਮਾਉਣ ਵਾਸਤੇ ਕਿਤਨੇ ਦੁੱਖ ਔਰ ਮੁਸੀਬਤਾਂ ਸਹਿਣੀਆਂ ਪੈਂਦੀਆਂ ਹਨ, ਕਿਤਨੇ ਜ਼ਿੰਦਗੀ ਦੇ ਕੀਮਤੀ ਅਸੂਲਾਂ ਨੂੰ ਕੁਰਬਾਨ ਕਰਨਾ ਪੈਂਦਾ ਹੈ। ਔਰ ਜਦੋਂ ਕਮਾ ਕੇ ਰੱਖਦੇ ਵੀ ਹਾਂ, ਦਿਨ ਰਾਤ ਚਿੰਤਾ ਔਰ ਫਿਕਰ ਲੱਗਾ ਹੋਇਆ ਹੈ। ਕਦੇ ਸ਼ੇਅਰਾਂ ਦੀ ਕੀਮਤ ਕਮ ਹੋ ਜਾਂਦੀ ਹੈ, ਕਦੇ ਕੰਪਨੀਆਂ ਫੇਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ, ਕਦੇ ਮਿੱਲਾਂ ਅੰਦਰ ਸਟ੍ਰਾਈਕਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ, ਕਦੇ ਯਾਰ ਦੋਸਤ ਮੁੱਕਰ ਜਾਂਦੇ ਹਨ, ਕਦੇ ਡਿਗਰੀਆਂ ਵਸੂਲ ਨਹੀਂ ਹੁੰਦੀਆਂ, ਕਦੇ ਸੇਲ ਟੈਕਸ ਦੇ ਢਗਲੇ ਪਏ ਹੋਏ ਹਨ, ਕਦੇ ਇਨਕਮ ਟੈਕਸ ਦੇ ਰੇਡ ਹੋਣ ਲੱਗੇ ਹੋਏ ਹਨ। ਇਸ ਦਿਨ ਰਾਤ ਚਿੰਤਾ ਔਰ ਫਿਕਰ ਵਿੱਚ ਫਸੇ ਹੋਏ ਹਨ। ਜਦੋਂ ਜਾਂਦੀ ਹੈ, ਅੱਛੀ ਤਰ੍ਹਾਂ ਦੁੱਖਾਂ ਔਰ ਮੁਸੀਬਤਾਂ ਵਿੱਚ ਫਸਾ ਕੇ ਜਾਂਦੀ ਹੈ, ਡਾਕਟਰ ਦੀਆਂ ਫੀਸਾਂ ਵਿੱਚ ਹੋ ਕੇ ਨਿਕਲ ਜਾਂਦੀ ਹੈ, ਮੁਕੱਦਮਿਆਂ ਦੀਆਂ ਖਰਚਾਂ ਵਿੱਚ ਹੋ ਕੇ ਨਿਕਲ ਜਾਂਦੀ ਹੈ। ਫਿਰ ਅਸੀਂ ਹਕੂਮਤ ਦੇ ਨਸ਼ੇ 'ਚੋਂ ਸੁੱਖ ਢੂੰਢਣ ਦੀ ਕੋਸ਼ਿਸ਼ ਕਰਦੇ ਹਾਂ, ਔਰ ਲੇਕਿਨ ਸਾਨੂੰ ਪਤਾ ਹੈ ਕਿ ਫਿਰ ਉਹਦੇ 'ਚੋਂ ਵੀ ਸਾਨੂੰ ਦੁੱਖ ਔਰ ਮੁਸੀਬਤਾਂ ਨਜ਼ਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਫਿਰ ਅਸੀਂ ਸ਼ਰਾਬਾਂ ਕਬਾਬਾਂ ਦੀਆਂ ਲਸਤਾਂ 'ਚੋਂ ਸੁੱਖ ਢੂੰਢਦੇ ਹਾਂ। ਇਹ ਚੀਜ਼ਾਂ ਸ਼ਾਇਦ ਸਾਨੂੰ ਖਾਣ ਪੀਣ ਨੂੰ ਬਹੁਤ ਅੱਛੀਆਂ ਲੱਗਦੀਆਂ ਹਨ, ਲੇਕਿਨ ਜਦੋਂ ਜਿਸਮ 'ਤੇ ਬਿਮਾਰੀਆਂ ਦਾ ਹਿਸਾਬ ਕਿਤਾਬ ਦੇਣਾ ਪੈਂਦਾ ਹੈ, ਫਿਰ ਪਤਾ ਹੈ ਇਹ ਸੁੱਖ ਦਾ ਕਾਰਨ ਹੈ ਕਿ ਦੁੱਖ ਦਾ ਕਾਰਨ ਹੈ। ਇਹਨਾਂ ਸ਼ਕਲਾਂ ਔਰ ਪਦਾਰਥਾਂ 'ਚੋਂ ਸਾਨੂੰ ਹਮੇਸ਼ਾ ਵਾਸਤੇ ਸੁੱਖ ਔਰ ਸ਼ਾਂਤੀ ਕਿਉਂ ਪ੍ਰਾਪਤ ਨਹੀਂ ਹੁੰਦੀ? ਸਵਾਮੀ ਜੀ ਕਹਿੰਦੇ ਹਨ, ਤਜੋ ਮਨ ਇਹ ਦੁੱਖ ਸੁੱਖ ਕਾ ਧਾਮ, ਕਿਉਂਕਿ ਪਰਮਾਤਮਾ ਨੇ ਇਹ ਦੁਨੀਆ ਹੀ ਦੁੱਖਾਂ ਔਰ ਸੁੱਖਾਂ ਦੀ ਬਣਾਈ ਹੋਈ ਹੈ। ਇਹੋ ਗੁਰੂ ਨਾਨਕ ਸਾਹਿਬ ਨੇ ਸਮਝਾਇਆ ਸੀ, ਹਰ ਇੱਕ ਸੋਗ ਨਗਰ ਇਹ ਕੀਆ। ਇਹ ਸਾਰੀ ਰਚਨਾ ਪਰਮਾਤਮਾ ਨੇ ਦੁੱਖਾਂ ਔਰ ਸੁੱਖਾਂ ਦੀ ਬਣਾਈ ਹੈ। ਕੋਈ ਸ਼ਖਸ ਨਹੀਂ ਮਿਲਦਾ ਜਿਸ ਨੂੰ ਦੁੱਖ ਹੀ ਦੁੱਖ ਭੁਗਤਣੇ ਪੈਂਦੇ ਹੋਣ, ਕਦੇ ਸੁੱਖ ਦੇ ਸਵਾਸ ਨਾ ਆਏ ਹੋਵੇ, ਜਾਂ ਜਿਹੜਾ ਹਮੇਸ਼ਾ ਸੁੱਖ ਹੀ ਸੁੱਖ ਭੁਗਤਦਾ ਹੋਵੇ, ਕਦੇ ਦੁੱਖਾਂ ਦਾ ਸਾਹਮਣਾ ਨਾ ਕੀਤਾ ਹੋਵੇ। ਅਗਰ 10 ਦਿਨ ਸੁੱਖ ਦੇ ਗੁਜ਼ਰ ਜਾਂਦੇ ਹਨ, ਥੋੜਾ ਬਹੁਤ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਗਰ 10 ਦਿਨ ਦੁੱਖਾਂ ਦੇ ਗੁਜ਼ਰ ਜਾਂਦੇ ਹਨ, ਥੋੜੇ ਬਹੁਤ ਸੁੱਖ ਦੇ ਸਵਾਸ ਆਉਣੇ ਸ਼ੁਰੂ ਹੋ ਜਾਂਦੇ ਹਨ। ਇਹ ਜਿਤਨੇ ਵੀ ਆਪਣੇ ਸੁੱਖ ਹਨ, ਪਿਛਲੇ ਜਨਮਾਂ ਦੇ ਪੁੰਨਾਂ ਕਰਕੇ ਹਨ। ਜਿਤਨੇ ਵੀ ਆਪਣੇ ਦੁੱਖ ਹਨ, ਪਿਛਲੇ ਜਨਮਾਂ ਦੇ ਪਾਪਾਂ ਕਰਕੇ ਹਨ। ਪੁੰਨ ਔਰ ਪਾਪ ਇਕੱਠੇ ਹੁੰਦੇ ਹਨ, ਫਿਰ ਸਾਨੂੰ ਇਨਸਾਨ ਦਾ ਜਾਮਾ ਮਿਲਦਾ ਹੈ।
ਅਸੀਂ ਸਰੀਰ ਵਿੱਚ ਬੈਠ ਕੇ ਉਹਨਾਂ ਪੁੰਨਾਂ ਦਾ ਵੀ ਹਿਸਾਬ ਦੇਣਾ ਹੈ, ਪਾਪਾਂ ਦਾ ਵੀ ਹਿਸਾਬ ਦੇਣਾ ਹੈ। ਪੁੰਨਾਂ ਕਰਕੇ ਅੱਜ ਆਪਾਂ ਸੁਖੀ ਹੋ ਰਹੇ ਹਾਂ, ਪਾਪਾਂ ਕਰਕੇ ਅੱਜ ਆਪਾਂ ਦੁਖੀ ਹੋ ਰਹੇ ਹਾਂ। ਅਗਰ ਸਿਰਫ ਪਾਪ ਹੁੰਦੇ ਆਪਾਂ ਨਰਕਾਂ ਵਿੱਚ ਸੜਦੇ ਹੁੰਦੇ, ਅਗਰ ਸਿਰਫ ਪੁੰਨ ਹੁੰਦੇ ਅਸੀਂ ਸਵਰਗਾਂ ਵਿੱਚ ਬੈਠੇ ਹੁੰਦੇ। ਇਹ ਠੀਕ ਹੈ, ਕਿਸੇ ਦੇ ਜ਼ਿਆਦਾ ਪੁੰਨ ਹਨ, ਥੋੜੇ ਪਾਪ ਹਨ, ਉਹ ਸਾਨੂੰ ਜ਼ਿਆਦਾ ਸੁਖੀ ਨਜ਼ਰ ਆਉਂਦਾ ਹੈ, ਥੋੜਾ ਦੁਖੀ ਨਜ਼ਰ ਆਉਂਦਾ ਹੈ। ਕਿਸੇ ਦੇ ਪਾਪਾਂ ਦਾ ਬੋਝਾ ਬਹੁਤ ਜ਼ਿਆਦਾ ਹੈ, ਪੁੰਨਾਂ ਦਾ ਕਮ ਹੈ, ਉਹ ਸਾਨੂੰ ਜ਼ਿਆਦਾ ਦੁਖੀ ਨਜ਼ਰ ਆਉਂਦਾ ਹੈ, ਥੋੜਾ ਸੁਖੀ ਨਜ਼ਰ ਆਉਂਦਾ ਹੈ। ਲੇਕਿਨ ਦੁੱਖ ਸੁੱਖ ਤਾਂ ਜਿਤਨਾ ਚਿਰ ਦੇਹ ਵਿੱਚ ਬੈਠੇ ਹਾਂ ਸਾਨੂੰ ਹਰ ਇੱਕ ਨੂੰ ਭੁਗਤਣਾ ਹੀ ਪੈਂਦਾ ਹੈ। ਨਾ ਹੀ ਕਦੇ ਕੋਈ ਸੰਤ ਮਹਾਤਮਾ ਇਸ ਦੁਨੀਆ ਨੂੰ ਸੁੱਖ ਦੀ ਨਗਰੀ ਬਣਾਉਣ ਵਾਸਤੇ ਆਉਂਦੇ ਹਨ। ਅਗਰ ਸੰਤਾਂ ਮਹਾਤਮਾ ਦਾ ਦੁਨੀਆ ਵਿੱਚ ਆਉਣ ਦਾ ਇਹ ਪਰਪਸ ਔਰ ਮਕਸਦ ਹੋਵੇ ਕਿ ਇਹ ਦੁਨੀਆ ਸੁੱਖ ਦੀ ਨਗਰੀ ਬਣ ਜਾਵੇ, ਤੁਸੀਂ ਦੇਖੋ ਅੱਜ ਤੱਕ ਜ਼ਰੂਰ ਬਣ ਜਾਣੀ ਚਾਹੀਦੀ ਸੀ। ਕਿਉਂਕਿ ਹਰ ਇੱਕ ਕੌਮ ਦੇ ਅੰਦਰ, ਮਜ਼ਹਬ ਦੇ ਅੰਦਰ, ਮੁਲਕ ਦੇ ਅੰਦਰ ਕਿਸ ਕਿਸ ਚੋਟੀ ਦੇ ਮਹਾਤਮਾ ਆਏ ਹਨ। ਬੁੱਧਾ ਆਇਆ ਹੈ, ਈਸਾ ਆਇਆ ਹੈ, ਮੁਹੰਮਦ ਸਾਹਿਬ ਆਏ ਹਨ, ਕਬੀਰ ਸਾਹਿਬ ਆਏ ਹਨ, ਸਵਾਮੀ ਜੀ ਆਏ ਹਨ, ਗੁਰੂ ਨਾਨਕ ਸਾਹਿਬ, ਦਾਦੂ ਸਾਹਿਬ, ਪਲਟੂ ਸਾਹਿਬ, ਕਿਸ ਕਿਸ ਚੋਟੀ ਦੇ ਦੁਨੀਆ ਵਿੱਚ ਮਹਾਤਮਾ ਆਏ ਹਨ। ਜਦੋਂ ਐਸੇ ਐਸੇ ਬੜੇ ਮਹਾਤਮਾ ਆਏ ਹਨ, ਇਤਨੇ ਬੜੇ ਬੜੇ ਰਿਸ਼ੀ ਮੁਨੀ ਆਏ ਹਨ, ਰਾਮਚੰਦਰ ਜੀ ਮਹਾਰਾਜ, ਕ੍ਰਿਸ਼ਨ ਜੀ ਮਹਾਰਾਜ ਵਰਗੇ, ਫਿਰ ਅੱਜ ਤੱਕ ਦੁਨੀਆ ਸੁੱਖ ਦੀ ਨਗਰੀ ਨਾ ਬਣ ਸਕੀ। ਅਸੀਂ ਹੁਣ ਕੀ ਸੋਚਣ ਲੱਗੇ ਹੋਏ ਹਾਂ, ਅਸੀਂ ਇਸ ਦੁਨੀਆ ਨੂੰ ਸੁੱਖ ਦੀ ਨਗਰੀ ਬਣਾ ਸਕਾਂਗੇ। ਦੁਨੀਆ ਦੇ ਕਾਂਟੇ ਆਪਾਂ ਕਿਤਨੇ ਇਕੱਠੇ ਕਰਨ ਦੀ ਕੋਸ਼ਿਸ਼ ਕਰੀਏ, ਕਦੇ ਕਾਮਯਾਬ ਨਹੀਂ ਹੋ ਸਕਾਂਗੇ। ਅਗਰ ਹਿੰਮਤ ਕਰਕੇ ਆਪਣੇ ਹੀ ਪੈਰਾਂ ਅੰਦਰ ਬੂਟ ਪਾ ਲਈਏ, ਦੁਨੀਆ ਦੇ ਕਾਂਟੇ ਸਾਡੇ ਪੈਰਾਂ ਤੇ ਅਸਰ ਹੀ ਨਹੀਂ ਕਰਦੇ। ਇਹ ਦੁੱਖ ਸੁੱਖ ਦੀਆਂ ਮਸਲੇ, ਪ੍ਰੋਬਲਮਾਂ ਨਾ ਕਦੇ ਕਿਸੇ ਕੋਲੋਂ ਹੱਲ ਹੋਏ ਹਨ, ਨਾ ਕਦੇ ਹੱਲ ਹੋ ਸਕਦੇ ਹਨ। ਮਹਾਤਮਾ ਜ਼ਿੰਦਗੀ ਗੁਜ਼ਾਰਨ ਦਾ, ਮਾਲਕ ਦੇ ਭਗਤੀ ਕਰਨ ਦਾ ਐਸਾ ਤਰੀਕਾ ਔਰ ਸਾਧਨ ਸਮਝਾਉਂਦੇ ਹਨ ਕਿ ਜਿਸ ਰਸਤੇ ਤੇ ਚੱਲ ਕੇ ਅਸੀਂ ਦੁੱਖਾਂ ਔਰ ਸੁੱਖਾਂ ਤੋਂ ਹੀ ਆਪਣੇ ਖਿਆਲ ਨੂੰ ਉੱਚਾ ਲੈ ਜਾਂਦੇ ਹਾਂ। ਇਸੇ ਵਾਸਤੇ ਗੁਰੂ ਨਾਨਕ, ਇਸੇ ਵਾਸਤੇ ਸਵਾਮੀ ਜੀ ਕਹਿੰਦੇ ਹਨ, ਚੱਲ ਕਰ ਲਗੋ ਅਬ ਤੁਮ ਸਤਨਾਮ। ਅਗਰ ਤੁਸੀਂ ਸੁੱਖ ਹਾਸਲ ਕਰਨਾ ਹੈ, ਉਹ ਸਤਨਾਮ ਦੀ ਖੋਜ ਕਰੋ, ਪਰਮਾਤਮਾ ਦੀ ਖੋਜ ਕਰੋ। ਇਹੋ ਗੁਰੂ ਨਾਨਕ ਸਾਹਿਬ ਦੇ ਸ਼ਬਦ ਵਿੱਚ ਆਇਆ ਸੀ, ਜਿੰਨੀ ਘਰ ਜਾਤਾ ਆਪਣਾ ਸੇ ਸੁਖੀਏ ਪਾਈ। ਜਿਹੜੇ ਸ਼ਖਸ ਆਪਣੇ ਘਰ ਵਾਪਸ ਪਹੁੰਚ ਜਾਂਦੇ ਹਨ, ਉਹ ਹਮੇਸ਼ਾ ਵਾਸਤੇ ਸੁੱਖ ਔਰ ਸ਼ਾਂਤੀ ਹਾਸਲ ਕਰ ਲੈਂਦੇ ਹਨ। ਆਪਣਾ ਘਰ ਕਿਹੜਾ ਹੈ? ਜਿੱਥੇ ਪਰਮਾਤਮਾ ਰਹਿੰਦਾ ਹੈ, ਪਰਮੇਸ਼ਰ ਰਹਿੰਦਾ ਹੈ। ਸੋ ਅਗਰ ਸੁੱਖ ਹੈ, ਉਹ ਮਾਲਕ ਦੇ ਭਗਤੀ ਵਿੱਚ ਹੈ, ਮਾਲਕ ਦੇ ਪਿਆਰ ਵਿੱਚ ਹੈ, ਮਾਲਕ ਦੇ ਵਿਸਾਲ ਵਿੱਚ ਹੈ। ਦੁਨੀਆ 'ਚੋਂ ਵੀ ਥੋੜੇ ਬਹੁਤ ਸੁੱਖ ਜ਼ਰੂਰ ਮਿਲਦੇ ਹਨ, ਬਸ਼ਰਤੇ ਕਿ ਸਾਡੀ ਲਿਵ, ਸਾਡਾ ਖਿਆਲ ਮਾਲਕ ਦੇ ਭਗਤੀ ਔਰ ਪਿਆਰ ਵਿੱਚ ਲੱਗਾ ਰਹਿੰਦਾ ਹੈ। ਮੈਂ ਕਈ ਦਫਾ ਮਿਸਾਲ ਦਿੱਤੀ ਹੈ, ਇੱਕ ਬੱਚਾ ਆਪਣੇ ਬਾਪ ਦੀ ਉਂਗਲੀ ਪਕੜ ਕੇ ਮੇਲਾ ਦੇਖਣ ਜਾਂਦਾ ਹੈ। ਉਹਨੂੰ ਹਰ ਚੀਜ਼ ਮੇਲੇ ਦੇ ਅੰਦਰ ਕਿਤਨੀ ਖੂਬਸੂਰਤ ਮਾਲੂਮ ਦਿੰਦੀ ਹੈ। ਕਿਸੇ ਜਗ੍ਹਾ ਮਠਿਆਈ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਹਨ, ਕਿਸੇ ਜਗ੍ਹਾ ਬੱਚਿਆਂ ਦੇ ਖਿਡੌਣੇ ਪਏ ਹੋਏ ਹਨ, ਕਿਸੇ ਜਗ੍ਹਾ ਬਿਜਲੀਆਂ ਚਮਕਦੀਆਂ ਬੁਝਦੀਆਂ ਹਨ। ਉਹ ਬੱਚਾ ਸੋਚਦਾ ਹੈ ਕਿ ਸ਼ਾਇਦ ਉਸ ਨੂੰ ਖੁਸ਼ੀ ਇਸ ਬਾਜ਼ਾਰ ਦੇ ਸਾਜ਼ੋ ਸਮਾਨ 'ਚੋਂ ਮਿਲ ਰਹੀ ਹੈ। ਅਗਰ ਗਲਤੀ ਦੇ ਨਾਲ ਉਹ ਆਪਣੇ ਪਿਤਾ ਦੀ ਉਂਗਲੀ ਛੱਡ ਬੈਠਦਾ ਹੈ, ਬਾਜ਼ਾਰ ਦਾ ਸਾਰਾ ਸਾਜ਼ੋ ਸਮਾਨ ਉਸੇ ਹੀ ਜਗ੍ਹਾ ਮੌਜੂਦ ਹੁੰਦਾ ਹੈ, ਲੇਕਿਨ ਉਹ ਬੱਚਾ ਰੋਣਾ ਸ਼ੁਰੂ ਕਰ ਦਿੰਦਾ ਹੈ, ਚੀਖਾਂ ਮਾਰਦਾ ਹੈ। ਫਿਰ ਬੱਚਾ ਮਹਿਸੂਸ ਕਰਦਾ ਹੈ ਕਿ ਇਸ ਮੇਲੇ 'ਚੋਂ ਉਹ ਉਤਨਾ ਅਰਸਾ ਖੁਸ਼ੀ ਹਾਸਲ ਕਰ ਸਕਦਾ ਸੀ ਜਿਤਨਾ ਅਰਸਾ ਉਸਨੇ ਆਪਣੇ ਪਿਤਾ ਦੀ ਉਂਗਲੀ ਪਕੜੀ ਹੋਈ ਸੀ। ਸਾਡਾ ਪਿਤਾ ਕੌਣ ਹੈ? ਸਿਰਫ ਇੱਕ ਪਰਮਾਤਮਾ, ਪਰਮੇਸ਼ਰ ਹੈ। ਅਗਰ ਸਾਡੀ ਲਿਵ ਮਾਲਕ ਦੇ ਭਗਤੀ ਔਰ ਪਿਆਰ ਵਿੱਚ ਲੱਗੀ ਹੋਈ ਹੈ, ਅਸੀਂ ਦੁਨੀਆ ਅੰਦਰ ਵੀ 4 ਦਿਨ ਸੁੱਖ ਔਰ ਸ਼ਾਂਤੀ ਦੇ ਕੱਟ ਜਾਂਦੇ ਹਾਂ। ਅਗਰ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ, ਸਾਰੀ ਦੁਨੀਆ ਸਾਡੇ ਵਾਸਤੇ ਜਮ ਰੂਪ, ਦੁੱਖ ਰੂਪ ਹੋ ਕੇ ਖੜੀ ਹੋ ਜਾਂਦੀ ਹੈ। ਤੁਸੀਂ ਸੋਚ ਕੇ ਦੇਖੋ, ਜਿਨ੍ਹਾਂ ਨੂੰ ਦੁਨੀਆ ਅੰਦਰ ਪਰਮਾਤਮਾ ਨੇ ਸਭ ਕੁਝ ਬਖਸ਼ਿਆ ਹੈ, ਹਰ ਦੁਨੀਆ ਦੀ ਮਾਲਕ ਨੇ ਨਿਆਮਤ ਬਖਸ਼ੀ ਹੈ। ਜ਼ਿੰਦਗੀ ਦਾ ਸਾਥੀ ਵੀ ਅੱਛਾ ਦਿੱਤਾ ਹੈ, ਸਿਹਤ ਵੀ ਅੱਛੀ ਦਿੱਤੀ ਹੈ, ਇੱਜ਼ਤ ਵੀ ਦਿੱਤੀ ਹੈ, ਰੁਪਇਆ ਪੈਸਾ ਵੀ ਦਿੱਤਾ ਹੈ। ਗਰਜ਼ ਹੈ ਕਿ ਦੁਨੀਆ ਦੀਆਂ ਨਿਆਮਤਾਂ ਦੀ ਤਰਫੋਂ ਕੋਈ ਕਮੀ ਨਹੀਂ ਹੈ। ਫਿਰ ਵੀ ਇਕੱਲੇ ਬੈਠ ਕੇ ਦੇਖੋ, ਮਨ ਵਿੱਚ ਖੁਸ਼ੀ ਨਹੀਂ ਆਉਂਦੀ, ਮਨ ਵਿੱਚ ਸ਼ਾਂਤੀ ਨਹੀਂ ਆਉਂਦੀ। ਜਦੋਂ ਦੁਨੀਆ ਵਿੱਚ ਨਜ਼ਰ ਮਾਰਦੇ ਹਾਂ, ਕੋਈ ਕਮੀ ਮਹਿਸੂਸ ਨਹੀਂ ਹੁੰਦੀ। ਇੱਕ ਹੀ ਵਜ੍ਹਾ ਹੈ, ਇਹ ਆਤਮਾ ਦੀ ਕਸ਼ਿਸ਼ ਹੈ ਆਪਣੇ ਅਸਲ ਦੀ ਤਰਫ।
ਜਿਤਨਾ ਚਿਰ ਅਸੀਂ ਇਸ ਨੂੰ ਆਪਣੀ ਅਸਲ ਦੀ ਤਰਫ ਨਹੀਂ ਜਾਣ ਦਿਆਂਗੇ, ਇਹਦੇ ਅੰਦਰ ਸੁੱਖ ਨਹੀਂ ਆ ਸਕਦਾ, ਇਹਦੇ ਅੰਦਰ ਸ਼ਾਂਤੀ ਨਹੀਂ ਆ ਸਕਦੀ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਦਾਅਵੇ ਨਾਲ ਕਿਹਾ ਸੀ, ਨਾਨਕ ਦੁਖੀਆ ਸਭ ਸੰਸਾਰ ਸੇ ਸੁਖੀਆ ਜੋ ਨਾਮ ਅਦਾ। ਸਭ ਦੁਨੀਆ ਦੇ ਜੀਵ ਆਪੋ ਆਪਣੀ ਜਗ੍ਹਾ ਦੁੱਖਾਂ ਔਰ ਮੁਸੀਬਤਾਂ ਅੰਦਰ ਭਰੇ ਫਿੱਤੇ ਬੈਠੇ ਹਨ। ਅਸਲੀ ਸੁੱਖ ਔਰ ਸ਼ਾਂਤੀ ਉਹਨਾਂ ਹੀ ਗੁਰਮੁਖਾਂ ਨੂੰ ਹੈ ਜਿਨ੍ਹਾਂ ਨੇ ਮਾਲਕ ਦੇ ਭਗਤੀ ਦਾ ਆਸਰਾ ਲਿਆ ਹੋਇਆ ਹੈ, ਮਾਲਕ ਦੇ ਪਿਆਰ ਦਾ ਆਸਰਾ ਲਿਆ ਹੋਇਆ ਹੈ। ਇਸੇ ਵਾਸਤੇ ਬਾਬਾ ਫਰੀਦ ਕਹਿੰਦਾ ਹੈ, ਮੈਂ ਜਾਣਾ ਦੁੱਖ ਮੁਝ ਕੋ ਦੁੱਖ ਪਰ ਦੁੱਖ ਸੁਆਇਆ ਜਗ। ਉੱਪਰ ਚੜ ਕਰ ਦੇਖਿਆ ਕਰ ਕਰ ਇਹ ਹੋਆ। ਮੈਂ ਤਾਂ ਸਮਝਦਾ ਸੀ ਦੁਨੀਆ ਅੰਦਰ ਮੈਂ ਹੀ ਦੁਖੀ ਹਾਂ, ਲੇਕਿਨ ਜਦੋਂ ਮੈਂ ਉੱਪਰਲੀਆਂ ਮੰਜ਼ਿਲਾਂ ਵਿੱਚ ਜਾ ਕੇ ਦੇਖਿਆ, ਦੁਨੀਆ ਤੇ ਮੇਰੇ ਨਾਲੋਂ ਵੀ ਜ਼ਿਆਦਾ ਦੁਖੀ ਹੈ। ਬਾਬੇ ਨੂੰ ਕੀ ਦੁੱਖ ਹੋਵੇਗਾ, ਰੋਟੀ ਕੱਪੜੇ ਦਾ ਦੁੱਖ ਹੋਵੇਗਾ, ਲੇਕਿਨ ਦੁਨੀਆ ਤਾਂ ਸਾਰੀ ਖਾਸ਼ਾ ਤ੍ਰਿਸ਼ਨਾ ਦੀ ਅੱਗ ਵਿੱਚ ਦਿਨ ਰਾਤ ਸੜਨ ਲੱਗੀ ਹੋਈ ਹੈ। ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ, ਬੜੇ ਬੜੇ ਜੋ ਦੇਖੇ ਲੋਕ ਤਿਲ ਕੋ ਵਿਆਪੇ ਚਿੰਤਾ ਲੋ। ਜਿਨ੍ਹਾਂ ਕੋ ਬਹੁਤ ਜ਼ਿਆਦਾ ਰੁਪਇਆ ਪੈਸਾ ਹੈ, ਬਹੁਤ ਜ਼ਿਆਦਾ ਸੇਠ ਸ਼ਾਹੂਕਾਰ ਜਾਇਦਾਦਾਂ ਦੇ ਮਾਲਕ ਹਨ, ਉਹਨਾਂ ਨੂੰ ਚਿੰਤਾ ਲੱਗੀ ਹੋਈ ਹੈ, ਮੈਂਟਲ ਡਿਪਰੈਸ਼ਨ ਹੈ। ਅਸੀਂ ਤਾਂ ਆਪਣੀ ਨੀਂਦ ਹੀ 6-7 ਘੰਟੇ ਸੌਂਦੇ ਹਾਂ, ਉਹ ਤਾਂ ਗੋਲੀਆਂ ਟੀਕਿਆਂ ਦੇ ਆਧਾਰ ਤੇ ਹੀ ਵਿਚਾਰੇ ਸੌਂਦੇ ਹਾਂ। ਇਸ ਵਾਸਤੇ ਸਹਿਜੋ ਬਾਈ ਕਹਿੰਦੇ, ਧਨਵੰਤੇ ਦੁਖੀਏ ਸਭੀ ਨਿਰਧਨ ਦੁੱਖ ਕਾ ਰੂਪ। ਜਿਨ੍ਹਾਂ ਕੋਲ ਬਹੁਤ ਜ਼ਿਆਦਾ ਧਨ ਦੌਲਤ ਜਾਇਦਾਦਾਂ ਹਨ, ਉਹ ਤਾਂ ਸਾਰੇ ਹੀ ਦੁਖੀ ਹਨ। ਜਿਸ ਗਰੀਬ ਕੋਲ ਖਾਣ ਪੀਣ ਨੂੰ ਹੈ ਹੀ ਕੁਛ ਨਹੀਂ, ਕੱਪੜਾ ਪਹਿਨਣ ਨੂੰ ਨਹੀਂ, ਉਸਨੇ ਤਾਂ ਦੁਖੀ ਹੋਣਾ ਹੀ ਹੈ। ਗਰਜੇ ਕਿ ਸਾਰੇ ਹੀ ਦੁਨੀਆ ਦੇ ਜੀਵ ਦੁਖੀ ਹੈ। ਇਸ ਵਾਸਤੇ ਮਹਾਤਮਾ ਕਹਿੰਦੇ, ਨਾ ਸੁੱਖ ਵਿੱਚ ਗ੍ਰਸਤ ਦੇ ਨਾ ਸੁੱਖ ਛੱਡ ਗਿਆ, ਸੁੱਖ ਹੈ ਵਿੱਚ ਵਿਚਾਰ ਦੇ ਸੰਤਾਂ ਸ਼ਰਨ ਪਿਆ। ਨਾ ਤਾਂ ਕਿਸੇ ਨੂੰ ਪੁੱਤਰਾਂ ਧੀਆਂ ਚੋਂ ਘਰ-ਬਾਰ ਚੋਂ ਦੁਨੀਆ ਚੋਂ ਸੁੱਖ ਮਿਲਣਾ ਹੈ, ਨਾ ਛੱਡ ਕੇ ਜੰਗਲਾਂ ਪਹਾੜਾਂ ਚੋਂ ਸੁੱਖ ਮਿਲਣਾ ਹੈ। ਸੁੱਖ ਤਾਂ ਮਾਲਕ ਦੇ ਭਗਤੀ ਵਿੱਚ ਹੈ, ਮਾਲਕ ਦੇ ਪਿਆਰ ਵਿੱਚ ਹੈ, ਮਾਲਕ ਦੇ ਵਿਸਾਲ ਵਿੱਚ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਤੁਧ ਬਿਨ ਹੋਰ ਕੁਛ ਮੰਗਣਾ ਸਿਰ ਦੁੱਖਾਂ ਕੇ ਦੁੱਖ। ਐ ਪਰਮਾਤਮਾ, ਤੇਰੇ ਬਗੈਰ ਅਗਰ ਦੁਨੀਆ ਦੇ ਅੰਦਰੋਂ ਕੁਝ ਹੋਰ ਮੰਗਾਂਗੇ, ਅਸੀਂ ਦੁੱਖਾਂ ਨੂੰ ਮੰਗਣ ਲੱਗੇ ਹੋਏ ਹਾਂ, ਮੁਸੀਬਤਾਂ ਨੂੰ ਮੰਗਣ ਲੱਗੇ ਹੋਏ ਹਾਂ। ਕਬੀਰ ਸਾਹਿਬ ਕਹਿੰਦੇ, ਜਿਸ ਕੋ ਕਛੂ ਨਾ ਚਾਹੀਏ ਵਹੀ ਸ਼ਹਿਨशाह। ਜਿਹਨੂੰ ਦੁਨੀਆ ਦੇ ਅੰਦਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ, ਉਸ ਤੋਂ ਵੱਡਾ ਹੋਰ ਕਿਹੜਾ ਬਾਦਸ਼ਾਹ ਹੋ ਸਕਦਾ ਹੈ, ਸ਼ਹਿਨशाह ਹੋ ਸਕਦਾ ਹੈ। ਜਿਹੜਾ ਰੋਜ਼ ਹੀ ਮਾਲਕ ਅੱਗੇ ਅਰਦਾਸਾਂ ਕਰਨ ਲੱਗਾ ਹੋਇਆ ਹੈ, ਉਸ ਤੋਂ ਵੱਡਾ ਕੰਗਾਲ ਕਿਹੜਾ ਹੋ ਸਕਦਾ ਹੈ। ਇਸ ਵਾਸਤੇ ਇੱਥੇ ਸਵਾਮੀ ਜੀ ਮਹਾਰਾਜ ਪਿਆਰ ਨਾਲ ਸਮਝਾਉਂਦੇ ਹਨ, ਅਗਰ ਸੁੱਖ ਹੈ ਉਹ ਮਾਲਕ ਦੇ ਭਗਤੀ ਵਿੱਚ ਹੈ, ਮਾਲਕ ਦੇ ਪਿਆਰ ਵਿੱਚ ਹੈ। ਇਸੇ ਵਾਸਤੇ ਸਵਾਮੀ ਜੀ ਕਹਿੰਦੇ, ਸੁਣਤ ਸੁਣ ਬਾਤ ਰੀ ਤੇਰਾ ਥਣੀ ਬਸੇ ਆਕਾਸ਼। ਐ ਆਤਮਾ, ਤੂੰ ਇਸ ਮਾਇਆ ਦੇ ਜਾਲ ਵਿੱਚ ਫਸੀ ਹੋਈ ਹੈ। ਤੇਰਾ ਪਤੀ ਸੱਚਖੰਡ, ਉੱਥੇ ਉਹ ਸੱਚਖੰਡ ਬੈਠਾ ਹੋਇਆ ਹੈ। ਤੂੰ ਜਿਤਨਾ ਚਿਰ ਆਪਣੇ ਘਰ ਵਾਪਸ ਨਹੀਂ ਜਾਏਂਗੀ, ਤੂੰ ਕਦੇ ਸੁਹਾਗਣ ਨਹੀਂ ਹੋ ਸਕਦੀ। ਤੇਰਾ ਕਦੇ ਮਰਨ ਜੰਮਣ ਦੇ ਦੁੱਖਾਂ ਤੋਂ ਛੁਟਕਾਰਾ ਨਹੀਂ ਹੋ ਸਕਦਾ। ਅਗਰ ਇੱਕ ਇਸਤਰੀ ਆਪਣੇ ਪਤੀ ਦੇ ਚਰਨਾਂ ਤੋਂ ਦੂਰ ਚਲੇ ਜਾਵੇ, ਤੁਸੀਂ ਸਾਰੀਆਂ ਦੁਨੀਆ ਦੀਆਂ ਨਿਆਮਤਾਂ ਉਹਦੇ ਅੱਗੇ ਕਿਉਂ ਨਾ ਪੇਸ਼ ਕਰ ਦੇਵੋ, ਉਹਦੇ ਮਨ ਵਿੱਚ ਜ਼ਰਾ ਸੁੱਖ ਨਹੀਂ ਆਉਂਦਾ, ਜ਼ਰਾ ਸ਼ਾਂਤੀ ਨਹੀਂ ਆਉਂਦੀ। ਕਿਤਨੇ ਬੜੇ ਬੜੇ ਮਹੱਲਾਂ ਵਿੱਚ ਰੱਖੋ, ਜ਼ੇਵਰ ਨਾਲ ਲੱਦ ਦਿਓ, ਅੱਛੀ ਅੱਛੀ ਇੱਜ਼ਤ ਦਿਓ, ਖਾਣੇ ਦਿਓ, ਉਹਨੂੰ ਤਾਂ ਪਤੀ ਦਾ ਪ੍ਰੇਮ ਚਾਹੀਦਾ ਹੈ, ਪਤੀ ਦਾ ਪਿਆਰ ਚਾਹੀਦਾ ਹੈ, ਪਤੀ ਦਾ ਵਿਸਾਲ ਚਾਹੀਦਾ ਹੈ। ਸਾਨੂੰ ਪਰਮਾਤਮਾ ਦੁਨੀਆ ਦਾ ਰਾਜ ਪਾਠ ਵੀ ਕਿਉਂ ਨਾ ਦੇ ਦੇਵੇ। ਸਾਡੀ ਜਿਤਨਾ ਚਿਰ ਆਤਮਾ ਮਾਲਕ ਦੇ ਭਗਤੀ ਵਿੱਚ ਨਹੀਂ ਲੱਗਦੀ, ਮਾਲਕ ਦੇ ਪਿਆਰ ਵਿੱਚ ਨਹੀਂ ਲੱਗਦੀ, ਇਹਦੇ ਅੰਦਰ ਸੁੱਖ ਨਹੀਂ ਆ ਸਕਦਾ, ਇਹਦੇ ਅੰਦਰ ਸ਼ਾਂਤੀ ਨਹੀਂ ਆ ਸਕਦੀ। ਇਸ ਵਾਸਤੇ ਸਵਾਮੀ ਜੀ ਪਿਆਰ ਨਾਲ ਸਮਝਾਉਂਦੇ ਹਨ, ਅਗਰ ਤੁਸੀਂ ਸੁੱਖ ਹਾਸਲ ਕਰਨਾ ਚਾਹੁੰਦੇ ਹੋ, ਸ਼ਾਂਤੀ ਪ੍ਰਾਪਤ ਕਰਨਾ ਚਾਹੁੰਦੇ ਹੋ, ਤੁਹਾਨੂੰ ਉਸ ਮਾਲਕ ਦੀ ਖੋਜ ਕਰਨੀ ਚਾਹੀਦੀ ਹੈ, ਮਾਲਕ ਦੀ ਭਗਤੀ ਕਰਨੀ ਚਾਹੀਦੀ ਹੈ, ਮਾਲਕ ਨਾਲ ਵਿਸਾਲ ਕਰਨਾ ਚਾਹੀਦਾ ਹੈ। ਕਿਉਂਕਿ ਮਾਲਕ ਦੇ ਵਿਸਾਲ ਕੀਤੇ ਬਗੈਰ ਤੁਸੀਂ ਕਦੇ ਵੀ ਸੁੱਖ ਔਰ ਸ਼ਾਂਤੀ ਹਾਸਲ ਨਹੀਂ ਕਰ ਸਕਦੇ। ਇਸੇ ਵਾਸਤੇ ਹਰ ਇੱਕ ਮਹਾਤਮਾ ਸਾਡੇ ਅੰਦਰ ਮਾਲਕ ਦੇ ਮਿਲਣ ਦਾ ਇਸ਼ਕ ਔਰ ਪ੍ਰੇਮ ਔਰ ਪਿਆਰ ਪੈਦਾ ਕਰਦਾ ਹੈ। ਦੁਨੀਆ ਦੇ ਅੰਦਰ ਵੈਸੇ ਤਾਂ ਹਜ਼ਾਰ ਅਨੇਕਾਂ ਕਿਸਮ ਦੇ ਪਰਉਪਕਾਰੀ ਹਨ, ਲੇਕਿਨ ਸੰਤ ਮਹਾਤਮਾ ਦਾ ਅਜੀਬ ਇੱਕ ਅਨੋਖੇ ਕਿਸਮ ਦਾ ਪਰਉਪਕਾਰ ਹੈ। ਹਜ਼ੂਰ ਮਹਾਰਾਜ ਜੀ ਬੜੀ ਸੁੰਦਰ ਮਿਸਾਲ ਦਿਆ ਕਰਦੇ ਸਨ ਕਿ ਇੱਕ ਜੇਲ੍ਹ ਖਾਨੇ ਦੇ ਅੰਦਰ ਬਹੁਤ ਸਾਰੇ ਕੈਦੀ ਹਨ।
ਇੱਕ ਪਰਉਪਕਾਰੀ ਦੇਖਦਾ ਹੈ ਕਿ ਗਰਮੀ ਦਾ ਮੌਸਮ ਹੈ, ਇਹਨਾਂ ਵਿਚਾਰਿਆਂ ਨੂੰ ਅੱਛਾ ਠੰਡਾ ਪਾਣੀ ਪੀਣ ਨੂੰ ਨਹੀਂ ਮਿਲਦਾ। ਉਹਨੇ ਥੋੜਾ ਬਹੁਤ ਰੁਪਇਆ ਪੈਸਾ ਖਰਚ ਕਰਕੇ ਬਰਫ਼ ਵਗੈਰਾ ਮਿੱਠੇ ਸ਼ਰਬਤ ਬਣਾ ਕੇ ਉਹਨਾਂ ਕੈਦੀਆਂ ਨੂੰ ਉਹ ਪਿਆਉਣਾ ਸ਼ੁਰੂ ਕਰ ਦਿੱਤਾ। ਉਹਨੇ ਵੀ ਕੈਦੀਆਂ ਤੇ ਬੜਾ ਅੱਛਾ ਪਰਉਪਕਾਰ ਕੀਤਾ। ਦੂਸਰਾ ਪਰਉਪਕਾਰੀ ਦੇਖਦਾ ਹੈ ਇਹਨਾਂ ਗਰੀਬਾਂ ਨੂੰ ਅੱਛਾ ਭੋਜਨ ਖਾਣ ਵਾਸਤੇ ਨਹੀਂ ਮਿਲਦਾ। उसने और ज्यादा रुपया पैसा लगा के अच्छिया लजीज खाने लजीज मठियाइयाँ बना के उन्होंने तकसीम करनिया शुरू कर दी। उसने भी कैदियों से बहुत अच्छा परोपकार किया, शायद पहले नालों ज्यादा अच्छा परोपकार किया। तीसरा परोपकारी सोचता है कि सर्दी का मौसम बड़े जोर नाल चलिया आ रहा है, इन्होंने गरीबों को फटे पुराने कपड़े हैं। उसने तरस खा के और ज्यादा रुपया वगैरह खर्च करके गरम गरम कपड़े बना के उन्होंने देने तकसीम करने शुरू कर दिते। ਹੁਣ जितने भी परोपकारी ਹਨ ਕੈਦੀਆਂ ਤੇ ਤਰਸ ਖਾ ਕੇ ਪਰਉਪਕਾਰ ਕਰਦੇ ਚਲੇ ਜਾ ਰਹੇ ਹਨ, ਜਿਸ ਦੇ ਨਾਲ ਕੈਦੀਆਂ ਦੀ ਜਿਹੜੀ ਹਾਲਤ ਹੈ ਅੱਗੇ ਨਾਲੋਂ ਬਿਹਤਰ ਹੁੰਦੀ ਚਲੀ ਜਾ ਰਹੀ ਹੈ। ਉਹ ਸੀ ਕਲਾਸ ਦੇ ਸਟੈਂਡਰਡ ਤੋਂ ਏ ਕਲਾਸ ਦੇ ਸਟੈਂਡਰਡ ਕੈਦੀ ਬਣ ਗਏ ਹਨ। ਲੇਕਿਨ ਬਾਵਜੂਦ ਸਾਰਿਆਂ ਪਰਉਪਕਾਰੀਆਂ ਦੇ ਉਹ ਕੈਦੀ ਜੇਲ੍ਹ ਖਾਨੇ ਦੇ ਅੰਦਰ ਬੰਦ ਹੀ ਹਨ, ਕੈਦੀ ਦੇ ਕੈਦੀ ਹੀ ਕਲਾਏ ਜਾਂਦੇ ਹਨ। चौथा परोपकारी जिसने कोल जेल खाने की चाबी सी, उसने चाबी लगा के जेल खाने का दरवाजा ही खोल दिता, कैदियों नूं हमेशा वास्ते आजाद कर दिता। अगर कोई उच्चे तो उच्चा किसी का परोपकार है, चाबी वाले का परोपकार है। सो संत महात्मा इस 84 के जेल खाने की चाबी लैके आउंदे हन। उन्हां कोल किहड़ी चाबी है? मालिक की भगती है, मालिक का प्रेम है, मालिक का प्यार है, जिस दे जरिए साडा मन दुनिया के मोह और प्यार चो कढ़ के मालिक दे भगती मालिक दे प्यार विच लगा दिंदे हैं। इसे वास्ते स्वामी जी ने कहा सी, ताम अपने चलो भाई पराए देश नहीं रहना। ये देश थोड़ा देश नहीं है, ये कौम थोड़ी कौम नहीं है, ये मजहब थोड़ा मजहब नहीं है। साडा देश सचखंड है, साडी कौम सतनाम है, साडा मजहब मालिक दा इश्क और मालिक दा प्यार है। ਅਸੀਂ ਤਾਂ ਪਰਦੇਸੀਆਂ ਵਾਂਗੂ ਇਸ ਦੁਨੀਆ ਦੇ ਅੰਦਰ ਆ ਕੇ ਭਟਕਦੇ ਫਿਰਦੇ ਹਾਂ, ਤੜਫਦੇ ਫਿਰਦੇ ਹਾਂ। ਜਿਸ ਤਰ੍ਹਾਂ ਕੋਈ ਛੋਟੇ ਜਿਹੇ ਬੱਚੇ ਨੂੰ ਵਿਲਾਇਤ ਤੋਂ ਆ ਕੇ ਅਗਵਾ ਕਰਕੇ ਲੈ ਜਾਵੇ, ਉਹਦੀ ਉੱਥੇ ਹੀ ਪਰਵਰਿਸ਼ ਹੋ ਜਾਵੇ, ਉੱਥੇ ਹੀ ਤਾਲੀਮ ਹੋ ਜਾਵੇ, पढ़ लिख के उत्थे शादी कर लवे, कारोबार करना शुरू कर देवे, वो उसे मुल्क नूं अपना मुल्क समझना शुरू कर दिंदा है। उन्हां नूं अपना माता पिता समझदा है, उन्हां नूं अपना भैन भाई समझदा है, उससे कल्चर नूं अपनी कल्चर समझना शुरू कर दिंदा है। जिस वक्त उसदे अपने मुल्क दा बाशिंदा वलायत अंदर जांदा है, उसदे नाल प्यार पा लैंदा है, उसदा कॉन्फिडेंस या यकीन लै लैंदा है, उहनूं आहिस्ता आहिस्ता प्यार दे नाल समझाउंदा है कि देख ये तेरा मुल्क नहीं है, तेरा मुल्क हिंदुस्तान है, ये तेरे माता पिता नहीं है, तेनू बचपन में अगवा करके लै आए सी, तेरे माता पिता तेरे वियोग विच रोण लगे हुए हैं, तेरे भैन भाई तड़फण लगे हुए हैं, और उसके अंदर अपने मुल्क की हुब्बन वतली जाग पैंदी है, माता पिता का प्यार जाग पैंदा है, भैन भाइयों का प्यार जाग पैंदा है। उस सब नूं छड्ड छुड़ा के उस आदमी दे नाल वापस हिंदुस्तान आ जाता है। इसे तरह संत महात्मा भी आके सानू उपदेश करते हैं कि जिस रचना नूं तुसीं अपना घर समझी बैठे हो, थोड़ा घर नहीं है, इन्हें नाश हो जाना है, इत्थे फना हो जाना है। हर एक दे नाल थोड़ा लैणे देने का संबंध है, थोड़ा गर्दां दा प्यार है, थोड़ा असल सिर्फ एक परमात्मा है, सिर्फ एक परमेश्वर है। ਜਿਹੜਾ ਤੁਹਾਡਾ ਅਸਲ ਹੈ ਉਹਨੂੰ ਤੁਸੀਂ ਭੁੱਲੀ ਬੈਠੇ ਹੋ। ਜਿਨ੍ਹਾਂ ਨਾਲ ਤੁਹਾਡੇ ਲੈਣੇ ਦੇਣੇ ਦਾ ਸੰਬੰਧ ਹੈ ਉਹਨਾਂ ਨੂੰ ਤੁਸੀਂ ਆਪਣਾ ਸਮਝੀ ਬੈਠੇ ਹੋ, ਉਹਨਾਂ ਨੂੰ ਆਪਣਾ ਬਣਾਉਣ ਵਾਸਤੇ ਭਟਕਦੇ ਫਿਰਦੇ ਹੋ। ਜਿਸ ਨੂੰ ਤੁਹਾਨੂੰ ਆਪਣਾ ਬਣਾਉਣਾ ਚਾਹੀਦਾ ਸੀ ਉਸ ਤਰ੍ਹਾਂ ਤੁਹਾਡਾ ਕਦੇ ਧਿਆਨ ਨਹੀਂ ਜਾਂਦਾ। ਇਸੇ ਵਾਸਤੇ ਸਵਾਮੀ ਜੀ ਕਹਿੰਦੇ ਕਾਮ ਆਪਣਾ ਕਰੋ ਜਾਈ, ਪਰਾਏ ਕਾਮ ਨਹੀਂ ਪਸਣਾ। ਤੁਸੀਂ ਤਾਂ ਸਾਰੀ ਉਮਰ ਪਰਾਏ ਗਧੇ ਬਣੇ ਬੈਠੇ ਹੋ, ਪਰਾਏ ਧੰਦਿਆਂ ਪਰਾਏ ਕੰਮਾਂ ਕਾਜਾਂ ਵਿੱਚ ਹੀ ਫਸੇ ਹੋਏ ਹੋ। ਜਿਸ ਪਰਪਸ ਔਰ ਮਕਸਦ ਵਾਸਤੇ ਮਾਲਿਕ ਨੇ ਤੁਹਾਨੂੰ ਇਨਸਾਨ ਦਾ ਜਾਮਾ ਬਖਸ਼ਿਆ ਹੈ, ਤੁਸੀਂ ਉਸ ਦੇ ਮੁਤਲਕ ਤਾਂ ਸੋਚਣ ਦੀ ਕੋਸ਼ਿਸ਼ ਹੀ ਨਹੀਂ ਕਰਦੇ, ਉਸ ਤਰ੍ਹਾਂ ਤੁਹਾਡਾ ਕਦੇ ਧਿਆਨ ਹੀ ਨਹੀਂ ਜਾਂਦਾ। ਉਹ ਕਿਹੜਾ ਕੰਮ ਹੈ? ਨਾਮ ਗੁਰ ਕਾ ਸੰਭਾਲੇ ਚਲ ਯਹੀ ਹੈ ਦਾਮ ਗਠ ਬੰਧਨਾ। मालिक के भगतां और प्यारियां को जाके मालिक की भगती करो, शब्द की कमाई करो, नाम की कमाई करो। इहो ही एक ऐसी चीज है
ਜਿਸ ਨੂੰ ਤੁਸੀਂ ਪੱਲੇ ਬਣ ਕੇ ਨਾਲ ਲਿਜਾ ਸਕਦੇ ਹੋ। ਬਾਕੀ ਜੋ ਮਰਜ਼ੀ ਦੁਨੀਆ ਅੰਦਰ ਧਨ ਦੌਲਤ ਹੀਰੇ ਜਵਾਹਰਾਤ ਇਕੱਠੇ ਕਰ ਲਵੋ, ਅਖੀਰ ਤੁਹਾਨੂੰ ਇੱਥੇ ਹੀ ਛੱਡ ਕੇ ਜਾਣੇ ਪਏ ਹੈ। इतने इतने बड़े बड़े राजा महाराजा महमूद गजनवी जैसे दुनिया की धन दौलत साथ नहीं ले जा सके। ये साडे नाल दुनिया दी चीज़ां कदों जानियां हैं? अगर ये नाल जांदियां हुंदियां साडे हिस्से विच क्यों आउणियां सी? लोकां ने पहला ही बुक करके भेज छड्डणियां सी। इस वास्ते महात्मा सानू गफलत की नींद तो बेदार करते हैं कि तुसी किन्ना दे मोह विच फसे हुए हो, किन्ना दे प्यार विच फसे हुए हो। अपने असल की खोज करनी चाहिए है, असल नू ढूंढना चाहिए है, असल दे नाल मिलाप करना चाहिए है। सुरत सुन बात री तेरा धनी बसे आकाश तजो संग जार री तू देख पिया पर काश। आप समझाते हैं ऐ आत्मा, अगर तू अपने पिया का नूर देखना चाहती है, अपने पिया का प्रकाश देखना चाहती है, सब तो पहला तो मन का साथ छड़ दे। जितना अरसा तू मन का साथ नहीं छड़ेगी, ना तेनू कदे अपने आप का पता लग सकता है, ना तेनू कदे अपने असल का पता लग सकता है। क्योंकि साडी आत्मा उस परमात्मा की अंश है, असी उस सतनाम समुद्र के कतरे हाँ। कबीर साहब ने कहा सी, कबीरा आत्म अंश राम दी। ये आत्मा उस राम क्या परमात्मा दी अंश है। असी मालिक दे कोलों विछड़ के माया दी जाल विच फसे हुए हाँ। इस जगह आके साडी आत्मा ने मन का साथ ले लिया। मन अगे इंद्रियां दा, भोगां दा, विषयां वकारां दा, शराबां कबाबां दा, कौमां मसबां मुल्कां दा आशिक है। जो जो मन दे ताबे होके कर्म करते हैं, उन्हां दा नतीजा साथ साथ साडी आत्मा नूं भुगतना पैंदा है। इस दुनिया नूं स्वामी जी ने कर्म भूमि कह के याद किया है। आम गुरु साहब ने कर्मा संदला खेत कह के बयान किया है। क्योंकि जमीन के अंदर जो भी असी बीज डालते हाँ, उसे फसल नूं कट्टण वास्ते जाना पैंदा है। मिर्चां दा बीज पावांगे, आपां मिर्चां दी फसल इकट्ठी करते हाँ। अंब का पौधा लगावांगे, आपां अंब दे फल खाण दे हकदार हो जाते हाँ। स्वामी जी कहते कर्म जो जो करेगा तो वही फिर भोगना भरना। अच्छे कर्म करोगे, अच्छा नतीजा भुगतण वास्ते आ जाओगे। मंदे कर्म करोगे, मंदा नतीजा भुगतण वास्ते आ जाओगे। ना अच्छिया कर्मा करके दे दिया बंधना तो आजाद हो सकोगे, ना बुरिया कर्मा करके मरण जमण दिया दुखा तो बच सकते हो। अच्छे कर्म करोगे, राजे महाराजे बन के आ जाओगे। कौमा मसबा मुल्कां दी हुकूमत हासिल करके आ जाओगे। लोहे दियां जंजीरां उतरनगियां, सोने दियां बेड़ियां पै जाणगियां। सी क्लास तो बच के ए क्लास हासिल कर लवोगे। चौंपड़ी चो बिस्तर उठा के महल्ला में चले जाओगे। हाथ चो झाड़ू निकल जाएगा, हुकूमत दी बागडोर मिल जाएगी। ज्यादा तो ज्यादा बैकुंठा और स्वर्गा में चले जाओगे। ज्यादा तो और वो भी भोग जोनियां हैं, सर्टन टाइम और पीरियड दे वास्ते हैं। उस तो बाद फिर थानू वापस इसे ही 84 दे जेल खाने विच आउणा पैंदा है। अगर भैड़े कर्म करते हाँ फिर तो नरक और 84 साडे वास्ते तैयार ही हुंदी है। क्या राजा, क्या प्रजा, क्या अमीर, क्या गरीब, क्या औरत, क्या आदमी, सब दुनिया दे जी इस जगह आके असी आपो अपने कर्मां दा हिसाब दे रहे हैं। इन्ना कर्मा करके जिथे भी जाके जन्म लेंदे हाँ, तुसी देखते हो अखां दे नाल उसे जामे अंदर बैठ के दुख और मुसीबतां सहणियां पैंदियां हन। किसी जामे अंदर जाके कोई सुख नहीं हासिल कर सकता, कोई शांति नहीं प्राप्त कर सकता। हेठलियां जामिया की तक की हालत बयान करनी है, रूह कंबदी है, सोचिया ही नहीं जा सकता। तुसी इंसान दे जामे नूं अखां अगे रख के देख लो, जिन्हों असी टॉप ऑफ दी क्रिएशन कहते हाँ, अशरफुल माखलूकात कह याद करते हाँ, नल नरैणी ऋषि मुनि कह के समझाते हैं। कोई बीमारी हथों तंग आया बैठा है, कोई बेचारा बेरोजगारियों दुखी होने लगा होया है, किसी दी औलाद नहीं हुंदी, वो तड़फण लगे हुए हैं।
ਹਨ, ਕਈਆਂ ਨੂੰ ਔਲਾਦ ਨੇ ਦੁਖੀ ਕੀਤਾ ਹੋਇਆ ਹੈ, ਕਿਸੇ ਨੇ ਕਰਜ਼ਾ ਲੈਣਾ ਹੈ, ਕਿਸੇ ਨੇ ਕਰਜ਼ਾ ਦੇਣਾ ਹੈ। ਕੰਗਾਲਾਂ ਦੀ ਹਾਲਤ ਤੁਸੀਂ ਸੜਕਾਂ ਤੇ ਜਾ ਕੇ ਦੇਖੋ, ਜੇਲ੍ਹ ਖਾਨਿਆਂ ਵਿੱਚ ਜਾ ਕੇ ਕਦੇ ਤੁਸੀਂ ਮੁਲਜ਼ਮਾਂ ਦੀਆਂ ਕਹਾਣੀਆਂ ਸੁਣ ਕੇ ਪੈਥੇਟਿਕ ਸਟੋਰੀਆਂ ਸੁਣੋ, ਹਸਪਤਾਲਾਂ ਵਿੱਚ ਜਾ ਕੇ ਬਿਮਾਰਾਂ ਦੀਆਂ ਚੀਖਾਂ ਸੁਣੋ। ਦੁਨੀਆ ਦੇ ਅੰਦਰ ਤਾਂ ਦੁੱਖ ਹੀ ਦੁੱਖ, ਮੁਸੀਬਤਾਂ ਹੀ ਮੁਸੀਬਤਾਂ ਹਨ। ਕੌਮਾਂ, ਮਜ਼ਹਬਾਂ, ਮੁਲਕਾਂ ਦੇ ਝਗੜੇ ਕਿੱਥੇ ਆਪਣਾ ਪਿੱਛਾ ਛੱਡਦੇ ਹਨ। ਕਿਤਨਿਆਂ ਗਰੀਬਾਂ ਦਾ ਖੂਨ ਹੁੰਦਾ ਹੈ, ਕਿਤਨੀਆਂ ਔਰਤਾਂ ਬੇਵਾ ਹੁੰਦੀਆਂ ਹਨ, ਕਿਤਨੇ ਬੱਚੇ ਯਤੀਮ ਹੁੰਦੇ ਹਨ। ਜਿਸ ਨਗਰੀ ਦੇ ਅੰਦਰ ਇਹ ਹਾਲਤ ਹੈ ਕਿ ਮੌਤ ਪਤਾ ਨਹੀਂ ਕਿਸ ਵਕਤ ਆ ਜਾਣੀ ਹੈ, ਕਿਸ ਦੇ ਹੱਥੋਂ ਆ ਜਾਣੀ ਹੈ, ਕਿਹੜੀ ਜਗ੍ਹਾ ਆ ਜਾਣੀ ਹੈ, ਜਿੱਥੇ ਕੋਈ ਰੋਟੀ ਕੱਪੜੇ ਵਾਸਤੇ ਭਟਕਦਾ ਫਿਰਦਾ ਹੈ, ਉਸ ਜਾਮੇ ਵਿੱਚ ਬੈਠ ਕੇ ਕੋਈ ਸੁੱਖ ਕਿਸ ਤਰ੍ਹਾਂ ਹਾਸਲ ਕਰ ਸਕੇਗਾ, ਸ਼ਾਂਤੀ ਕਿਸ ਤਰ੍ਹਾਂ ਪ੍ਰਾਪਤ ਕਰ ਸਕੇਗਾ। ਅਗਰ ਇਨਸਾਨ ਦੇ ਜਾਮੇ ਅੰਦਰ ਸੁੱਖ ਨਹੀਂ ਮਿਲੇਗਾ, ਕਿਹੜੇ ਜਾਮੇ ਵਿੱਚ ਕੋਈ ਜਾ ਕੇ ਸੁੱਖ ਹਾਸਲ ਕਰ ਸਕਦਾ ਹੈ। ਇਸ ਵਾਸਤੇ ਇੱਥੇ ਸਵਾਮੀ ਜੀ ਮਹਾਰਾਜ ਪਿਆਰ ਨਾਲ ਸਮਝਾਉਂਦੇ ਹਨ ਕਿ ਜਿੱਥੇ ਵੀ ਮਾਲਿਕ ਦੇ ਕੋਲੋਂ ਵਿਛੜ ਕੇ ਸਾਨੂੰ ਜਨਮ ਲੈਣਾ ਪੈਂਦਾ ਹੈ, ਦੁੱਖ ਹੀ ਦੁੱਖ, ਮੁਸੀਬਤਾਂ ਹੀ ਮੁਸੀਬਤਾਂ ਸਹਿਣੀਆਂ ਪੈਂਦੀਆਂ ਹਨ। ਸੋ ਜਿਤਨਾ ਚਿਰ ਆਤਮਾ ਮਨ ਦਾ ਸਾਥ ਨਹੀਂ ਛੱਡੇਗੀ, ਇਹ ਕਦੇ ਆਪਣੇ ਆਪ ਨੂੰ ਪਹਿਚਾਨਣ ਦੇ ਕਾਬਲ ਨਹੀਂ ਬਣ ਸਕਦੀ। ਇਸੇ ਵਾਸਤੇ ਸੋਕਰੇਟਿਸ ਨੇ ਕਿਹਾ ਸੀ, ਨੋ ਥਾਈ ਸੈਲਫ, ਸਭ ਤੋਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਪਹਿਚਾਨੋ। ਗੁਰੂ ਨਾਨਕ ਸਾਹਿਬ ਕਹਿੰਦੇ, ਸੋ ਜਨ ਨਿਰਮਲ ਜਿਨ ਆਪ ਪਛਾਤਾ। ਉਹ ਸ਼ਖਸ ਨਿਰਮਲ ਹਨ, ਪਿਓਰ ਹਨ, ਪਵਿੱਤਰ ਹਨ, ਜਿਹੜੇ ਆਪਣੇ ਆਪ ਨੂੰ ਪਹਿਚਾਨਣ ਦੇ ਕਾਬਲ ਬਣ ਜਾਂਦੇ ਹਨ। ਅਸੀਂ ਆਪਣੇ ਆਪ ਨੂੰ ਕਦੋਂ ਪਹਿਚਾਨਦੇ ਹਾਂ? ਜਦੋਂ ਅਸੀਂ ਮਨ ਔਰ ਮਾਇਆ ਦੇ ਦਾਇਰੇ ਤੋਂ ਪਾਰ ਚਲੇ ਜਾਂਦੇ ਹਾਂ, ਜਦੋਂ ਸਾਡੇ ਰੂਹ ਔਰ ਮਨ ਦੀ ਗੱਠ ਖੁੱਲ੍ਹ ਜਾਂਦੀ ਹੈ, ਜਦੋਂ ਆਤਮਾ ਤੋਂ ਸਭ ਗੰਦੇ ਗੰਦੇ ਗਲਾਫ ਉਤਰ ਜਾਂਦੇ ਹਨ। ਰੂਹ ਤਾਂ ਨਿਰਮਲ ਹੈ, ਪਿਓਰ ਹੈ, ਪਵਿੱਤਰ ਹੈ, ਮਨ ਦਾ ਸਾਥ ਲੈਣ ਕਰਕੇ ਅਤੀ ਗੰਦੀ ਹੋ ਜਾਂਦੀ ਹੈ। ਬੱਦਲਾਂ ਦੇ ਅੰਦਰ ਪਾਣੀ ਕਿਤਨਾ ਸਾਫ ਸੁਥਰਾ ਹੈ, ਬਰਸਾਤ ਬਣ ਕੇ ਜ਼ਮੀਨ ਤੇ ਆਉਂਦਾ ਹੈ, ਕਿਤਨਾ ਗੰਦਗੀ ਬਣ ਜਾਂਦਾ ਹੈ, ਬਦਬੂ ਆਉਂਦੀ ਹੈ, ਸਟੈਗਨੇਟ ਕਰਦਾ ਹੈ। ਅਖੀਰ ਆਪਣੇ ਆਪ ਨੂੰ ਗੰਦਗੀ ਦਾ ਹਿੱਸਾ ਹੀ ਸਮਝਣਾ ਸ਼ੁਰੂ ਕਰ ਦਿੰਦਾ ਹੈ। ਜਿਸ ਵਕਤ ਉਸ ਨੂੰ ਸੂਰਜ ਦੀ ਤਪਸ਼ ਮਿਲਦੀ ਹੈ, ਬੁਖਾਰਾਤ ਬਣ ਕੇ ਗੰਦਗੀ ਨੂੰ ਛੱਡਦਾ ਹੈ, ਉਹਨੂੰ ਹੋਸ਼ ਆ ਜਾਂਦੀ ਹੈ, ਮੈਂ ਕੋਈ ਹੋਰ ਚੀਜ਼ ਹਾਂ, ਗੰਦਗੀ ਕੋਈ ਹੋਰ ਚੀਜ਼ ਹੈ। ਮੈਂ ਐਵੇਂ ਗੰਦਗੀ ਦਾ ਸਾਥ ਲੈ ਕੇ ਗੰਦਗੀ ਬਣੀ ਬੈਠਾ ਸੀ। ਫਿਰ ਉਹ ਆਪਣੇ ਅਸਲ ਦੀ ਮੁਤਲਕ ਦੇਖਦਾ ਹੈ ਕਿ ਅਸਮਾਨ ਦੇ ਅੰਦਰ ਬੱਦਲ ਹਨ, ਸਿੱਧਾ ਜਾ ਕੇ ਬੱਦਲਾਂ ਵਿੱਚ ਹੀ ਸਮਾ ਜਾਂਦਾ ਹੈ। ਇਹ ਸਾਡੇ ਸਾਰਿਆਂ ਦੇ ਆਤਮਾ ਦੀ ਹਾਲਤ ਹੈ। ਇਹ ਉਸ ਪਰਮਾਤਮਾ ਦੀ ਅੰਸ਼ ਹੈ, ਲੇਕਿਨ ਮਾਇਆ ਦੇ ਜਾਲ ਵਿੱਚ ਮਨ ਦੇ ਤਾਬੇ ਹੋ ਕੇ ਇੰਦਰੀਆਂ ਦੇ ਭੋਗਾਂ ਵਿੱਚ ਫਸ ਕੇ ਬਿਲਕੁਲ ਆਪਣੇ ਆਪ ਨੂੰ ਭੁੱਲ ਬੈਠੀ ਹੈ। ਸੋ ਜੋ ਵੀ ਅਸੀਂ ਕੋਸ਼ਿਸ਼ ਕਰਨੀ ਹੈ, ਕੋਈ ਤਰੀਕਾ ਅਖਤਿਆਰ ਕਰਨਾ ਹੈ, ਰੂਹ ਔਰ ਮਨ ਦੀ ਗੱਠ ਖੋਲ੍ਹਣ ਦਾ ਕਰਨਾ ਹੈ, ਆਤਮਾ ਔਰ ਮਨ ਦਾ ਸਾਥ ਛੱਡਣ ਦਾ ਕਰਨਾ ਹੈ। ਜਾਂ ਕਹਿ ਲਓ, ਸਾਡੇ ਔਰ ਮਾਲਕ ਦੇ ਦਰਮਿਆਨ ਅਗਰ ਕੋਈ ਰੁਕਾਵਟ ਹੈ, ਸਾਡੇ ਮਨ ਦੀ ਰੁਕਾਵਟ ਹੈ। ਇਸੇ ਵਾਸਤੇ ਸਵਾਮੀ ਜੀ ਨੇ ਕਿਹਾ ਸੀ, ਜਿਨ੍हों ने मार मन डाला उन्हीं को सूरमा कहना, बड़ा बैरी ये मन गत में इसी का जीतना कटना। ਜਿਹੜੇ ਆਪਸ ਦੁਨੀਆ ਵਿੱਚ ਬੜੇ ਬੜੇ ਸੂਰਮੇ ਔਰ ਬਹਾਦਰ ਹੋਏ ਹਨ, ਹਿਸਟਰੀਆਂ ਉਹਨਾਂ ਦੀਆਂ ਬਹਾਦਰੀ ਨਾਲ ਭਰੀ ਹੋਈਆਂ ਹਨ, ਲੇਕਿਨ ਸਵਾਮੀ ਜੀ ਕਹਿੰਦੇ ਉਹਨਾਂ ਤੋਂ ਵੀ ਇੱਕ ਜ਼ਿਆਦਾ ਸੂਰਮਾ ਬਹਾਦਰ ਸ਼ਖਸ ਹੈ ਜਿਹੜਾ ਆਪਣੇ ਨਫਸ ਤੇ ਕਾਬੂ ਪਾ ਲੈਂਦਾ ਹੈ, ਆਪਣੇ ਮਨ ਤੇ ਕਾਬੂ ਪਾ ਲੈਂਦਾ ਹੈ। ਔਰ ਇੱਕ ਭੜੂਆ ਦੁਸ਼ਮਣ ਐਸਾ ਹੈ ਕਿ ਜਿਹੜਾ ਸਾਡੇ ਸਰੀਰ ਦੇ ਅੰਦਰ ਬੈਠਾ ਹੋਇਆ ਹੈ। ਕੋਈ ਬਾਹਰ ਦੁਸ਼ਮਣ ਹੋਵੇ, ਅਸੀਂ 100 ਪਾਓ ਕਰ ਸਕਦੇ ਹਾਂ, ਪਹਿਰਾ ਲਗਾ ਦੇਵਾਂਗੇ, ਤੋਪਾਂ ਦੇ ਪਹਿਰੇ ਰੱਖ ਲਵਾਂਗੇ, ਕਿਲੇ ਅੰਦਰ ਬੰਦ ਹੋ ਜਾਵਾਂਗੇ, ਜੰਗਲਾਂ ਪਹਾੜਾਂ ਵਿੱਚ ਜਾ ਕੇ ਛੁਪ ਕੇ ਬੈਠ ਜਾਵਾਂਗੇ। ਇਹ ਅੰਦਰ ਬੈਠਾ ਹੈ, ਪਤਾ ਨਹੀਂ ਕਿਹੜੇ ਵੇਲੇ ਧੋਖਾ ਦੇ ਦੇਣਾ ਹੈ। ਦੁਸ਼ਮਣ ਬਣ ਕੇ ਡਰਾਉਣਾ ਸ਼ੁਰੂ ਕਰ ਦਿੰਦਾ ਹੈ, ਦੋਸਤ ਬਣ ਕੇ ਗੁੰਮਰਾਹ ਕਰ ਦਿੰਦਾ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਨਾਨਕ ਮਨ ਜੀਤੇ ਜਗ ਜੀਤ। ਅਗਰ ਤੁਸੀਂ ਮਨ ਨੂੰ ਜਿੱਤ ਲਵੋਗੇ, ਤੁਸੀਂ ਤਾਂ ਸਾਰੇ ਦੁਨੀਆ ਨੂੰ ਬਣਾਉਣ ਵਾਲੇ ਨੂੰ ਜਿੱਤ ਲਵੋਗੇ। ਇਹ ਮਨ ਹੀ ਤਾਂ ਹੈ ਆਪਣਾ, ਜਿਸ ਦੇ ਤਾਬੇ ਹੋ ਕੇ ਅੱਜ ਭਰਾ ਭਰਾ ਦਾ ਦੁਸ਼ਮਣ ਹੈ, ਕੌਮ ਕੌਮ ਦੀ ਦੁਸ਼ਮਣ ਹੈ, ਮਜ਼ਹਬ ਮਜ਼ਹਬ ਦਾ ਦੁਸ਼ਮਣ ਹੈ, ਮੁਲਕ ਮੁਲਕ ਦਾ ਦੁਸ਼ਮਣ ਹੈ। ਤੁਸੀਂ ਰੋਜ਼ ਅਖਬਾਰਾਂ ਪੜ੍ਹਦੇ ਹੋ, ਰੇਡੀਓ ਸੁਣਦੇ ਹੋ, ਕਿਸ ਤਰ੍ਹਾਂ ਲੋਕ ਇੱਕ ਦੂਸਰੇ ਦੇ ਖੂਨ ਦੇ ਪਿਆਸੇ ਹੋਏ ਬੈਠੇ ਹਨ। ਇਹ ਜੋ ਵੀ ਸਾਨੂੰ ਉਂਗਲੀਆਂ ਤੇ ਨਚਾਉਣ ਲੱਗਾ ਹੋਇਆ ਹੈ, ਮਨ ਨਚਾਉਣ ਲੱਗਾ ਹੋਇਆ ਹੈ। ਜਿਤਨਾ ਚਿਰ ਅਸੀਂ ਮਨ ਤੇ ਹਾਵੀ ਨਹੀਂ ਹੁੰਦੇ, ਮਨ ਨੂੰ ਨਿਰਮਲ ਪਿਓਰ ਔਰ ਪਵਿੱਤਰ ਨਹੀਂ ਕਰਦੇ, ਉਤਨਾ ਚਿਰ ਸਾਡੀ ਆਤਮਾ ਕਦੇ ਵੀ ਵਾਪਸ ਜਾ ਕੇ ਪਰਮਾਤਮਾ ਦੇ ਮਿਲਣ ਦੇ ਕਾਬਲ ਨਹੀਂ ਬਣ ਸਕਦੀ। ਹੁਣ ਅਸੀਂ ਸਭ ਦੁਨੀਆ ਦੇ ਜੀਵ ਆਪੋ ਆਪਣੀ ਅਕਲ ਦੇ ਮੁਤਾਬਕ
ਹਜ਼ਾਰਾਂ ਹੀ ਜੁਗਤੀਆਂ ਔਰ ਤਰੀਕਿਆਂ ਦੇ ਨਾਲ ਮਨ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਨੂੰ ਪਤਾ ਹੈ, ਜਪ ਤਪ ਕਰਦੇ ਹਾਂ, ਪੂਜਾ ਪਾਠ ਕਰਦੇ ਹਾਂ, ਪੁੰਨ ਦਾਨ ਕਰਦੇ ਹਾਂ, ਘਰ-ਬਾਰ ਛੱਡ ਕੇ ਜੰਗਲਾਂ ਪਹਾੜਾਂ ਵਿੱਚ ਛੁਪ ਕੇ ਬੈਠ ਜਾਂਦੇ ਹਾਂ। ਰੋਜ਼ ਮੰਦਰਾਂ ਮਸਜਿਦਾਂ ਗੁਰਦੁਆਰਿਆਂ ਗਿਰਜਿਆਂ ਵਿੱਚ ਜਾਂਦੇ ਹਾਂ, ਸਤਸੰਗਾਂ ਵਿੱਚ ਜਾਂਦੇ ਹਾਂ, ਗ੍ਰੰਥ ਪੋਥੀਆਂ ਵੇਦ ਸ਼ਾਸਤਰ ਪੜ੍ਹਦੇ ਹਾਂ, ਕਦੇ ਕੰਨ ਪੜਵਾਉਂਦੇ ਹਾਂ, ਕਦੇ ਜਟਾਂ ਰੱਖਦੇ ਹਾਂ, ਕਦੇ ਜਿਸਮ ਤੇ ਭਬੂਤ ਲਗਾਉਂਦੇ ਹਾਂ, ਕਦੇ ਪੁੱਤਰਾਂ ਧੀਆਂ ਨੂੰ ਤਿਆਗ ਕੇ ਜੰਗਲਾਂ ਪਹਾੜਾਂ ਵਿੱਚ ਛੁਪ ਜਾਂਦੇ ਹਾਂ, ਕਦੇ ਤੀਰਥ ਯਾਤਰਾ ਨੂੰ ਤੁਰ ਪੈਂਦੇ ਹਾਂ, ਕਦੇ ਸਰੋਵਰਾਂ ਵਿੱਚ ਇਸ਼ਨਾਨ ਕਰਦੇ ਹਾਂ। ਇਹ ਸਾਰੇ ਯਤਨ, ਸਾਰੇ ਸਾਧਨ ਆਪਾਂ ਮਨ ਨੂੰ ਹੀ ਕਾਬੂ ਕਰਨ ਵਾਸਤੇ ਕਰਦੇ ਹਾਂ। ਅਸੀਂ ਹੱਠ ਕਰਮਾਂ ਦੇ ਜ਼ਰੀਏ, ਡਿਸਿਪਲਿਨ ਦੇ ਜ਼ਰੀਏ ਜ਼ਬਰਦਸਤੀ ਆਪਣੇ ਮਨ ਨੂੰ ਦੁਨੀਆ ਚੋਂ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਜ਼ਬਰਦਸਤੀ ਮਨ ਨੂੰ ਦੁਨੀਆ ਚੋਂ ਨਿਕਾਲਣਾ ਇਸੇ ਤਰ੍ਹਾਂ ਹੈ ਜਿਸ ਤਰ੍ਹਾਂ ਕਿ ਤੁਸੀਂ ਇੱਕ ਸੱਪ ਨੂੰ ਘੇਰ ਘੂਰ ਕੇ ਪਟਾਰੀ ਵਿੱਚ ਬੰਦ ਕਰ ਲੈਂਦੇ ਹੋ। ਜਿਤਨਾ ਚਿਰ ਉਹ ਸੱਪ ਟੋਕਰੀ ਜਾਂ ਪਟਾਰੀ ਅੰਦਰ ਬੰਦ ਹੈ, ਉਤਨਾ ਚਿਰ ਅਸੀਂ ਡੰਗ ਤੋਂ ਜ਼ਰੂਰ ਬਚੇ ਹੋਏ ਹਾਂ। ਲੇਕਿਨ ਸਾਨੂੰ ਜਾਨ ਦਾ ਜ਼ਰੂਰ ਖਤਰਾ ਲੱਗਾ ਹੋਇਆ ਹੈ। ਕਿਹੜੇ ਵੇਲੇ ਇਸਨੇ ਪਟਾਰੀ ਚੋਂ ਨਿਕਲ ਕੇ ਸਾਨੂੰ ਡੰਗ ਮਾਰਨਾ ਹੈ, ਇਹਨੇ ਕਦੇ ਆਪਣੀ ਆਦਤ ਤੋਂ ਬਾਜ਼ ਨਹੀਂ ਆਉਣਾ। ਅਗਰ ਉਸੇ ਸੱਪ ਨੂੰ ਪਕੜ ਕੇ ਉਹਦੀ ਜ਼ਹਿਰ ਦੀ ਥੈਲ ਵੀ ਕੱਢ ਦਈਏ, ਉਹ ਸੱਪ ਹਾਰਮਲੈਸ ਹੋ ਜਾਂਦਾ ਹੈ, ਭਾਵੇਂ ਸਾਰਾ ਦਿਨ ਆਪਾਂ ਗਲ ਵਿੱਚ ਪਾਈ ਫਿਰੀਏ। ਅਸੀਂ ਜੰਗਲਾਂ ਪਹਾੜਾਂ ਵਿੱਚ ਛੁਪ ਕੇ ਗ੍ਰੰਥ ਪੋਥੀਆਂ ਵੇਦ ਸ਼ਾਸਤਰ ਪੜ੍ਹ ਕੇ ਮੰਦਰਾਂ ਮਸਤਾਂ ਵਿੱਚ ਜਾ ਕੇ ਸੋਚ ਲੈਂਦੇ ਹਾਂ, ਸਾਡਾ ਮਨ ਬੜਾ ਨਿਰਮਲ ਹੋ ਗਿਆ, ਪਿਓਰ ਹੋ ਗਿਆ, ਪਵਿੱਤਰ ਹੋ ਗਿਆ। ਉਹ ਖਾਸ਼ਾਂ, ਉਹ ਤ੍ਰਿਸ਼ਨਾ ਸਾਡੇ ਅੰਦਰ ਦੱਬੀਆਂ ਰਹਿੰਦੀਆਂ ਹਨ। ਜਦੋਂ ਮਨ ਦਾ ਜ਼ੋਰ ਪੈਂਦਾ ਹੈ, ਇਹ ਫਿਰ ਸਾਡਾ ਮਨ ਸਾਨੂੰ ਉਂਗਲੀਆਂ ਤੇ ਲਚਾਉਣਾ ਸ਼ੁਰੂ ਕਰ ਦਿੰਦਾ ਹੈ। ਬਲਕਿ ਨਾਰਮਲ ਹਿਊਮਨ ਬੀਇੰਗ ਨਾਲੋਂ ਸਾਡੀ ਹਾਲਤ ਬਦਤਰ ਔਰ ਬੁਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਤਨਾ ਕਿਸੇ ਚੀਜ਼ ਨੂੰ ਸਪਰੈਸ ਕਰਦੇ ਹਾਂ, ਉਤਨਾ ਉਹ ਜ਼ਿਆਦਾ ਰਿਐਕਟ ਔਰ ਰਿਬਾਊਂਡ ਕਰਦਾ ਹੈ। ਇਸ ਵਾਸਤੇ ਮਹਾਤਮਾ ਕਹਿੰਦੇ, ਜ਼ਬਰਦਸਤੀ ਹੱਠ ਕਰਮਾਂ ਦੇ ਜ਼ਰੀਏ ਤੁਸੀਂ ਹਮੇਸ਼ਾ ਵਾਸਤੇ ਮਨ ਨੂੰ ਕਦੇ ਕਾਬੂ ਨਹੀਂ ਕਰ ਸਕਦੇ। ਤੁਸੀਂ ਕੇਵਲ ਮਨ ਤੇ ਟੈਂਪਰੇਰੀ ਰਿਲੀਫ ਹਾਸਲ ਕਰ ਸਕਦੇ ਹੋ। ਜ਼ਬਰਦਸਤੀ ਮਨ ਨੂੰ ਕਾਬੂ ਕਰਨਾ ਇਸੇ ਤਰ੍ਹਾਂ ਹੈ ਜਿਸ ਤਰ੍ਹਾਂ ਤੁਸੀਂ ਇੱਕ ਬਦਮਾਸ਼ ਨੂੰ ਪੁਲਿਸ ਦੇ ਹਵਾਲੇ ਕਰੇ ਆਉਂਦੇ ਹੋ। ਜਿਤਨਾ ਚਿਰ ਉਹ ਪੁਲਿਸ ਦੀ ਹਿਰਾਸਤ ਅੰਦਰ ਹੈ, ਆਪਾਂ ਉਸ ਦੀਆਂ ਸ਼ਰਾਰਤਾਂ ਤੋਂ ਬਚੇ ਹੋਏ ਹਾਂ। ਜਦੋਂ ਪੁਲਿਸ ਉਹਨੂੰ ਥਾਣੇ 'ਚ ਛੁੱਟੀ ਦੇ ਦਿੰਦੀ ਹੈ, ਬਸਤੀ ਅੰਦਰ ਆ ਕੇ ਵੈਸੀਆਂ ਸ਼ਰਾਰਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ। ਅਗਰ ਅਸੀਂ ਉਸ ਨੂੰ ਪੁਲਿਸ ਦੇ ਹਵਾਲੇ ਕਰਨ ਦੀ ਬਜਾਏ ਸਮਝਾ ਕੇ ਭਲਾ ਮਾਨਸ ਇਨਸਾਨ ਬਣਾ ਲਈਏ, ਅਸੀਂ ਉਸ ਦੀਆਂ ਸ਼ਰਾਰਤਾਂ ਤੋਂ ਹਮੇਸ਼ਾ ਵਾਸਤੇ ਬਚ ਜਾਂਦੇ ਹਾਂ। ਇਸ ਵਾਸਤੇ ਮਹਾਤਮਾ ਕਹਿੰਦੇ ਹਨ ਕਿ ਮਨ ਨੂੰ ਕਿਸ ਤਰ੍ਹਾਂ ਅਸੀਂ ਨਿਰਮਲ, ਪਿਓਰ ਔਰ ਪਵਿੱਤਰ ਕਰਨਾ ਹੈ। ਸਭ ਤੋਂ ਪਹਿਲਾਂ ਸਾਨੂੰ ਉਹਦੀ ਨੇਚਰ ਔਰ ਤਬੀਅਤ ਦੇ ਮੁਤਲਕ ਸਾਨੂੰ ਉਸ ਦੇ ਮੁਤਲਕ ਰਿਸਰਚ ਕਰਨੀ ਪੈਂਦੀ ਹੈ। ਅਸੀਂ ਦੇਖਦੇ ਹਾਂ ਕਿ ਸਾਡਾ ਮਨ ਲਜ਼ਤ ਦਾ ਆਸ਼ਿਕ ਹੈ। ਇੱਕ ਚੀਜ਼ ਦਾ ਪਿਆਰ ਕਰਦੇ ਹਾਂ, ਉਸ ਤੋਂ ਸਾਫ਼ ਸੁਥਰੀ ਅਗਰ ਕੋਈ ਚੀਜ਼ ਮਿਲ ਜਾਵੇ, ਉਸ ਨੂੰ ਛੱਡ ਕੇ ਆਪਾਂ ਦੂਸਰੀਆਂ ਚੀਜ਼ਾਂ ਮਗਰ ਦੌੜਨਾ ਸ਼ੁਰੂ ਕਰ ਦਿੰਦੇ ਹਾਂ। ਕੋਈ ਵੀ ਦੁਨੀਆ ਦਾ ਮੋਹ, ਕੋਈ ਵੀ ਦੁਨੀਆ ਦਾ ਪਿਆਰ ਸਾਡੇ ਮਨ ਨੂੰ ਲੈ ਕੇ ਖੜਾ ਨਹੀਂ ਹੋ ਸਕਦਾ। ਉਹ ਸ਼ਕਲਾਂ, ਉਹ ਪਦਾਰਥ ਜਿਨ੍ਹਾਂ ਨੂੰ ਆਪਣਾ ਬਣਾਉਣ ਵਾਸਤੇ ਜ਼ਿੰਦਗੀ ਤੱਕ ਦੇਣ ਨੂੰ ਤਿਆਰ ਹੋ ਜਾਂਦੇ ਹਾਂ, ਐਸੇ ਸਮੇਂ ਔਰ ਵਕਤ ਆਉਂਦੇ ਹਨ ਜਦੋਂ ਸਾਡਾ ਮਨ ਉਹਨਾਂ ਸ਼ਕਲਾਂ ਨਾਲ ਨਫ਼ਰਤ ਕਰਨੀ ਸ਼ੁਰੂ ਕਰ ਦਿੰਦਾ ਹੈ। ਦੇਖੋ, ਬਚਪਨ ਅੰਦਰ ਸਾਡਾ ਮਾਤਾ ਪਿਤਾ ਨਾਲ ਕਿਤਨਾ ਪਿਆਰ ਸੀ। 2 ਮਿੰਟ ਬੱਚੇ ਘਰੋਂ ਬਾਹਰ ਜਾਂਦੇ ਸੀ, ਚੀਖਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਸੀ। ਉਹ ਭੈਣ ਭਾਈਆਂ ਨਾਲ ਪਿਆਰ ਪੈਦਾ ਹੋ ਜਾਂਦਾ ਹੈ, ਮਾਤਾ ਪਿਤਾ ਭੁੱਲਣੇ ਸ਼ੁਰੂ ਹੋ ਜਾਂਦੇ ਹਨ। ਸਕੂਲਾਂ ਕਾਲਜਾਂ ਵਿੱਚ ਜਾਂਦੇ ਹਾਂ, ਉਹ ਪਿਆਰ ਯਾਰਾਂ ਦੋਸਤਾਂ ਨਾਲ ਹੋ ਜਾਂਦਾ ਹੈ। ਸ਼ਾਦੀ ਹੁੰਦੀ ਹੈ, ਬੀਵੀ ਬਾਲ ਬੱਚਿਆਂ ਨਾਲ ਹੋ ਜਾਂਦਾ ਹੈ। ਬਜ਼ੁਰਗ ਹੁੰਦੇ ਹਾਂ, ਕੌਮਾਂ ਮਜ਼ਹਬਾਂ ਮੁਲਕਾਂ ਤੱਕ ਫੈਲ ਜਾਂਦਾ ਹੈ। ਇੱਕ ਪਿਆਰ ਹੈ, ਕਿਤਨੀਆਂ ਸ਼ਕਲਾਂ ਬਦਲਦਾ ਹੈ, ਕਿਤਨੇ ਸਰੂਪ ਬਦਲਦਾ ਹੈ। ਕੋਈ ਵੀ ਪਿਆਰ ਸਾਡੇ ਮਨ ਨੂੰ ਹਮੇਸ਼ਾ ਵਾਸਤੇ ਲੈ ਕੇ ਖੜਾ ਨਹੀਂ ਹੋ ਸਕਦਾ। ਇਸ ਵਾਸਤੇ ਮਹਾਤਮਾ ਕਹਿੰਦੇ, ਜਿਤਨਾ ਚਿਰ ਸਾਡੇ ਮਨ ਨੂੰ ਦੁਨੀਆ ਦੇ ਮੋਹ ਔਰ ਪਿਆਰ ਤੋਂ ਉੱਚਾ ਔਰ ਸੁੱਚਾ ਪਿਆਰ ਨਹੀਂ ਮਿਲੇਗਾ, ਇਹ ਦੁਨੀਆ ਦਾ ਮੋਹ, ਦੁਨੀਆ ਦਾ ਪਿਆਰ ਕਦੇ ਛੱਡਣ ਨੂੰ ਤਿਆਰ ਨਹੀਂ ਹੁੰਦਾ। ਉਹ ਕਿਸ ਚੀਜ਼ ਦੀ ਲਜ਼ਤ ਹੈ, ਕਿਸ ਚੀਜ਼ ਦਾ ਪਿਆਰ ਹੈ, ਜਿਸ ਨੂੰ ਪਾ ਕੇ ਹੀ ਸਾਡਾ ਮਨ ਦੁਨੀਆ ਦਾ ਮੋਹ ਔਰ ਦੁਨੀਆ ਦਾ ਪਿਆਰ ਛੱਡੇਗਾ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਨਾਮ ਮਿਲੇ ਮੰਤਰ ਪੀਏ, ਬਿਨ ਨਾਮੇ ਤਿਰਗ ਜੀਵਾ। ਸਾਡਾ ਮਨ ਜਿਹੜਾ ਵਿਸ਼ਿਆਂ ਵਕਾਰਾਂ ਅੰਦਰ ਫਸ ਕੇ ਫਿਰਨ ਦੀ ਤਰ੍ਹਾਂ ਭਟਕਦਾ ਔਰ ਤੜਪਦਾ ਫਿਰਦਾ ਹੈ, ਜਿਸ ਵਕਤ ਤੁਸੀਂ ਇਸ ਨੂੰ ਅੰਮ੍ਰਿਤ ਭਰਿਆ ਹੋਇਆ ਨਾਮ ਆਪਣੇ ਅੰਦਰੋਂ ਦੇ ਦੇਵੋਗੇ,
ਇਹ ਤੇਰੇ ਅੰਦਰ ਤ੍ਰਿਪਤ ਆ ਜਾਵੇਗੀ, ਸਬਰ ਆ ਜਾਵੇਗਾ, ਸੰਤੋਖ ਆ ਜਾਵੇਗਾ। ਮਨ ਨੂੰ ਕਾਬੂ ਕਰਨ ਦਾ ਅਗਰ ਕੋਈ ਤਰੀਕਾ ਹੈ, ਕੇਵਲ ਸ਼ਬਦ ਔਰ ਨਾਮ ਦੀ ਕਮਾਈ ਹੈ। स्वामी जी ने क्या, कोट जतन से ये नहीं माने तुम सुनकर मन समझाई। कितने उपाय कर लो, कितने तरीके सुन लो, जितना चले शब्द दे नाल नहीं जुड़दा, नाम दे नाल नहीं जुड़दा, मन निर्मल नहीं हुंदा, प्योर और पवित्र नहीं हुंदा। गुरु नानक साहब ने किया सी, शब्द मरे मन निर्मल संतो ये पूजा थाए पाई। ਜਦੋਂ ਸ਼ਬਦ ਔਰ ਨਾਮ ਦੀ ਕਮਾਈ ਕਰੋਗੇ, ਮਨ ਨਿਰਮਲ ਹੋ ਜਾਵੇਗਾ, ਪਿਓਰ ਹੋ ਜਾਵੇਗਾ, ਪਵਿੱਤਰ ਹੋ ਜਾਵੇਗਾ। ਇਹ ਮਾਲਕ ਦੀ ਅਸਲੀ ਪੂਜਾ ਹੈ। ਇਸੇ ਪੂਜਾ ਦੇ ਜ਼ਰੀਏ ਤੁਸੀਂ ਵਾਪਸ ਜਾ ਕੇ ਪਰਮਾਤਮਾ ਨੂੰ ਮਿਲ ਸਕਦੇ ਹੋ। ਇਸ ਵਾਸਤੇ ਮਹਾਤਮਾ ਪਿਆਰ ਨਾਲ ਸਮਝਾਉਂਦੇ ਹਨ ਕਿ ਅਗਰ ਤੁਸੀਂ ਮਨ ਨੂੰ, रूह और मन की गट खोलनी चाहते हो, अपने मन को अंदरों शब्द के नाल जोड़ना है, नाम के नाल जोड़ना है। इसे वास्ते गुरु साहब कहते, शब्द दे साथ जाने ता आप पछाने। जिन्हों ने अंदरों शब्द की लज्जत लै ली, वो अपने आप को पहचानने के काबिल बन गए। फिर गुरु साहब कहते, जिन अंतर शब्द आप पछाणे गत में तिन ही पाई। जिहड़े अंदरों शब्द नूं पकड़ के अपने आप को पहचानते हैं, असली गति, असली मालिक दे मिलन की जांच उन्हां ही गुरमुखां नूं प्राप्त हुंदी है। ये मनुआ सुन समाध लगाए, ज्योति जोत मलाई। ਉਹਨਾਂ ਦਾ ਮਨ ਵਾਪਸ ਬ੍ਰਹਮ ਤਿਰਕੁਟੀ ਆਪਣੇ ਟਿਕਾਣੇ ਤੇ ਪਹੁੰਚ ਜਾਂਦਾ ਹੈ। ਉਹਨਾਂ ਦੀ ਜੋਤੀ ਜਾ ਕੇ ਜੋਤ ਵਿੱਚ ਰਲ ਜਾਂਦੀ ਹੈ। ਉਹਨਾਂ ਦੀ ਰੂਹ ਔਰ ਮਨ ਦੀ ਗਠ ਖੁੱਲ ਜਾਂਦੀ ਹੈ। ਮਨ ਆਪਣੇ ਟਿਕਾਣੇ ਤੇ ਚਲੇ ਜਾਂਦਾ ਹੈ, ਆਤਮਾ ਆਪਣੇ ਟਿਕਾਣੇ ਤੇ ਚਲੇ ਜਾਂਦੀ ਹੈ। ਆਤਮਾ ਤਾਂ ਨਿਰਮਲ ਸੀ, ਪਿਓਰ ਸੀ, ਪਵਿੱਤਰ ਸੀ, ਲੇਕਿਨ ਮਨ ਦਾ ਸਾਥ ਲੈਣ ਕਰਕੇ ਅਤੀ ਗੰਦੀ ਔਰ ਮੈਲੀ ਹੋ ਚੁੱਕੀ ਹੈ। ਦੇਖੋ, ਸੂਈ ਹਮੇਸ਼ਾ ਮੈਗਨੇਟ ਦੀ ਤਰਫ ਖਿੱਚੀ ਚਲੀ ਜਾ ਰਹੀ ਹੈ, लेकिन अगर एक नीडल के उत्ते तुसी पत्थर रख देवोगे, वो लाचार हो जाती है, बेबस हो जाती है, मैगनेट नाल जुड़ नहीं सकती। तुसी पत्थर का बोझ हटा दो, खुद ब खुद मैगनेट के कोल चली जाएगी। इसी तरह आत्मा के अंदर तो मालिक के मिलन का इश्क है, प्रेम है, प्यार है, तड़प है, बिरे है, क्योंकि उस मालिक की अंश है। लेकिन मन का और कर्मां का आत्मा के उत्ते बोझ है। जदों शब्द की कमाई करके वो बोझ उतर जाता है, आत्मा निर्मल हो जाती है, ये अपने आप ही जाके परमात्मा को मिल जाती है। इस वास्ते इत्थे स्वामी जी महाराज समझाते हैं, ऐ आत्मा, अगर तू अपने पिया का नूर देखना चाहती है, पिया का प्रकाश देखना चाहती है, सब तो पहला मन का साथ छड़ दे। जदों भी मन का साथ छुटेगा, केवल शब्द की कमाई, केवल नाम की कमाई करके। किस तरह नाम की कमाई करनी है, अगे इशारा करते हैं। तजो संग जार री, तू देख पिया पर काश, चलो गुरु की लार जी, तू पावे अजर निवास। आप समझाते हैं कि अगर तुसी शब्द की लज्जत लेना चाहते हो, मन को शब्द के नाल जोड़ना चाहते हो, गुरमुखां दा पल्ला पकड़ लो, साधु संतां महात्मा दा पल्ला पकड़ लो। जदों भी साडा ख्याल शब्द और नाम दे नाल जुड़दा है, गुरमुखां दे जरिए जुड़दा है, साधु संतां महात्मा दे जरिए जुड़दा है। इसे वास्ते पंजवीं पातशाही ने कहा सी, जिसका गृह तिंदिया ताला कुंजी गुरसों पाई, अनक अपाओ नहीं पाए बिन सतगुर सरनाई। जिस मालिक ने सानू पैदा किया है, उन्हें नाम रूपी दौलत साडे अंदर साडी खातर रख के उसका भेद गुरमुखां दे हवाले कर दिता है। असी मन बुद्धि नाल, अकल नाल कितना उस चीज की खोज करने की कोशिश करिए, कामयाब नहीं हो सकते। बिन सतगुर सरनाई, जितना चिर असी गुरमुखां की शरण हासिल नहीं कर सकते। सो इस वास्ते उस शब्द की कमाई करने वास्ते गुरमुखां की संगत और सोबत में जाना पैंदा है।
ਇਸੇ ਵਾਸਤੇ ਸਵਾਮੀ ਜੀ ਕਹਿੰਦੇ ਗੁਰ ਕਹੇ ਖੋਲ ਕਰ ਪਾਈ ਲਗ ਸ਼ਬਦ ਅਨਾਹਦ ਜਾਈ ਬਿਨ ਸ਼ਬਦ ਅਪਾਉ ਨਾ ਦੂਜਾ ਕਾਇਆ ਕਾ ਛੋਟੇ ਨਾ ਕੂਜਾ। ਕਿ ਉਸ ਸ਼ਬਦ ਔਰ ਨਾਮ ਦੀ ਕਮਾਈ ਤੋਂ ਬਗੈਰ ਕੋਈ ਉਪਾਅ ਔਰ ਤਰੀਕਾ ਕਰ ਲਓ, ਤੁਸੀਂ ਦੇਹ ਦੀਆਂ ਬੰਧਨਾਂ ਤੋਂ ਕਦੇ ਆਜ਼ਾਦ ਨਹੀਂ ਹੋ ਸਕੋਗੇ। ਸੋ ਅਸੀਂ ਗੁਰਮੁਖਾਂ ਕੋਲ ਜਾ ਕੇ ਉਸ ਸ਼ਬਦ ਦੇ ਨਾਲ ਖਿਆਲ ਜੋੜਨਾ ਹੈ, ਉਸ ਨਾਮ ਦੇ ਨਾਲ ਖਿਆਲ ਜੋੜਨਾ ਹੈ। ਗੁਰਮੁਖਾਂ ਨੇ ਘੋਲ ਕੇ ਸਾਡੇ ਅੰਦਰ ਕੁਝ ਨਹੀਂ ਪਾਉਣਾ। ਉਹ ਦੌਲਤ ਸਾਡੇ ਅੰਦਰ ਸਾਡੀ ਹੀ ਖਾਤਰ ਪਰਮਾਤਮਾ ਨੇ ਰੱਖੀ ਹੋਈ ਹੈ। ਉਹਨਾਂ ਨੇ ਇਸ਼ਾਰਾ ਕਰਨਾ ਹੈ, ਤਰੀਕਾ ਦੱਸਣਾ ਹੈ, ਕਿਸ ਤਰ੍ਹਾਂ ਅਸੀਂ ਖਿਆਲ ਨੂੰ ਅੰਦਰੋਂ ਸ਼ਬਦ ਦੇ ਨਾਲ ਜੋੜਨਾ ਹੈ, ਨਾਮ ਦੇ ਨਾਲ ਜੋੜਨਾ ਹੈ। ਸ਼ਬਦ ਔਰ ਨਾਮ ਦੇ ਮੁਤਲਕ ਮੈਂ ਰੋਜ਼ ਅਰਜ਼ ਕਰਦਾ ਹਾਂ, ਸ਼ਬਦ ਜਾਂ ਨਾਮ ਦੋ ਕਿਸਮ ਦਾ ਹੈ। ਇੱਕ ਵਰਣਾਤਮਿਕ ਸ਼ਬਦ ਹਨ, ਇੱਕ ਤੁਨਾਤਮਿਕ ਸ਼ਬਦ ਹੈ। ਵਰਣਾਤਮਿਕ ਸ਼ਬਦ ਉਹ ਹਨ ਜਿਹੜੇ ਆਪੋ ਆਪਣੇ ਪਿਆਰ ਵਿੱਚ ਆ ਕੇ ਆਪਾਂ ਮਾਲਕ ਦੇ ਨਾਮ ਰੱਖੇ ਹੋਏ ਹਨ। ਅੱਲਾ, ਵਾਹਿਗੁਰੂ, ਹਰੀ ਓਮ ਜਾਂ ਰਾਧਾ ਸਵਾਮੀ, ਪਰਮਾਤਮਾ, ਪਰਮੇਸ਼ਵਰ ਵਗੈਰਾ, ਇਹ ਜਿਤਨੇ ਵੀ ਅਸੀਂ ਪਿਆਰ ਵਿੱਚ ਆ ਕੇ ਮਾਲਕ ਦੇ ਨਾਮ ਰੱਖੇ ਹਨ, ਇਹ ਸਭ ਵਰਣਾਤਮਿਕ ਸ਼ਬਦ ਹਨ। ਗੁਰੂ ਨਾਨਕ ਸਾਹਿਬ ਇਹਨਾਂ ਨੂੰ ਅੱਖਰੀ ਸ਼ਬਦ ਕਹਿੰਦੇ ਹਨ, ਕਿਉਂਕਿ ਲਿਖਣ ਵਿੱਚ ਆ ਜਾਂਦੇ ਹਨ, ਪੜ੍ਹਨ ਵਿੱਚ ਆ ਜਾਂਦੇ ਹਨ, ਬੋਲਣ ਵਿੱਚ ਆ ਜਾਂਦੇ ਹਨ। ਕਿਤਨੇ ਆਪਣੇ ਮੁਲਕ ਹਨ, ਕਿਤਨੀਆਂ ਆਪਣੀਆਂ ਜ਼ਬਾਨਾਂ ਹਨ, ਇੱਕ ਇੱਕ ਜ਼ਬਾਨ ਦੇ ਅੰਦਰ ਕਿਤਨੇ ਕਿਤਨੇ ਲਫ਼ਜ਼ਾਂ ਨਾਲ ਮਾਲਕ ਨੂੰ ਯਾਦ ਕਰਦੇ ਹਾਂ। ਮਾਤਾ ਆਪਣੇ ਪਿਆਰ ਵਿੱਚ ਆ ਕੇ ਬੱਚੇ ਨੂੰ ਕਈ ਲਫ਼ਜ਼ਾਂ ਨਾਲ ਯਾਦ ਕਰਦੀ ਹੈ, ਲੇਕਿਨ ਮਾਤਾ ਦਾ ਜਿਹੜਾ ਬੱਚੇ ਨਾਲ ਰਿਸ਼ਤਾ ਹੈ ਉਹ ਕੋਈ ਲਫ਼ਜ਼ਾਂ ਦਾ ਰਿਸ਼ਤਾ ਨਹੀਂ ਹੁੰਦਾ, ਭਗਤੀ ਔਰ ਪਿਆਰ ਦਾ ਰਿਸ਼ਤਾ ਹੁੰਦਾ ਹੈ। ਮਾਤਾ ਕਿਸੇ ਲਫ਼ਜ਼ ਨਾਲ ਬੱਚੇ ਨੂੰ ਯਾਦ ਕਰ ਸਕਦੀ ਹੈ। ਆਤਮਾ ਔਰ ਪਰਮਾਤਮਾ ਦਾ ਜਿਹੜਾ ਰਿਸ਼ਤਾ ਹੈ ਕੋਈ ਲਫ਼ਜ਼ਾਂ ਦਾ ਰਿਸ਼ਤਾ ਨਹੀਂ ਹੈ, ਭਗਤੀ ਔਰ ਪਿਆਰ ਦਾ ਰਿਸ਼ਤਾ ਹੈ। ਅਸੀਂ ਕਿਸੇ ਲਫ਼ਜ਼ ਨਾਲ ਉਸ ਪਰਮਾਤਮਾ ਨੂੰ ਯਾਦ ਕਰ ਸਕਦੇ ਹਾਂ। ਸੋ ਉਹ ਜਿਹੜਾ ਪਿਆਰ ਹੈ ਉਹਨੂੰ ਮਹਾਤਮਾ ਤੁਨਾਤਮਿਕ ਨਾਮ ਕਹਿੰਦੇ ਹਨ। ਗੁਰੂ ਘਰ ਨੇ ਸੱਚਾ ਨਾਮ ਕਹਿ ਕੇ ਯਾਦ ਕੀਤਾ ਹੈ, ਜਿਹੜਾ ਨਾ ਲਿਖਣ ਵਿੱਚ ਆਉਂਦਾ ਹੈ, ਨਾ ਪੜ੍ਹਨ ਵਿੱਚ ਆਉਂਦਾ ਹੈ, ਨਾ ਬੋਲਣ ਵਿੱਚ ਆਉਂਦਾ ਹੈ, ਜਿਸ ਨੂੰ ਹਜ਼ੂਰ ਮਹਾਰਾਜ ਜੀ ਅਨਰਿਟਨ ਲਾ, ਅਨਸਪੋਕਨ ਲੈਂਗੁਏਜ ਕਹਿ ਕੇ ਸਮਝਾਇਆ ਕਰਦੇ ਸਨ। ਕ੍ਰਾਈਸਟ ਨੇ ਕਿਹਾ ਸੀ, ਹੈਵਿੰਗ ਆਈਜ਼ ਯੇ ਸੀ ਨਾਟ, ਹੈਵਿੰਗ ਈਅਰ ਯੇ ਹੀਅਰ ਨਾਟ। ਅੱਖਾਂ ਹੋਣ ਦੇ ਬਾਵਜੂਦ ਤੁਸੀਂ ਦੇਖ ਨਹੀਂ ਸਕਦੇ, ਕੰਨ ਹੋਣ ਦੇ ਬਾਵਜੂਦ ਤੁਸੀਂ ਸੁਣ ਨਹੀਂ ਸਕਦੇ। ਗੁਰੂ ਨਾਨਕ ਸਾਹਿਬ ਕਹਿੰਦੇ, ਅੱਖਾਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤਿਉਂ ਖਸਮੇ ਮਿਲਣਾ। ਤੁਸੀਂ ਉਸ ਪਰਮਾਤਮਾ ਨੂੰ ਕਿਸ ਤਰ੍ਹਾਂ ਮਿਲੋਗੇ? ਉਸ ਪਰਮਾਤਮਾ ਨੂੰ, ਉਸ ਹੁਕਮ ਨੂੰ ਪਕੜ ਕੇ ਪਰਮਾਤਮਾ ਨੂੰ ਮਿਲੋਗੇ, ਜਿਸ ਸ਼ਬਦ ਨੂੰ ਨਾ ਤਾਂ ਤੁਹਾਡੀਆਂ ਕਦੇ ਅੱਖਾਂ ਦੇਖ ਸਕਦੀਆਂ ਹਨ, ਨਾ ਤੁਹਾਡੀ ਕਦੇ ਜ਼ੁਬਾਨ ਬਿਆਨ ਕਰ ਸਕਦੀ ਹੈ, ਨਾ ਤੁਹਾਡੇ ਕਦੇ ਕੰਨ ਸੁਣ ਸਕਦੇ ਹਨ, ਨਾ ਹੱਥ ਲੈ ਕੇ ਪਹੁੰਚ ਸਕਦੇ ਹਨ, ਨਾ ਪੈਰ ਲੈ ਕੇ ਪਹੁੰਚ ਸਕਦੇ ਹਨ। ਜਿਹੜੀ ਚੀਜ਼ ਲਿਖਣ ਵਿੱਚ ਨਹੀਂ ਆਉਂਦੀ, ਪੜ੍ਹਨ ਵਿੱਚ ਨਹੀਂ ਆਉਂਦੀ, ਬੋਲਣ ਵਿੱਚ ਨਹੀਂ ਆਉਂਦੀ, ਜਿਸ ਦੀ ਕੋਈ ਹਿਸਟਰੀ ਟੇਸਟ ਨਹੀਂ ਕਰ ਸਕਦਾ, ਕੋਈ ਮਿਆਦ ਮੁਕਰਰ ਨਹੀਂ ਕਰ ਸਕਦਾ, ਜਿਸ ਨੂੰ ਅਸੀਂ ਜੀਂਦੇ ਜੀ ਮਰ ਕੇ ਹਾਸਲ ਕਰਨਾ ਹੈ। ਜੀਂਦੇ ਜੀ ਮਰਨ ਦਾ ਮਤਲਬ ਕਿ ਜਿਸ ਨੂੰ ਨਵਾਂ ਦੁਆਰਿਆਂ ਤੋਂ ਖਿਆਲ ਸਮੇਟ ਕੇ ਅੱਖਾਂ ਪਿੱਛੇ ਲਿਆ ਕੇ ਹਾਸਲ ਕਰਨਾ ਹੈ। ਇਹਨੂੰ ਜੀਵਤ ਮਰਨਾ ਆਮ ਸੰਤਾਂ ਮਹਾਤਮਾ ਨੇ ਕਿਹਾ ਹੈ ਕਿ ਜਦੋਂ ਵੀ ਕਿਸੇ ਨੂੰ ਮੌਤ ਆਉਂਦੀ ਹੈ, ਪਹਿਲਾਂ ਉਹਦੇ ਪੈਰ ਠੰਡੇ ਹੋ ਜਾਂਦੇ ਹਨ, ਫਿਰ ਲੱਤਾਂ ਧੜ ਠੰਡਾ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹਦੇ ਅੰਦਰ ਆਤਮਾ ਵੀ ਹੁੰਦੀ ਹੈ, ਉਹਨੂੰ ਆਪਣੇ ਆਪ ਦੀ ਹੋਸ਼ ਵੀ ਹੁੰਦੀ ਹੈ। ਜਦੋਂ ਉਸ ਦੀ ਆਤਮਾ ਸਿਮਟ ਕੇ ਅੱਖਾਂ ਤੱਕ ਆ ਜਾਂਦੀ ਹੈ, ਅਸੀਂ ਉਹ ਸਾਡੇ ਸਰੀਰ ਨੂੰ ਛੱਡ ਕੇ ਇੱਕ ਤਰਫ ਹੋ ਜਾਂਦੀ ਹੈ। ਅਸੀਂ ਕਹਿੰਦੇ ਹਾਂ ਉਹ ਗੁਜ਼ਰ ਗਿਆ। ਸੋ ਇਸੇ ਪ੍ਰੋਸੈਸ ਔਰ ਤਰੀਕੇ ਦੇ ਨਾਲ ਅਸੀਂ ਖਿਆਲ ਨੂੰ ਸ਼ਬਦ ਦੇ ਨਾਲ ਜੋੜਨਾ ਹੈ। ਅਸੀਂ ਸਿਮਰਨ ਔਰ ਧਿਆਨ ਦੇ ਜਰੀਏ ਅੱਗੇ ਅਰਜ਼ ਕਰਾਂਗਾ, ਨਵਾਂ ਦੁਆਰਿਆਂ ਚੋਂ ਖਿਆਲ ਕੱਢ ਕੇ ਅੱਖਾਂ ਪਿੱਛੇ ਲਿਆਉਣਾ ਹੈ। ਫਿਰ ਅਸੀਂ ਉਸ ਸ਼ਬਦ ਦੀ ਲੱਜ਼ਤ ਹਾਸਲ ਕਰ ਸਕਦੇ ਹਾਂ, ਨਾਮ ਦੀ ਲੱਜ਼ਤ ਹਾਸਲ ਕਰ ਸਕਦੇ ਹਾਂ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਕਾਇਆ ਅੰਦਰ ਵਸਤ ਸੰਖਾਂ, ਗੁਰਮੁਖ ਸਾਚ ਮਿਲੇ ਤਾਂ ਵੇਖਾਂ। ਇਹ ਜਿਹੜਾ ਸਾਡਾ ਸਰੀਰ ਹੈ ਕੇਵਲ ਹੱਡ ਚਾਂ ਮਾਸ ਦਾ ਹੀ ਬਣਿਆ ਹੋ ਨਹੀਂ ਹੈ, 5-6 ਫੁੱਟ ਲੰਬਾ ਮਿੱਟੀ ਦਾ ਪੁਤਲਾ ਹੀ ਨਹੀਂ ਹੈ। ਇਸ ਦੇ ਅੰਦਰ ਬੇਸ਼ੁਮਾਰ ਪਰਮਾਤਮਾ ਨੇ ਭੰਡਾਰ ਰੱਖੇ ਹੋਏ ਹਨ, ਵਸਤੂ ਰੱਖੀਆਂ ਹੋਈਆਂ ਹਨ। ਇੱਥੋਂ ਤੱਕ ਖੁਦ ਸਰੀਰ ਦੇ ਅੰਦਰ ਬੈਠ ਗਿਆ ਹੈ ਔਰ ਆਪਣੇ ਮਿਲਣ ਦਾ ਰਸਤਾ ਵੀ ਸਾਡੇ ਅੰਦਰ ਰੱਖ ਲਿਆ ਹੈ ਔਰ ਉਸ ਦਾ ਭੇਦ ਗੁਰਮੁਖਾਂ ਦੇ ਹਵਾਲੇ ਕਰ ਦਿੱਤਾ ਹੈ, ਸਾਧੂ ਸੰਤਾਂ ਮਹਾਤਮਾ ਦੇ ਹਵਾਲੇ ਕਰ ਦਿੱਤਾ ਹੈ। ਕੋਈ ਸੱਚਾ ਭਗਤ ਔਰ ਪਿਆਰਾ ਮਿਲ ਜਾਵੇ ਤਾਂ ਇਹਨਾਂ ਗੱਲਾਂ ਦੀ ਸਮਝ ਆਉਂਦੀ ਹੈ। ਉਹ ਕੀ ਸਮਝਾਉਂਦੇ ਹਨ? 9 ਦਰਵਾਜ਼ੇ ਉਹ ਸਮਝਾਉਂਦੇ ਹਨ ਕਿ
कि 10वें मुक्ता, 9 दरवाजे 10वां मुक्ता। अखां तो नीचे नीचे इंद्रियां दे भोग हैं, विषयां वकारां शराबां कबाबां ਦੀਆਂ ਲਸਤਾਂ ਹਨ। ਮੁਕਤੀ ਨਹੀਂ ਹੈ। ਜਿਹੜਾ ਘਰ ਦਾ ਦਰਵਾਜ਼ਾ ਹੈ ਉਹ ਅੱਖਾਂ ਦੇ ਪਿੱਛੇ ਹੈ। ਉਹਦੀ ਨਿਸ਼ਾਨੀ ਕੀ ਹੈ? ਅਨਹਦ ਸ਼ਬਦ ਵਜਾਵਣਿਆ। ਉਸ ਘਰ ਦੇ ਦਰਵਾਜ਼ੇ ਤੇ ਅਨਹਦ ਸ਼ਬਦ ਤੁਨਕਾਰਾਂ ਦੇ ਰਿਹਾ ਹੈ। ਜਿਤਨਾ ਚਿਰ ਕਿਸੇ ਨੂੰ ਘਰ ਦਾ ਦਰਵਾਜ਼ਾ ਨਾ ਮਿਲੇ ਉਹ ਘਰ ਦੇ ਅੰਦਰ ਕਿਸ ਤਰ੍ਹਾਂ ਦਾਖਲ ਹੋ ਸਕੇਗਾ? ਜਿਹਨੇ ਕਿਲੇ ਅੰਦਰ ਜਾਣਾ ਹੈ ਉਹਨੂੰ ਕਿਲੇ ਦੇ ਦਰਵਾਜ਼ੇ ਦੀ ਖੋਜ ਕਰਨੀ ਪੈਂਦੀ ਹੈ ਤਾਂ ਕਿ ਦਰਵਾਜ਼ਾ ਖੁੱਲੇ ਤਾਂ ਮੈਂ ਕਿਲੇ ਦੇ ਅੰਦਰ ਜਾ ਸਕਾਂ। ਅਸੀਂ ਆਪਣੇ ਅਸਲੀ ਘਰ ਪਹੁੰਚਣਾ ਹੈ ਜਿੱਥੇ ਪਰਮਾਤਮਾ ਰਹਿੰਦਾ ਹੈ। ਉਹਦਾ ਗੁਰੂ ਸਾਹਿਬ ਮਹਾਤਮਾ ਕਹਿੰਦੇ ਦਰਵਾਜ਼ਾ ਅੱਖਾਂ ਦੇ ਪਿੱਛੇ ਲੱਗਾ ਹੋਇਆ ਹੈ। ਸੋ ਇਸ ਦਰਵਾਜ਼ੇ ਨੂੰ ਖੋਲ੍ਹਣਾ ਹੈ। ਕ੍ਰਾਈਸਟ ਨੇ ਕਿਹਾ ਸੀ ਨੌਕ ਇਟ ਸ਼ੈਲ ਓਪਨ, ਸੀਕ ਯੇ ਸ਼ੈਲ ਫਾਈਂਡ। ਘਰ ਦੇ ਦਰਵਾਜ਼ੇ ਨੂੰ ਅੱਛੀ ਤਰ੍ਹਾਂ ਨੌਕ ਕਰੋ ਤਾਂ ਕਿ ਤੁਹਾਡਾ ਦਰਵਾਜ਼ਾ ਖੁੱਲ੍ਹ ਜਾਵੇ। ਨੌਕ ਕਰਨਾ ਕੀ? ਸਿਮਰਨ ਔਰ ਧਿਆਨ ਦੇ ਜ਼ਰੀਏ ਬਾਰ-ਬਾਰ ਅੱਖਾਂ ਪਿੱਛੇ ਖਿਆਲ ਇਕੱਠਾ ਕਰੋ ਤਾਂ ਕਿ ਤੁਹਾਡਾ ਘਰ ਦਾ ਦਰਵਾਜ਼ਾ ਖੁੱਲ੍ਹ ਜਾਵੇ। ਉਹ ਫੈਕਲਟੀ ਟੂ ਸੀ, ਫੈਕਲਟੀ ਟੂ ਹੀਅਰ ਤੁਹਾਡੀ ਖੁੱਲ੍ਹ ਜਾਵੇ। ਉਹ ਥਰਡ ਆਈ, ਸਿੰਗਲ ਆਈ ਤੁਹਾਡੀ ਖੁੱਲ੍ਹ ਜਾਵੇ। ਔਰ ਸੀਕ ਯੇ ਸ਼ੈਲ ਫਾਈਂਡ, ਫਿਰ ਤੁਹਾਨੂੰ ਘਰ ਦਾ ਜਾਣ ਦਾ ਰਸਤਾ ਮਿਲੇਗਾ। ਉਸ ਰਸਤੇ ਤੇ ਰੂਹਾਨੀ ਸਫ਼ਰ ਕਰੋ ਤਾਂ ਤੁਸੀਂ ਆਪਣੇ ਮੰਜ਼ਿਲੇ ਮਕਸੂਦ ਤੇ ਪਹੁੰਚ ਸਕਦੇ ਹੋ। ਸੋ ਉਸ ਚੀਜ਼ ਦਾ ਇੱਥੇ ਗੁਰੂ ਸਾਹਿਬ ਜ਼ਿਕਰ ਕਰਦੇ ਹਨ, ਸਵਾਮੀ ਜੀ ਜ਼ਿਕਰ ਕਰਦੇ ਹਨ ਕਿ ਉਹ ਜਿਹੜਾ ਸ਼ਬਦ ਹੈ ਉਹ ਅੱਖਾਂ ਤੋਂ ਨੀਚੇ ਨੀਚੇ ਵਰਣਾਤਮਕ ਸ਼ਬਦ ਰਹਿ ਜਾਂਦੇ ਹਨ। ਉਹ ਜਿਹੜਾ ਸੱਚਾ ਸ਼ਬਦ, ਸੱਚਾ ਨਾਮ, ਉਹ ਤਾਂ ਅੱਖਾਂ ਦੇ ਪਿੱਛੇ ਹੈ। ਇਸ ਵਾਸਤੇ ਇਹਨੂੰ ਮਹਾਤਮਾ ਜੀਵਤ ਮਰਨਾ ਕਹਿੰਦੇ ਹਨ। ਸੋ ਅਸੀਂ ਉਸ ਸ਼ਬਦ ਦੀ ਅੰਦਰੋਂ ਲਜ਼ਤ ਲੈਣੀ ਹੈ, ਉਸ ਨਾਮ ਦੀ ਅੰਦਰੋਂ ਲਜ਼ਤ ਲੈਣੀ ਹੈ। ਮੈਂ ਖੋਲ ਕੇ ਅਰਜ਼ ਕਰ ਚੁੱਕਾ ਹਾਂ, ਉਹਦੇ ਅੰਦਰ ਆਵਾਜ਼ ਵੀ ਹੈ, ਧੁਨੀ ਵੀ ਹੈ, ਉਹਦੇ ਅੰਦਰ ਜੋਤੀ ਵੀ ਹੈ, ਉਹਦੇ ਅੰਦਰ ਪ੍ਰਕਾਸ਼ ਵੀ ਹੈ। ਸੋ ਜਿਸ ਸ਼ਬਦ ਔਰ ਨਾਮ ਦੀ ਮਹਾਤਮਾ ਮਹਿਮਾ ਕਰਦੇ ਹਨ ਉਹ ਲਿਖਣ ਪੜ੍ਹਨ ਬੋਲਣ ਵਿੱਚ ਤਾਂ ਕੀ ਆਉਣਾ ਹੈ? ਉਹਦੇ ਅੰਦਰ ਆਵਾਜ਼ ਤੁਨਕਾਰ ਧੁਨਾਂ ਵੀ ਉੱਠਣ ਲੱਗੀਆਂ ਹੋਈਆਂ ਹਨ। ਉਹਦੇ ਅੰਦਰ ਜੋਤੀ ਵੀ ਹੈ, ਉਹਦੇ ਅੰਦਰ ਪ੍ਰਕਾਸ਼ ਵੀ ਹੈ। ਗ੍ਰੰਥਾਂ, ਪੋਥੀਆਂ, ਵੇਦਾਂ, ਸ਼ਾਸਤਰਾਂ ਵਿੱਚ ਮਹਾਤਮਾ ਉਸ ਦੀ ਮਹਿਮਾ ਕਰਦੇ ਹਨ। ਸਤਸੰਗ ਵਿੱਚ ਉਹਦਾ ਚਰਚਾ ਕੀਤਾ ਜਾਂਦਾ ਹੈ। ਲੇਕਿਨ ਉਹ ਜਿਹੜਾ ਸ਼ਬਦ ਹੈ ਉਹ ਤਾਂ ਸਾਡੇ ਸਰੀਰ ਦੇ ਅੰਦਰ ਹੈ, ਉਹ ਸਾਡੀ ਦੇਹ ਔਰ ਵਜੂਦ ਅੰਦਰ ਹੈ। ਗ੍ਰੰਥਾਂ, ਵੇਦਾਂ, ਸ਼ਾਸਤਰਾਂ, ਮੰਦਰਾਂ, ਮਸਜਿਦਾਂ, ਗੁਰਦੁਆਰਿਆਂ ਵਿੱਚ ਉਹਦਾ ਚਰਚਾ ਹੁੰਦਾ ਹੋਵੇਗਾ, ਕੀਰਤਨ ਹੁੰਦਾ ਹੋਵੇਗਾ, ਲੇਕਿਨ ਉਹ ਚੀਜ਼ ਉੱਥੋਂ ਨਹੀਂ ਮਿਲਦੀ, ਉਹ ਸਾਨੂੰ ਸਰੀਰ ਦੇ ਅੰਦਰੋਂ ਮਿਲਦੀ ਹੈ। ਇਸੇ ਵਾਸਤੇ ਭੀਖਾ ਜੀ ਨੇ ਕਿਹਾ ਸੀ ਭੀਖਾ ਭੂਖਾ ਕੋ ਨਹੀਂ, ਸਭ ਕੀ ਗਠੜੀ ਲਾਲ, ਗਿਲਾ ਖੋਲ ਨਾ ਜਾਣ ਸੀ ਤਾਂ ਪੈ ਕੰਗਾ। ਮਾਲਿਕ ਨੇ ਦੁਨੀਆ ਅੰਦਰ ਕਿਸੇ ਨੂੰ ਭੁੱਖਾ ਨਹੀਂ ਰੱਖਿਆ, ਸਭ ਦੇ ਅੰਦਰ ਨਾਮ ਰੂਪੀ ਦੌਲਤ ਰੱਖੀ ਹੋਈ ਹੈ। ਅੰਦਰ ਵੜਨ ਦਾ ਤਰੀਕਾ ਪਤਾ ਨਹੀਂ ਲੱਗਦਾ, ਤਾਂ ਕਰਕੇ ਕੰਗਾਲਾਂ ਵਾਂਗੂ ਦੁਨੀਆ ਅੰਦਰ ਠੋਕਰਾਂ ਖਾਂਦੇ ਫਿਰਦੇ ਹਾਂ। ਸੋ ਦੌਲਤ ਤਾਂ ਹਰ ਇੱਕ ਦੇ ਅੰਦਰ ਹੈ, ਅੰਦਰ ਵੜਨਾ ਕਿਸ ਤਰ੍ਹਾਂ ਹੈ ਇਹ ਗੁਰਮੁਖਾਂ ਤੋਂ ਪਤਾ ਲੱਗਦਾ ਹੈ, ਸਾਧੂ ਸੰਤਾਂ ਮਹਾਤਮਾ ਤੋਂ ਪਤਾ ਲੱਗਦਾ ਹੈ। ਇਸ ਵਾਸਤੇ ਸਵਾਮੀ ਜੀ ਮਹਾਰਾਜ ਕਹਿੰਦੇ ਹਨ ਕਿ ਐ ਮਨ, ਅਗਰ ਤੂੰ ਨਾਮ ਦੀ ਲਜ਼ਤ ਹਾਸਲ ਕਰਨਾ ਚਾਹੁੰਦਾ ਹੈ ਔਰ ਨਿਰਮਲ ਪਿਓਰ ਔਰ ਪਵਿੱਤਰ ਹੋਣਾ ਚਾਹੁੰਦਾ ਹੈ, ਆਪਣੇ ਵਾਪਸ ਬ੍ਰਹਮ ਤ੍ਰਿਕੁਟੀ ਟਿਕਾਣੇ ਪਹੁੰਚਣਾ ਚਾਹੁੰਦਾ ਹੈ ਤਾਂ ਗੁਰਮੁਖਾਂ ਦਾ ਪੱਲਾ ਪਕੜ ਲਾ, ਗੁਰਮੁਖਾਂ ਦੀ ਸੰਗਤ ਔਰ ਸੋਬਤ ਵਿੱਚ ਆ ਜਾ। ਚਲੋ ਗੁਰੂ ਕੀ ਲਾਰ ਦੀ, ਤੂੰ ਪਾਵੇਂ ਅਜਰ ਨਿਵਾਸ, ਗਉ ਸਰਨ ਕੋਈ ਸਾਧਰੀ, ਜੋ ਮਿਲੇ ਸ਼ਬਦ ਘਰ ਬਾਸ। किस किस्म के महात्मा की खोज करनी है ਜਿਹੜੇ खुद शब्द और नाम की कमाई करते होन और साढ़े ख्याल ਨੂੰ शब्द और नाम ਦੇ ਨਾਲ ਜੋੜ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਪਵਿੱਤ ਪਾਵਨ ਸੇਜਨ ਸਾਚੇ ਇੱਕ ਸ਼ਬਦ ਲਿਵ ਲਾਈ। ਜਿਹੜੇ ਸਾਰੇ ਦੁਨੀਆ ਚੋਂ ਮੋਹ ਔਰ ਪਿਆਰ ਕੱਢ ਕੇ ਇੱਕ ਸ਼ਬਦ ਦੇ ਨਾਲ ਖਿਆਲ ਜੋੜਦੇ ਹਨ, ਖੁਦ ਵੀ ਪਿਓਰ ਔਰ ਪਵਿੱਤਰ ਹੋ ਜਾਂਦੇ ਹਨ। ਸਾਡੇ ਖਿਆਲ ਨੂੰ ਵੀ ਉਸ ਸ਼ਬਦ ਦੇ ਨਾਲ ਜੋੜ ਕੇ ਸਾਨੂੰ ਵੀ ਹਮੇਸ਼ਾ ਵਾਸਤੇ ਪਿਓਰ ਔਰ ਪਵਿੱਤਰ ਕਰ ਦਿੰਦੇ ਹਨ। ਗੁਰੂ ਸਾਹਿਬ ਕਹਿੰਦੇ ਮੁਕਤਾ ਸੇਵੇ, ਮੁਕਤਾ ਹੋਵੇ, ਹਉਮੈ ਮਮਤਾ ਸ਼ਬਦੇ ਖੋਵੇ।
ਜਿਹੜੇ ਹਉਮੈ ਔਰ ਮਮਤਾ ਨੂੰ ਸ਼ਬਦ ਦੀ ਕਮਾਈ ਕਰਕੇ ਆਪਣੇ ਅੰਦਰੋਂ ਕੱਢ ਲੈਂਦੇ ਹਨ, ਉਹ ਮੁਕਤੀ ਹਾਸਲ ਕਰ ਲੈਂਦੇ ਹਨ। ਜਦੋਂ ਅਸੀਂ ਉਹਨਾਂ ਦੀ ਸੰਗਤ ਔਰ ਸੋਬਤ ਵਿੱਚ ਜਾਂਦੇ ਹਾਂ, ਉਹ ਸਾਡੇ ਵੀ ਖਿਆਲ ਨੂੰ ਉਸੇ ਸ਼ਬਦ ਦੇ ਨਾਲ ਜੋੜ ਕੇ ਸਾਡੇ ਅੰਦਰੋਂ ਵੀ ਹਉਮੈ ਮਮਤਾ ਦੂਰ ਕਰ ਦਿੰਦੇ ਹਨ। ਉਹ ਸਾਨੂੰ ਵੀ ਆਪਣੇ ਵਰਗਾ ਮੁਕਤਾ ਬਣਾ ਲੈਂਦੇ ਹਨ। ਇਸ ਵਾਸਤੇ ਗੁਰੂ ਸਾਹਿਬ ਕਹਿੰਦੇ ਸ਼ਬਦ ਅਭਿਆਸੀ, ਸ਼ਬਦ ਸਰੂਪੀ ਸ਼ਬਦ ਅਭਿਆਸੀ ਮਹਾਤਮਾ ਦੀ ਖੋਜ ਕਰਨੀ ਹੈ ਔਰ ਉਹਨਾਂ ਦੀ ਸ਼ਰਨ ਹਾਸਲ ਕਰਨੀ ਹੈ ਕਿ ਮਨ ਦੀ ਮਤ ਛੱਡ ਕੇ ਉਹਨਾਂ ਦੇ ਦੱਸੇ ਹੋਏ ਉਪਦੇਸ਼ ਉੱਤੇ ਚੱਲਣਾ ਹੈ। ਇਸੇ ਵਾਸਤੇ ਸਵਾਮੀ ਜੀ ਨੇ ਕਿਹਾ ਸੀ, ਸਤਿਗੁਰ ਸ਼ਰਨ ਗਹੋ ਮੇਰੇ ਪਿਆਰੇ, ਕਰਮ ਜੁਗਾਤ ਚੁਕਾਏ। ਜਿਤਨਾ ਚਿਰ ਕਰਮਾਂ ਦਾ ਹਿਸਾਬ ਕਿਤਾਬ ਖਤਮ ਨਹੀਂ ਹੁੰਦਾ, ਅਸੀਂ ਕਾਲ ਦੇ ਦਾਇਰੇ ਚੋਂ ਕਦੇ ਬਾਹਰ ਨਹੀਂ ਜਾ ਸਕਦੇ। ਕਰਮਾਂ ਦਾ ਹਿਸਾਬ ਕਿਤਾਬ ਖਤਮ ਕਰਨ ਵਾਸਤੇ ਸਾਨੂੰ ਸਤਿਗੁਰਾਂ ਦੀ ਸ਼ਰਨ ਹਾਸਲ ਕਰਨੀ ਪੈਂਦੀ ਹੈ। ਆਪਣੇ ਆਪ ਨੂੰ ਅਨਕੰਡੀਸ਼ਨਲੀ ਉਹਨਾਂ ਦੇ ਸਪੁਰਦ ਕਰਨਾ ਪੈਂਦਾ ਹੈ। ਜਿਸ ਰਸਤੇ ਤੇ ਚਲਾਉਂਦੇ ਹਨ, ਉਸੇ ਰਸਤੇ ਤੇ ਚੱਲਣਾ ਪੈਂਦਾ ਹੈ। ਇਹੋ ਗੁਰੂ ਘਰ ਨੇ ਸਮਝਾਇਆ ਸੀ, ਦਰਸ਼ਨ ਭੇਟ ਪਾਪ ਸਭ ਨਾਸ਼ੇ, ਹਰਸੇ ਦਿਓ ਮਲਾਈ। ਅਸੀਂ ਗੁਰਮੁਖਾਂ ਨੂੰ ਆਪਣੇ ਆਪ ਨੂੰ ਗੁਰਮੁਖਾਂ ਦੇ ਹਵਾਲੇ ਕਰ ਦੇਣਾ ਹੈ ਤਾਂ ਕਿ ਸਾਡੇ ਪਾਪਾਂ ਦਾ ਹਿਸਾਬ ਕਿਤਾਬ ਖਤਮ ਹੋ ਜਾਵੇ, ਅਸੀਂ ਵਾਪਸ ਜਾ ਕੇ ਮਾਲਕ ਨਾਲ ਮਿਲ ਸਕੀਏ। ਇਸ ਵਾਸਤੇ ਇੱਥੇ ਸਵਾਮੀ ਜੀ ਕਹਿੰਦੇ ਗੁਰਮੁਖਾਂ ਕੋਲ ਜਾ ਕੇ ਉਹਨਾਂ ਦੇ ਦੱਸੇ ਹੋਏ ਉਪਦੇਸ਼ ਉੱਤੇ ਚੱਲਣਾ ਹੈ। ਮਨ ਦੇ ਮਗਰ ਲਾ ਕੇ ਮਾਲਕ ਦੀ ਭਗਤੀ ਨਹੀਂ ਕਰਨੀ, ਉਹਨਾਂ ਦੇ ਮਗਰ ਲਾ ਕੇ ਮਾਲਕ ਦੀ ਭਗਤੀ ਕਰਨੀ ਹੈ। ਮਨ ਬਾਹਰ ਮੁਖੀ ਕਰ ਦਿੰਦਾ ਹੈ, ਕਰਮ ਕਾਂਡ ਦੀ ਤਰਫ ਖਿੱਚ ਕੇ ਲੈ ਜਾਂਦਾ ਹੈ। ਗੁਰਮੁਖ ਹਮੇਸ਼ਾ ਸਾਡੇ ਖਿਆਲ ਨੂੰ ਅੰਦਰ ਸ਼ਬਦ ਦੇ ਨਾਲ ਜੋੜਦੇ ਹਨ, ਨਾਮ ਦੇ ਨਾਲ ਜੋੜਦੇ ਹਨ। ਗਹੁ ਸਰਨ ਕੋਈ ਸਾਧਰੀ, ਜੋ ਮਿਲੈ ਸ਼ਬਦ ਘਰ ਬਾਸ। ਤਨ ਪਿੰਜਰਾ ਇਹ ਕਾਲ ਕਾ, ਕਿਉਂ ਕਰੈ ਪਰਾਈ ਆਸ। ਹੁਣ ਸਵਾਮੀ ਜੀ ਸਾਡੇ ਸਰੀਰ ਦੀ ਤਰਫ ਆਉਂਦੇ ਹਨ ਕਿ ਕੋਈ ਜਿਤਨਾ ਵੀ ਸਾਡਾ ਦੁਨੀਆ ਨਾਲ ਅੱਜ ਸੰਬੰਧ, ਅੱਜ ਤਲਕ ਹੈ, ਸਾਡੇ ਸਰੀਰ ਦੇ ਕਾਰਨ ਹੈ। ਜਿਤਨਾ ਚਿਰ ਆਪਾਂ ਸਰੀਰ ਵਿੱਚ ਬੈਠੇ ਹਾਂ, ਪੁੱਤਰ ਧੀਆਂ, ਰਿਸ਼ਤੇਦਾਰ, ਯਾਰ ਦੋਸਤ, ਭੈਣ ਭਾਈ, ਮਾਤਾ ਪਿਤਾ, ਜਾਇਦਾਦਾਂ, ਕੌਮ, ਮਜ਼ਹਬ, ਮੁਲਕ ਸਭ ਸਾਨੂੰ ਆਪਣਾ ਨਜ਼ਰ ਆਉਂਦਾ ਹੈ। ਸਭ ਨੂੰ ਅਸੀਂ ਆਪਣਾ ਸਮਝੀ ਬੈਠੇ ਹਾਂ, ਆਪਣੀ ਕਮ ਸੇ ਕਮ ਬਣਾਉਣ ਦੀ ਕੋਸ਼ਿਸ਼ ਕਰਨ ਲੱਗੇ ਹੋਏ ਹਾਂ। ਜਦੋਂ ਸਰੀਰ ਦਾ ਸਾਥ ਛੁੱਟ ਜਾਂਦਾ ਹੈ, ਆਪਾਂ ਹਰ ਇੱਕ ਤੋਂ ਲਾ ਤਾਲੁਕ ਹੋ ਕੇ ਖੜੇ ਹੋ ਜਾਂਦੇ ਹਾਂ। ਸਵਾਮੀ ਜੀ ਕਹਿੰਦੇ ਜਿਸ ਸਰੀਰ ਕਾਰਨ ਤੁਸੀਂ ਇਸ ਰਚਨਾ ਦੇ ਸ਼ਕਲਾਂ ਔਰ ਪਦਾਰਥਾਂ ਨੂੰ ਆਪਣਾ ਸਮਝੀ ਬੈਠੇ ਹੋ, ਆਪਣੀ ਬਣਾਉਣ ਦੀ ਦਿਨ ਰਾਤ ਕੋਸ਼ਿਸ਼ ਵਿੱਚ ਲੱਗੇ ਹੋਏ ਹੋ, ਤੁਸੀਂ ਕਦੇ ਸੋਚ ਔਰ ਵਿਚਾਰ ਕੀਤੀ ਹੈ ਕਿ ਸਰੀਰ ਇਹ ਤੁਹਾਡਾ ਹੈ? ਇਹ ਤਾਂ ਕਾਲ ਦਾ ਪਿੰਜਰਾ ਹੈ, ਕਿਰਾਏ ਦਾ ਮਕਾਨ ਹੈ, ਪਰਾਇਆ ਮਕਾਨ ਹੈ। ਕਿਸੇ ਨੂੰ 60-70 ਸਾਲ ਵਾਸਤੇ ਮਿਲਿਆ ਹੈ, ਕਿਸੇ ਨੂੰ 80-90 ਸਾਲ ਵਾਸਤੇ ਮਿਲਿਆ ਹੈ। ਜਿਤਨੇ ਸਵਾਸ ਮਾਲਕ ਨੇ ਬਖਸ਼ੇ ਹਨ, ਭੁਗਤਣ ਤੋਂ ਬਾਅਦ ਹਰ ਇੱਕ ਨੇ ਦੇਹ ਨੂੰ ਇੱਥੇ ਹੀ ਛੱਡ ਜਾਣਾ ਹੈ। ਨਾ ਅਜੇ ਤੱਕ ਕਦੇ ਕਿਸੇ ਦੇ ਨਾਲ ਗਈ ਹੈ, ਨਾ ਕਦੇ ਜਾ ਸਕਦੀ ਹੈ। ਕਿਸੇ ਦੀ ਅਗਨੀ ਦੇ ਸਪੁਰਦ ਹੋ ਕੇ ਰਹਿ ਜਾਂਦੀ ਹੈ, ਕਿਸੇ ਦੀ ਮਿੱਟੀ ਦੇ ਸਪੁਰਦ ਹੋ ਕੇ ਰਹਿ ਜਾਂਦੀ ਹੈ। ਇਸ ਵਾਸਤੇ ਮਹਾਤਮਾ ਕਹਿੰਦੇ ਜਿਸ ਪਰਪਸ ਔਰ ਮਕਸਦ ਵਾਸਤੇ ਮਾਲਕ ਨੇ ਦੇਹ ਬਖਸ਼ੀ ਹੈ, ਕਦੇ ਉਸ ਦੇ ਮੁਤਲਕ ਵੀ ਸੋਚ ਔਰ ਵਿਚਾਰ ਕਰਿਆ ਕਰੋ। ਮਾਲਿਕ ਨੇ ਕਿਸ ਵਾਸਤੇ ਬਖਸ਼ੀ ਹੈ? ਆਪਣੇ ਭਗਤੀ ਵਾਸਤੇ ਬਖਸ਼ੀ ਹੈ, ਆਪਣੇ ਵਸਾਲ ਵਾਸਤੇ ਬਖਸ਼ੀ ਹੈ। ਜੋ ਕੁਝ ਵੀ ਅੱਖਾਂ ਨਾਲ ਦੇਖ ਰਹੇ ਹਾਂ, ਇਹ 84 ਦਾ ਬਹੁਤ ਬੜਾ ਸਾਰਾ ਜੇਲ੍ਹ ਖਾਨਾ ਹੈ। ਇਸ ਜੇਲ੍ਹ ਖਾਨੇ ਦੇ ਅੰਦਰੋਂ ਨਿਕਲਣ ਦਾ ਇੱਕ ਦਰਵਾਜ਼ਾ ਹੈ। ਉਹ ਕਿਹੜਾ ਦਰਵਾਜ਼ਾ ਹੈ? ਉਹ ਇਨਸਾਨ ਦਾ ਜਾਮਾ ਹੈ। ਉਹ ਇਸੇ ਵਾਸਤੇ ਮਾਲਕ ਦਿੰਦਾ ਹੈ ਕਿ ਇਹਦੇ ਅੰਦਰ ਬੈਠ ਕੇ ਉਪਾਅ ਕਰੋ, ਕੋਸ਼ਿਸ਼ ਕਰੋ ਕਿ ਤੁਹਾਡਾ ਦੇਹ ਦੀਆਂ ਬੰਧਨਾਂ ਤੋਂ ਛੁਟਕਾਰਾ ਹੋ ਜਾਵੇ। ਇਸੇ ਵਾਸਤੇ ਸਵਾਮੀ ਜੀ ਕਹਿੰਦੇ ਮਿਲੀ ਨਰ ਦੇ ਜੇ ਤੁਮਕੋ ਬਣਾਓ ਕਾਜ ਕੁਛ ਆਪਣਾ, ਦੇਹ ਔਰ ਗ੍ਰਹਿ ਸਭ ਝੂਠਾ ਜਾਣਿਓ ਰਹਿਣ ਕਾ ਸੁਪਨਾ। ਇਹ ਇਨਸਾਨ ਦਾ ਜਾਮਾ ਤੁਹਾਨੂੰ ਇਸ ਵਾਸਤੇ ਮਾਲਕ ਨੇ ਬਖਸ਼ਿਆ ਹੈ ਕਿ ਤੁਸੀਂ ਦੇਹ ਵਿੱਚ ਬੈਠ ਕੇ ਕੁਝ ਆਪਣਾ ਵੀ ਬਣਾ ਲਵੋ। ਸਾਰੀ ਉਮਰ ਪਰਾਏ ਕੰਮਾਂ ਕਾਜਾਂ ਵੀ ਦੁਨੀਆ ਦੇ ਧੰਦਿਆਂ ਵਿੱਚ ਹੀ ਨਾ ਫਸੇ ਰਹੋ। ਇਹ ਦੇਹ ਨੇ ਵੀ ਤੁਹਾਡਾ ਸਾਥ ਛੱਡ ਦੇਣਾ ਹੈ। ਅਗਰੇ ਜਾਇਦਾਦਾਂ, ਮਕਾਨਾਂ, ਹਵੇਲੀਆਂ ਨੇ ਵੀ ਤੁਹਾਡਾ ਸਾਥ ਛੱਡ ਦੇਣਾ ਹੈ। ਇਹ ਸਭ ਰਾਤ ਦੇ ਸੁਪਨ ਦੀ ਤਰ੍ਹਾਂ ਹੈ। ਸੁਪਨਾ 5-6 ਘੰਟੇ ਦਾ ਹੁੰਦਾ ਹੈ, ਜ਼ਿੰਦਗੀ 60-70-80 ਸਾਲ ਦੀ ਹੁੰਦੀ ਹੈ। ਸੁਪਨੇ ਅੰਦਰ ਪਤਾ ਨਹੀਂ ਲੱਗਦਾ ਇਹ ਸੁਪਨਾ ਹੈ, ਜਦੋਂ ਸੁੱਤੇ ਹੋਏ ਜਾਗਦੇ ਹਾਂ ਫਿਰ ਪਤਾ ਲੱਗਦਾ ਹੈ ਸੁਪਨਾ ਹੈ।
ਇਹ ਦੁਨੀਆ ਦਾ ਵੀ ਉਦੋਂ ਪਤਾ ਲੱਗੇਗਾ ਜਦੋਂ ਮੌਤ ਦੇ ਜੰਤੂ ਤੱਕ ਅੱਖਾਂ ਅੱਗੇ ਆ ਕੇ ਖੜੇ ਹੋ ਗਏ। ਹੈ ਸਾਰੀ ਉਮਰ ਇਸੇ ਤਰ੍ਹਾਂ ਹੀ ਗੁਜ਼ਰ ਗਈ, ਪਤਾ ਵੀ ਨਹੀਂ ਲੱਗਾ। ਸੋ ਇਹ ਵੀ ਇੱਕ ਸੁਪਨੇ ਦੀ ਤਰ੍ਹਾਂ ਹੈ। ਇਸ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਕਾਇਆ ਨਗਰ ਨਗਰ ਹੈ ਨੀਕੋ ਵੀ ਸੌਦਾ ਹਰ ਰਸ ਕੀਜੇ। ਤੁਹਾਡੀ ਦੇਹ ਬਹੁਤ ਹੀ ਖੂਬਸੂਰਤ ਸ਼ਹਿਰ ਹੈ, ਕਿਉਂਕਿ ਇਸ ਦੇ ਅੰਦਰ ਬੈਠ ਕੇ ਤੁਸੀਂ ਹਰੀ ਦਾ ਸੌਦਾ ਖਰੀਦ ਸਕਦੇ ਹੋ। ਜਿਹੜਾ ਸੌਦਾ ਅਸੀਂ ਬਹਿ ਕੇ ਖਰੀਦਣਾ ਹੈ, ਉਸ ਤਰਫ ਸਾਡਾ ਧਿਆਨ ਨਹੀਂ ਜਾਂਦਾ। ਵਿਸ਼ਿਆਂ ਵਕਾਰਾਂ, ਸ਼ਰਾਬਾਂ, ਕਬਾਬਾਂ, ਕੌਮਾਂ, ਮਸਮਾਂ, ਮੁਲਕਾਂ ਦੇ ਸਾਡੇ ਝਗੜਿਆਂ ਤੋਂ ਫੁਰਸਤ ਨਹੀਂ ਮਿਲਦੀ। ਇਸ ਵਾਸਤੇ ਸਵਾਮੀ ਜੀ ਕਹਿੰਦੇ, ਮੰਜ਼ਿਲੇ ਮਕਸੂਦ ਨੂੰ ਆਪਣੇ ਅੱਖਾਂ ਅੱਗੇ ਰੱਖੋ, ਡੈਸਟੀਨੇਸ਼ਨ ਦੀ ਖੋਜ ਕਰੋ, ਰੂਹਾਨੀ ਸਫ਼ਰ ਕਰੋ, ਤਾਂ ਕਿ ਤੁਸੀਂ ਆਪਣਾ ਸਫ਼ਰ ਤੈਅ ਕਰ ਸਕੋ। ਫਿਰ ਪਤਾ ਤੁਹਾਨੂੰ ਇਨਸਾਨ ਦਾ ਜਾਮਾ ਮਿਲੇ ਮਿਲੇ ਨਾ ਮਿਲੇ ਨਾ ਮਿਲੇ, ਕਿਸੇ ਐਸੀ ਜਗ੍ਹਾ ਜਨਮ ਹੋ ਜਾਵੇ ਜਿੱਥੇ ਭੁੱਲੇ ਭਟਕੇ ਵੀ ਅਸੀਂ मालिक के मतलब सोच नहीं सकते। इस घर से उस घर जाओ, तुनमें अब सख्त लगाओ। स्वामी जी कहते जितना चिर मालिक ने थानू शरीर के अंदर बैठने का मौका दिता है, थानू असली घर की खोज कर लेनी चाहिए है। असली घर जिथे परमात्मा रहिंदा है, किस तरह इस घर चो उस घर जाना है, शब्द नू पकड़ के, नाम नू पकड़ के। इस वास्ते महात्मा याद कराउंदे हन, इंसान दे जामे दा परपज यहो है कि असीं मालिक नाल वसाल कर सकीए। ये जिहड़ी देह है, ये जिहड़े जिस्म दे अंग हन, ये तां जींदे जी ही सानू खबरदार करी जांदे हन। तुहानू पता है कि अखां दी जोत कम होनी शुरू हो जाती है, गले चों सानू अच्छी तरह बलगम निकलनी शुरू हो जाती है, मूँह का स्वाद खत्म हो जाता है और याददाश्त खत्म हो जाती है। पेट साडा खाना हजम नहीं करता, लत्तां साडियां पहाड़ ने और साडा वजन नहीं सहारदियां, और सोटी दे बगैर किसी दे कंधे ते हथ कीते बगैर असीं चल नहीं सकते। मूँह ते चुरड़ियां पै जांदियां, लत्तां घसीट घसीट के आपां चलदे हां। ये कुदरत सानू खबरदार करदी है कि तुहाडा आखिरी वक्त तुरिया आ रहा है। जो कुछ थानू देह विच बैठ के करना चाहिए सी, उहनूं पूरा कर लवो, फिर थानू पछताउणा ना पवे। इसे वास्ते गुरु साहब ने कहा सी, इस पौड़ी ते जो नर जो के सवाए जाए दुख पाएगा। ये इंसान दा जामा सीढ़ी दा आखिरी डंडा है। कोशिश करोगे अपने मकान की छत ते चले जाओगे, अगर आखिरी सीढ़ी तो भी पैर फिसलेगा, सीधे नीचे आके गिरना पैंदा है। कबीर साहब कहते मानिश जन्म दुर्लभ है, मिले न बारंबार, जो फल पक पाओ गिरे फिर ना लागे डा। जिस तरह एक दफा फल दरख्त तो पक के जमीन ते गिर जावे, कितनी कोशिश करो दरख्त दे नाल जुड़ नहीं सकता। ये भी मौका एक दफा हथों निकल गया, ये भी मौका फिर बार बार नहीं मिलना। इस वास्ते महात्मा सानू खबरदार करते हैं कि इस मौके तो हर एक नू पूरा पूरा फायदा उठाना चाहिए है। तन पिंजरा ये काल का, क्यों करें पराई आस। दास इंद्री के भोग की, तेरे पड़ी गले में फांस। आप समझाते हैं असी हमेशा दसा इंद्रियां दे भोगां विच फसे रहंदे हां। पंज ज्ञान इंद्रियां हन, पंज कर्म इंद्रियां हन। ये जिहड़ा मन इंद्रियां दे भोगां विच फसिया होया है, ये असल दे अंदर असी अपने हत्थां दे नाल गल विच फंदा पाउण लगे होए हां। जदों गल कुटिया जाता है, फिर रोंदे हाँ, पिटदे हाँ, चीखते चिल्लाउंदे हाँ, किसी ने साडी दर्द उपकार और फरियाद नहीं सुननी। इस वास्ते स्वामी जी महाराज सानू खबरदार करते हैं कि तुसी अपने मन नूं इन्हां इंद्रियां दे भोगां चों कड्डो। किस तरह कड्डना है? सिमरन और ध्यान दे जरिए कड्डो, शब्द दे नाल जोड़ के रखो। क्योंकि सिमरन और ध्यान के जरिए ही साडा मन दुनिया अंदर फैलता है। सिमरन और ध्यान के जरिए ही असी वापस ख्याल नूं कढ के अखां पिछे ले आउणा है। और सिमरन असी गुरमुखां दे कहण दे मुताबिक करना है, ध्यान असी गुरमुखां दे स्वरूप दा करना है। जदों अखां पिछे ख्याल आ जाता है,
ਆਪਣੇ ਆਪ ਹੀ ਸਾਡਾ ਮਨ ਉਸ ਸ਼ਬਦ ਦੀ ਲਜ਼ਤ ਵਿੱਚ ਲੱਗ ਜਾਂਦਾ ਹੈ, ਨਾਮ ਦੀ ਲਜ਼ਤ ਵਿੱਚ ਲੱਗ ਜਾਂਦਾ ਹੈ। ਜੈਸੇ ਜੈਸੇ ਅੰਦਰੋਂ ਸ਼ਬਦ ਔਰ ਨਾਮ ਦੀ ਲਜ਼ਤ ਆਉਣੀ ਸ਼ੁਰੂ ਹੋ ਜਾਂਦੀ ਹੈ, ਵੈਸੇ ਵੈਸੇ ਮਨ ਆਪਣੇ ਆਪ ਹੀ ਇਹਨਾਂ ਇੰਦਰੀਆਂ ਦੇ ਭੋਗਾਂ, ਵਿਸ਼ਿਆਂ, ਵਕਾਰਾਂ, ਸ਼ਰਾਬਾਂ, ਕਬਾਬਾਂ ਚੋਂ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਗੁਰੂ ਸਾਹਿਬ ਕਹਿੰਦੇ, ਗੁਰ ਕਾ ਸ਼ਬਦ ਮਹਾਰਸ ਮੀਠਾ, ਬਿਨ ਚਾਖੇ ਸਾਧ ਨਾ ਆਏ। ਜਿਸ ਸ਼ਬਦ ਦੇ ਨਾਲ ਗੁਰਮੁਖ ਸਾਡੇ ਖਿਆਲ ਨੂੰ ਜੋੜਦੇ ਹਨ, ਉਸ ਨੂੰ ਮਹਾਰਸ ਕਹਿੰਦੇ ਹਨ ਕਿ ਜਿਸ ਮਠਾਸ ਨੂੰ ਕੋਈ ਬਿਆਨ ਹੀ ਨਹੀਂ ਕਰ ਸਕਦਾ। ਲੇਕਿਨ ਨਾਲ ਸਮਝਾਉਂਦੇ ਹਨ, ਉਹ ਚੱਖਣ ਨਾਲ ਤਲਕ ਲੱਗਦਾ ਹੈ, ਉਹ ਸਵਾਦ ਅੰਦਰੋਂ ਲੈਣ ਨਾਲ ਤਲਕ ਲੱਗਦਾ ਹੈ। ਉਹ ਲਿਖਣ, ਪੜ੍ਹਨ, ਬੋਲਣ ਦਾ ਮਜ਼ਮੂਨ ਨਹੀਂ ਹੈ, ਕੋਈ ਜ਼ਬਾਨ ਨਾਲ ਉਹਨੂੰ ਸਮਝਾ ਨਹੀਂ ਸਕਦਾ। ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ, ਹਰ ਹਰ ਨਾਮ ਅੰਮ੍ਰਿਤ ਰਸ ਮੀਠਾ। ਉਹ ਨਾਮ ਹੈ, ਉਹ ਅੰਮ੍ਰਿਤ ਹੈ, ਉਸ ਦੀ ਲਜ਼ਤ ਮਿੱਠੀ ਹੈ। ਮਿੱਠੀ ਇਸੇ ਵਾਸਤੇ ਕਹਿੰਦੇ ਹਨ, ਜਿਹੜੇ ਪੁੱਤਰਾਂ ਧੀਆਂ ਦੇ ਪਿਆਰ ਮਿੱਠੇ ਲੱਗਦੇ ਹਨ, ਕੌਮਾਂ ਮਸਬਾਂ ਮੁਲਕਾਂ ਦੇ ਝਗੜੇ ਮਿੱਠੇ ਲੱਗਦੇ ਹਨ, ਧਨ ਦੌਲਤ ਦੀ ਭਟਕਣਾ ਮਿੱਠੀ ਲੱਗਦੀ ਹੈ, ਫਿੱਕੀ ਲੱਗਣੀ ਸ਼ੁਰੂ ਹੋ ਜਾਵੇਗੀ। ਜਿਹਨੂੰ ਹੀਰੇ ਜਵਾਹਰਾਤ ਮਿਲ ਜਾਣਗੇ, ਉਹ ਕਿਉਂ ਕੌਡੀਆਂ ਮਗਲ ਦਰਬਦਰ ਠੋਕਰਾਂ ਖਾਂਦੇ ਹਨ। ਲੜਕੀਆਂ ਗੁੱਡੀਆਂ ਪਟੋਲਿਆਂ ਨਾਲ ਉਤਨਾ ਅਰਸਾ ਖੇਲਦੀਆਂ ਹਨ, ਜਿਤਨਾ ਚਿਰ ਉਹਨਾਂ ਦੀ ਸ਼ਾਦੀ ਨਹੀਂ ਹੁੰਦੀ। ਸੋ ਸ਼ਬਦ ਔਰ ਨਾਮ ਦੀ ਜਿਹੜੀ ਅਟੈਚਮੈਂਟ ਹੈ, ਆਟੋਮੈਟਿਕਲੀ ਸਾਨੂੰ ਦੁਨੀਆ ਦੀ ਤਰਫੋਂ ਡਿਟੈਚ ਕਰਨਾ ਸ਼ੁਰੂ ਕਰ ਦੇਵੇਗੀ। ਇਸ ਵਾਸਤੇ ਸਵਾਮੀ ਜੀ ਪਿਆਰ ਨਾਲ ਸਮਝਾਉਂਦੇ ਹਨ ਕਿ ਤੁਸੀਂ ਸਿਮਰਨ ਔਰ ਧਿਆਨ ਦੇ ਜ਼ਰੀਏ ਇਹਨਾਂ ਇੰਦਰੀਆਂ ਦੇ ਭੋਗਾਂ ਚੋਂ ਪਹਿਲਾਂ ਖਿਆਲ ਨੂੰ ਕੱਢੋ, ਸ਼ਬਦ ਦੇ ਨਾਲ ਜੋੜੋ, ਤਾਂ ਤੁਹਾਨੂੰ ਕਿਤੇ ਜਾ ਕੇ ਸੁੱਖ ਦੇ ਸਾਹ ਆਉਣੇ ਸ਼ੁਰੂ ਹੋਣੇ ਹਨ। दास इंद्री के भोग की तेरे पड़ी गले में फांस, नौ द्वारन में बंध रही, अब चैन नहीं क श्वास। ਆਪ ਸਮਝਾਉਂਦੇ ਹਨ ਕਿ ਜਿਤਨਾ ਅਰਸਾ ਸਾਡਾ ਮਨ ਅੱਖਾਂ ਪਿੱਛੋਂ ਉਤਰ ਕੇ ਇਹਨਾਂ ਨਵਾਂ ਦੁਆਰਿਆਂ ਦੇ ਜ਼ਰੀਏ ਸਾਰੀ ਰਚਨਾ ਦੇ ਅੰਦਰ ਫੈਲਿਆ ਹੋਇਆ ਹੈ, ਤੁਸੀਂ ਕਦੇ ਸੁੱਖ ਨਹੀਂ ਹਾਸਲ ਕਰ ਸਕਦੇ, ਕਦੇ ਤੁਸੀਂ ਸ਼ਾਂਤੀ ਪ੍ਰਾਪਤ ਨਹੀਂ ਕਰ ਸਕਦੇ। ਭਾਵੇਂ ਤੁਹਾਨੂੰ ਸਾਰੀ ਦੁਨੀਆ ਦਾ ਰਾਜ ਪਾਟ ਕਿਉਂ ਨਾ ਦੇ ਦਿੱਤਾ ਜਾਵੇਗਾ। ਮੈਂ ਸ਼ੁਰੂ ਦੇ ਅੰਦਰ ਬੜੀ ਅੱਛੀ ਤਰ੍ਹਾਂ ਖੋਲ ਕੇ ਅਰਜ਼ ਕਰਕੇ ਆਇਆ ਹਾਂ, ਕਿਉਂਕਿ ਇਹ ਇੰਦਰੀਆਂ ਦੇ ਭੋਗ ਜਿਹੜੇ ਹਨ, ਇਹ ਜਿਤਨੇ ਭੋਗਦੇ ਹਨ, ਇਹ ਸਾਨੂੰ ਭੋਗਣ ਲੱਗੇ ਹੋਏ ਹਨ, ਅਸੀਂ ਇਹਨਾਂ ਨੂੰ ਭੋਗਣ ਲੱਗੇ ਹੋਏ ਹਾਂ। ਇਹ ਜੋ ਵੀ ਥੋੜੇ ਬਹੁਤ ਸੁੱਖ ਨਜ਼ਰ ਆਉਂਦੇ ਹਨ, ਅਰਸਾ ਪਾ ਕੇ ਸਭ ਦੁੱਖਾਂ ਦੇ ਅੰਦਰ ਤਬਦੀਲ ਹੋਣੇ ਸ਼ੁਰੂ ਹੋ ਜਾਂਦੇ ਹਨ। ਇਸ ਵਾਸਤੇ ਸਵਾਮੀ ਜੀ ਪਿਆਰ ਨਾਲ ਸਮਝਾਉਂਦੇ ਹਨ, ਇਹਨਾਂ ਦੇ ਅੰਦਰ ਸੁੱਖ ਨਹੀਂ ਹਨ, ਇਹ ਸਭ ਟੈਂਪਰੇਰੀ ਸੁੱਖ ਨਜ਼ਰ ਆਉਂਦੇ ਹਨ। ਹਰ ਇੱਕ ਸੁੱਖ ਦੀ ਤਹਿ ਦੇ ਅੰਦਰ ਦੁੱਖ ਬੈਠਾ ਹੋਇਆ ਹੈ, ਚਿੰਤਾ ਬੈਠੀ ਹੋਈ ਹੈ, ਫਿਕਰ ਬੈਠਾ ਹੋਇਆ ਹੈ, ਭੈ ਬੈਠਾ ਹੋਇਆ ਹੈ। ਇਸ ਵਾਸਤੇ ਅਸੀਂ ਉਹ ਸੁੱਖ ਵੀ ਸਾਡੇ ਵਾਸਤੇ ਦੁੱਖ ਹੀ ਤਬਦੀਲ ਵਿੱਚ, ਉਹ ਸੁੱਖ ਵੀ ਸਾਡੇ ਵਾਸਤੇ ਦੁੱਖ ਦਾ ਰੂਪ ਅਖਤਿਆਰ ਕਰ ਲੈਂਦਾ ਹੈ। नौ द्वारन में बंध रही, अब चैन नहीं क श्वास। 10वीं खिड़की खोल रही, कर परम बिलास। ਫਰਮਾਉਂਦੇ ਹਨ, ਅਗਰ ਸੁੱਖ ਲੈਣਾ ਹੈ, ਜਿੰਨਾ ਚਿਰ 9 ਖਿੜਕੀਆਂ ਜਾਂ 9 ਦੁਆਰੇ ਜਿਹੜੇ ਬਾਹਰ ਦੀ ਤਰਫ ਖੁੱਲਦੇ ਹਨ, ਇਹ ਤੁਸੀਂ ਬੰਦ ਨਹੀਂ ਕਰੋਗੇ। ਇਹ ਦਰਵਾਜ਼ੇ ਖਿੜਕੀਆਂ ਬੰਦ ਕਰੋ ਔਰ ਅੰਦਰ ਦੀ ਖਿੜਕੀ ਖੋਲੋ, 9 ਦੁਆਰੇ ਬੰਦ ਕਰੋ, 10ਵਾਂ ਦੁਆਰਾ ਅੰਦਰ ਖੋਲੋ, ਇਹ ਘਰ ਦਾ ਦਰਵਾਜ਼ਾ ਖੋਲੋ, ਤਾਂ ਤੁਹਾਨੂੰ ਘਰ ਦਾ ਰਸਤਾ ਮਿਲੇਗਾ। ਉਸ ਘਰ ਦੇ ਰਸਤੇ ਤੇ ਚੱਲ ਕੇ ਆਪਣਾ ਰੂਹਾਨੀ ਸਫ਼ਰ ਤੈਅ ਕਰੋ, ਤਾਂ ਤੁਹਾਨੂੰ ਸੁੱਖ ਦੇ ਸਵਾਸ ਆਉਣੇ ਸ਼ੁਰੂ ਹੋਣਗੇ। ਸੁੱਖ ਮਿਲੇਗਾ ਸ਼ਬਦ ਦੇ ਨਾਲ ਜੁੜ ਕੇ, ਨਾਮ ਦੇ ਨਾਲ ਜੁੜ ਕੇ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਸ਼ਬਦ ਸੁਰਤ ਸੁਖ ਉਪਜੇ ਪ੍ਰਭ ਰਾਤੋ ਸੁਖ ਸਾ।
ਜਦੋਂ ਸੁਰਤ ਸ਼ਬਦ ਦਾ ਅਭਿਆਸ ਕਰਕੇ ਮਾਲਕ ਦੇ ਭਗਤੀ ਦੇ ਰੰਗ ਵਿੱਚ ਰੰਗੇ ਜਾਵੋਗੇ, ਮਾਲਕ ਦੇ ਪਿਆਰ ਦੇ ਰੰਗ ਵਿੱਚ ਰੰਗੇ ਜਾਵੋਗੇ, ਤਾਂ ਜਾ ਕੇ ਤੁਹਾਨੂੰ ਸੁੱਖ ਦੇ ਸਵਾਸ ਮਿਲਣੇ ਸ਼ੁਰੂ ਹੋ ਜਾਣਗੇ। ਹੁਣ ਅਸੀਂ ਕਿਹੜੇ ਰੰਗ ਵਿੱਚ ਰੰਗੇ ਹੋਏ ਹਾਂ? ਜਿਨ੍ਹਾਂ ਚ ਰੱਖਾਂ ਤੋਂ ਨੀਚੇ ਬੈਠੇ ਹਾਂ, ਪੁੱਤਰਾਂ ਧੀਆਂ ਦੇ ਰੰਗ ਵਿੱਚ ਰੰਗੇ ਹੋਏ ਹਾਂ, ਕੌਮਾਂ ਮਸਬਾਂ ਮੁਲਕਾਂ ਦੇ ਝਗੜਿਆਂ ਦੇ ਰੰਗ ਵਿੱਚ ਰੰਗੇ ਹੋਏ ਹਾਂ, ਸ਼ਰਾਬਾਂ ਕਬਾਬਾਂ ਦੀਆਂ ਲਸਤਾਂ ਦੇ ਰੰਗ ਵਿੱਚ ਰੰਗੇ ਹੋਏ ਹਾਂ। ਜਿਤਨਾ ਚਿਰ ਸਾਡੇ ਮਨ ਤੇ ਇਹ ਰੰਗ ਚੜੇ ਹੋਏ ਹਨ, ਅਸੀਂ ਕਦੇ ਸੁੱਖ ਨਹੀਂ ਹਾਸਲ ਕਰ ਸਕਦੇ, ਅਸੀਂ ਕਦੇ ਸ਼ਾਂਤੀ ਨਹੀਂ ਪ੍ਰਾਪਤ ਕਰ ਸਕਦੇ। 10ਵੀਂ ਖਿੜਕੀ ਖੋਲ ਰੀ, ਕਰ ਪਰਮ ਬਿਲਾਸ, ਸਤਿਗੁਰ ਪੂਰੇ ਕਹਿ ਰਹੇ, ਤੂੰ ਮਾਨ ਬਚਨ ਵਿਸ਼ਵਾਸ। ਸਭ ਕੁਝ ਬਿਆਨ ਕਰਕੇ ਸਵਾਮੀ ਜੀ ਮਹਾਰਾਜ ਸਮਝਾਉਂਦੇ ਹਨ ਕਿ ਮੈਂ ਜੋ ਕੁਝ ਵੀ ਉੱਪਰ ਸੁਰਤ ਸ਼ਬਦ ਅਭਿਆਸ ਦੇ ਮੁਤਲਕ ਤੁਹਾਨੂੰ ਮਾਲਕ ਦੇ ਭਗਤੀ ਕਰਨ ਦੇ ਮੁਤਲਕ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਇਹ ਮੈਂ ਕੋਈ ਆਪਣੇ ਕੋਲੋਂ ਅਨੋਖੀਆਂ ਗੱਲਾਂ ਨਹੀਂ ਕਰਦਾ, ਕੋਈ ਨਇਆ ਮਾਲਕ ਦੇ ਮਿਲਣ ਦਾ ਤਰੀਕਾ ਲੈ ਕੇ ਨਹੀਂ ਆਇਆ ਜਾਂ ਕੋਈ ਸ਼ਾਰਟਕਟ ਲੈ ਕੇ ਨਹੀਂ ਆਇਆ। ਜੋ ਵੀ ਦੁਨੀਆ ਅੰਦਰ ਸੰਤ ਮਹਾਤਮਾ ਇੱਥੇ ਕਰਾਇਆ ਹੈ, ਉਹ ਇਹੋ ਹੀ ਮਾਲਕ ਦੇ ਭਗਤੀ ਕਰਨ ਦਾ ਤਰੀਕਾ ਔਰ ਸਾਧਨ ਸਮਝਾਉਂਦਾ ਚੱਲਿਆ ਆ ਰਿਹਾ ਹੈ। ਕਿਸੇ ਮਹਾਤਮਾ ਦੀ ਬਾਣੀ ਪੜ੍ਹ ਕੇ ਦੇਖੋ, ਅਨਬਾਇਸਡ ਮਾਈਂਡ ਕਰਕੇ ਅੱਛੀ ਤਰ੍ਹਾਂ ਖੋਜ ਕਰਕੇ ਦੇਖੋ, ਹਰ ਇੱਕ ਮਹਾਤਮਾ ਤੁਹਾਨੂੰ ਮਾਲਕ ਦੇ ਭਗਤੀ ਕਰਨ ਦਾ ਇਹੋ ਤਰੀਕਾ ਸਮਝਾਵੇਗਾ, ਇਹੋ ਸਾਧਨ ਸਮਝਾਵੇਗਾ। ਇੱਕੋ ਹੀ ਮਾਲਕ ਦੇ ਭਗਤੀ ਕਰਨ ਦਾ ਤਰੀਕਾ ਹੈ, ਉਹ ਕਦੇ ਨਹੀਂ ਬਦਲਦਾ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਸੱਚੇ ਸ਼ਬਦ ਸੱਚੀ ਪਤ ਹੋਈ, ਬਿਨ ਨਾਮੇ ਮੁਕਤ ਨਾ ਪਾਏ ਕੋਈ, ਬਿਨ ਸਤਿਗੁਰ ਕੋਈ ਨਾਮ ਨਾ ਪਾਏ, ਪ੍ਰਭ ਐਸੀ ਬਣਤ ਬਣਾਈ ਹੈ। ਸੱਚੇ ਸ਼ਬਦ ਦੀ ਕਮਾਈ ਕਰਕੇ ਸੱਚੀ ਇੱਜ਼ਤ ਹਾਸਲ ਕਰ ਸਕੋਗੇ, ਮਾਲਕ ਦੇ ਮਿਲਣ ਦਾ ਫਖਰ ਹਾਸਲ ਕਰ ਸਕੋਗੇ। ਉਸ ਨਾਮ ਦੀ ਕਮਾਈ ਤੋਂ ਬਗੈਰ ਤੁਸੀਂ ਕਦੇ ਮੁਕਤੀ ਨਹੀਂ ਹਾਸਲ ਕਰ ਸਕਦੇ। ਗੁਰਮੁਖਾਂ ਤੋਂ ਬਗੈਰ ਤੁਸੀਂ ਨਾਮ ਦੀ ਕਮਾਈ ਨਹੀਂ ਕਰ ਸਕਦੇ। ਕਿਉਂ ਇਸ ਰਸਤੇ ਤੇ ਚੱਲਣਾ ਪੈਂਦਾ ਹੈ? ਗੁਰੂ ਸਾਹਿਬ ਕਹਿੰਦੇ ਮਾਲਕ ਨੇ ਖੁਦ ਆਪਣੇ ਮਿਲਣ ਦਾ ਇੱਕ ਤਰੀਕਾ ਰੱਖਿਆ ਹੋਇਆ ਹੈ। ਇਹ ਨਹੀਂ ਕਿ ਮਾਲਕ ਨੇ ਪਹਿਲਾਂ ਕੋਈ 500-600 ਸਾਲ ਹੋਰ ਤਰੀਕਾ ਮਿਲਣ ਦਾ ਰੱਖਿਆ ਹੋਇਆ ਸੀ, ਜਾਂ ਹੁਣ ਮਾਲਕ ਨੇ ਮਿਲਣ ਦਾ ਕੋਈ ਹੋਰ ਤਰੀਕਾ ਰੱਖ ਦਿੱਤਾ ਹੈ। ਕ੍ਰਾਈਸਟ ਨੇ ਵੀ ਆਪਣੇ ਨਿਊ ਟੈਸਟਾਮੈਂਟ ਵਿੱਚ ਇਹੋ ਜ਼ਿਕਰ ਕੀਤਾ ਹੈ ਕਿ ਜਦੋਂ ਦੀ ਵੀ ਦੁਨੀਆ ਦੀ ਰਚਨਾ ਹੋਈ ਹੈ, ਜਦੋਂ ਦੀ ਦੁਨੀਆ ਦੀ ਰਚਨਾ ਰਹੇਗੀ, ਮਾਲਕ ਦਾ ਇੱਕੋ ਹੀ ਮਿਲਣ ਦਾ ਤਰੀਕਾ ਹੈ। ਨਾ ਉਹਦੇ 'ਚ ਕਦੇ ਕਮੀ ਹੋ ਸਕਦੀ ਹੈ, ਨਾ ਉਹਦੇ 'ਚ ਕੋਈ ਵਧਾਇਆ, ਨਾ ਉਹਦੇ ਅੰਦਰ ਕੋਈ ਚੀਜ਼ ਦੀ ਜ਼ਿਆਦਤੀ ਹੋ ਸਕਦੀ ਹੈ, ਨਾ ਉਹਦੇ ਅੰਦਰ ਕੋਈ ਤਬਦੀਲੀ ਆ ਸਕਦੀ ਹੈ। ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ, ਏਕੋ ਅਮਰ ਏਕਾ ਪਾਤਸ਼ਾਹੀ, ਜੁਗ ਜੁਗ ਸਰਕਾਰ ਬਣਾਈ ਹੈ। ਉਹ ਮਾਲਕ ਇੱਕ ਹੈ, ਅਮਰ ਹੈ ਔਰ ਸਭ ਦਾ ਬਾਦਸ਼ਾਹ ਹੈ, ਸਭ ਦਾ ਦਾਤਾ ਹੈ। ਸੰਤ ਮਹਾਤਮਾ ਉਸ ਦੀਆਂ ਭੇਜੀਆਂ ਹੋਈਆਂ ਸਰਕਾਰਾਂ ਹਨ, ਜਿਹੜੀਆਂ ਕਿ ਦੁਨੀਆ ਦੇ ਅੰਦਰ ਉਸਦੇ ਹੁਕਮ ਦੇ ਨਾਲ ਆਉਂਦੀਆਂ ਹਨ, ਹੁਕਮ ਦਾ ਵਰਤਾਓ ਔਰ ਹੁਕਮ ਦਾ ਹੀ ਪ੍ਰਚਾਰ ਕਰਦੀਆਂ ਹਨ। ਔਰ ਸਭ ਦੁਨੀਆ ਵਾਸਤੇ ਇੱਕੋ ਹੀ ਕਾਸਮਿਕ ਲਾ ਹੈ, ਜਿਸ ਦਾ ਉਹ ਪ੍ਰਚਾਰ ਕਰਦੀਆਂ ਹਨ, ਵਰਤਾਓ ਕਰਦੀਆਂ ਹਨ। ਫਿਰ ਵਾਪਸ ਜਾ ਕੇ ਉਸੇ ਹੁਕਮ ਦੇ ਵਿੱਚ ਹੀ ਸਮਾ ਜਾਂਦੀਆਂ ਹਨ, ਉਸੇ ਪਰਮਾਤਮਾ ਵਿੱਚ ਹੀ ਜਾ ਕੇ ਸਮਾ ਜਾਂਦੀਆਂ ਹਨ। ਔਰ ਹਮੇਸ਼ਾ ਸੰਤ ਮਹਾਤਮਾ ਦੁਨੀਆ ਵਿੱਚ ਆਉਂਦੇ ਹਨ, ਆਉਂਦੇ ਰਹਿਣਗੇ। ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ, ਜੁਗ ਜੁਗ ਪੀੜੀ ਗੁਰੂ ਚਲੰਦੀ, ਹਰ ਯੁੱਗ ਦੇ ਅੰਦਰ ਸੰਤ ਮਹਾਤਮਾ ਆਉਂਦੇ ਹਨ। ਮਹਾਤਮਾ ਕਹਿੰਦੇ, ਸੰਤ ਨਾ ਹੋਤੇ ਜਗਤ ਮੇਂ ਜਲ ਮਰਤਾ ਸੰਸਾਰ। ਇਸ ਵਾਸਤੇ ਆਪ ਕਹਿੰਦੇ, ਜਦੋਂ ਦੀ ਵੀ ਰਚਨਾ ਬਣੀ ਹੈ ਔਰ ਜਿਤਨਾ ਚ ਰਚਨਾ ਰਹੇਗੀ, ਮਾਲਕ ਨੇ ਇਹੋ ਹੀ ਆਪਣੇ ਮਿਲਣ ਦਾ ਸਵਾਮੀ ਜੀ ਕਹਿੰਦਾ ਤਰੀਕਾ ਰੱਖਿਆ ਹੈ। ਇਹਦੇ ਅੰਦਰ ਕਦੇ ਕੋਈ ਤਬਦੀਲੀ ਨਹੀਂ ਆ ਸਕਦੀ। ਕਿਸੇ ਮਹਾਤਮਾ ਦੀ ਬਾਣੀ ਪੜ੍ਹ ਕੇ ਦੇਖੋ, ਇਹੋ ਤੁਹਾਨੂੰ ਸ਼ਬਦ ਦੀ ਕਮਾਈ ਕਰਨ ਦਾ, ਨਾਮ ਦੀ ਕਮਾਈ ਕਰਨ ਦਾ ਤਰੀਕਾ ਦੱਸੇਗਾ। ਹਰ ਇੱਕ ਇਹੋ ਉਪਦੇਸ਼ ਕਰਦਾ ਹੈ ਕਿ ਇੱਕ ਪਰਮਾਤਮਾ ਹੈ, ਉਹ ਤੁਹਾਡੇ ਸਰੀਰ ਦੇ ਅੰਦਰ ਹੈ। ਮਾਲਕ ਦਾ ਮਿਲਣ ਦਾ ਰਸਤਾ ਵੀ ਤੁਹਾਡੇ ਸਰੀਰ ਦੇ ਅੰਦਰ ਹੈ। ਅਗਰ ਮਾਲਿਕ ਇੱਕ ਹੈ, ਮਾਲਿਕ ਸਰੀਰ ਦੇ ਅੰਦਰ ਹੈ, ਮਾਲਿਕ ਦੇ ਮਿਲਣ ਦਾ ਰਸਤਾ ਸਰੀਰ ਦੇ ਅੰਦਰ ਹੈ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਹਿੰਦੂਆਂ ਅੰਦਰ ਕੋਈ ਹੋਰ ਰਸਤਾ ਰੱਖਿਆ ਹੋਏਗਾ, ਸਿੱਖਾਂ, ਈਸਾਈਆਂ, ਮੁਸਲਮਾਨਾਂ ਅੰਦਰ ਮਾਲਿਕ ਨੇ ਕੋਈ ਹੋਰ ਰਸਤਾ ਰੱਖਿਆ ਹੋਏਗਾ। ਜਿਹੜੇ ਤਾਂ ਸਰੀਰ ਦੇ ਅੰਦਰ ਵੜ ਕੇ ਖੋਜ ਕਰਦੇ ਹਨ, ਉਹਨਾਂ ਵਾਸਤੇ ਤੇ ਇੱਕੋ ਹੀ ਰਸਤਾ ਹੈ। ਜਿਹੜੇ ਅਸੀਂ ਬਾਹਰੋਂ ਢੂੰਡਦੇ ਹਾਂ, ਬਾਹਰ ਮੁਖੀ ਕਰਮ ਕਾਂਡ ਚੋਂ, ਰਸਮਾਂ ਰਿਵਾਜਾਂ ਚੋਂ ਢੂੰਡਣ ਲੱਗੇ ਹੋਏ ਹਾਂ, ਉਹਨਾਂ ਦੇ ਜ਼ਰੂਰ ਆਪੋ ਆਪਣੇ ਰਸਤੇ ਹੋ ਸਕਦੇ ਹਨ।
ਇਸ ਵਾਸਤੇ ਸਵਾਮੀ ਜੀ ਕਹਿੰਦੇ ਜਿਤਨੇ ਵੀ ਪੂਰਨ ਸੰਤ ਮਹਾਤਮਾ ਹੋਏ ਹਨ, ਕਿਸੇ ਦੀ ਟੀਚਿੰਗ ਅਨਬਾਇਸ ਮਾਈਂਡ ਕਰਕੇ ਖੋਜ ਕੇ ਦੇਖੋ, ਹਰ ਇੱਕ ਦਾ ਇਹੋ ਹੀ ਉਪਦੇਸ਼ ਹੈ, ਹਰ ਇੱਕ ਦੀ ਇਹੋ ਹੀ ਤਾਲੀਮ ਹੈ। ਸਤਿਗੁਰ ਪੂਰੇ ਕਹਿ ਰਹੇ ਤੂੰ ਮਾਨ ਬਚਨ ਵਿਸ਼ਵਾਸ ਰਾਧਾ ਸੁਆਮੀ ਨਾਮ ਭਜੈ ਹੋਏ ਕਰਮ ਸਭ ਨਾਸ਼। ਮੈਂ ਅੱਗੇ ਵੀ ਕਈ ਦਫਾ ਅਰਜ਼ ਕੀਤੀ ਹੈ, ਇਹ ਰਾਧਾ ਸੁਆਮੀ ਨਾ ਕਿਸੇ ਕੌਮ ਦਾ ਨਾਮ ਹੈ, ਨਾ ਕਿਸੇ ਮਜ਼ਹਬ ਦਾ ਨਾਮ ਹੈ, ਨਾ ਸਵਾਮੀ ਜੀ ਮਹਾਰਾਜ ਨੇ ਕਦੇ ਕੌਮ ਔਰ ਮਜ਼ਹਬ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਨਾ ਕਦੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਆਪ ਦੇ ਇਤਨੇ ਉੱਚੇ ਔਰ ਸੁੱਚੇ ਉਪਦੇਸ਼ ਨੂੰ ਕੋਈ ਕੌਮ ਔਰ ਮਜ਼ਹਬ ਦੀ ਸ਼ਕਲ ਦੇਣ ਦੀ ਕੋਸ਼ਿਸ਼ ਕਰੀਏ। ਜਿਸ ਤਰ੍ਹਾਂ ਬਾਕੀ ਮਹਾਤਮਾ ਨੇ ਆਪੋ ਆਪਣੇ ਪਿਆਰ ਵਿੱਚ ਆ ਕੇ ਕਈ ਮਾਲਕ ਦੇ ਨਾਮ ਰੱਖੇ ਹਨ, ਇਸੇ ਤਰ੍ਹਾਂ ਸਵਾਮੀ ਜੀ ਮਹਾਰਾਜ ਵੀ ਉਸ ਕੁਲ ਮਾਲਕ ਨੂੰ ਰਾਧਾ ਸਵਾਮੀ ਕਹਿ ਕੇ ਯਾਦ ਕਰਦੇ ਹਨ। ਰਾਧਾ ਦਾ ਮਤਲਬ ਆਤਮਾ ਦਾ ਹੈ, ਸਵਾਮੀ ਦਾ ਮਤਲਬ ਪਰਮਾਤਮਾ ਦਾ ਹੈ। ਸਵਾਮੀ ਸਵਾਮੀ ਆਮ ਮਹਾਤਮਾ ਪਰਮਾਤਮਾ ਨੂੰ ਕਹਿੰਦੇ ਆਏ ਹਨ। ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਸੀ ਊਚ ਅਪਾਰ ਬੇਅੰਤ ਸਵਾਮੀ, ਲੇਕਿਨ ਉਹ ਕਿਸ ਦਾ ਸਵਾਮੀ ਹੈ? ਸਾਡੇ ਆਤਮਾ ਦਾ ਸਵਾਮੀ ਹੈ। ਇਸ ਵਾਸਤੇ ਨਾਲ ਰਾਧਾ ਦਾ ਲਫ਼ਜ਼ ਲਗਾ ਦਿੱਤਾ। ਇਹ ਕੋਈ ਕੌਮ ਔਰ ਮਜ਼ਹਬ ਨਹੀਂ ਹੈ, ਸਿਰਫ ਇੱਕ ਮਾਲਕ ਦਾ ਨਾਮ ਹੈ। ਇਸ ਵਾਸਤੇ ਸਵਾਮੀ ਜੀ ਕਹਿੰਦੇ ਉਸ ਕੁੱਲ ਮਾਲਕ ਦੇ ਸੱਚੇ ਨਾਮ ਦੀ ਕਮਾਈ ਕਰੋ ਤਾਂ ਕਿ ਤੁਹਾਡੇ ਕਰਮਾਂ ਦਾ ਸਿਲਸਿਲਾ ਖਤਮ ਹੋ ਜਾਵੇ, ਕਿਉਂਕਿ ਜਦੋਂ ਵੀ ਕਰਮਾਂ ਦਾ ਸਿਲਸਿਲਾ ਖਤਮ ਹੋਵੇਗਾ ਸ਼ਬਦ ਦੀ ਕਮਾਈ ਕਰਕੇ ਹੋ ਸਕਦਾ ਹੈ, ਨਾਮ ਦੀ ਕਮਾਈ ਕਰਕੇ ਹੋ ਸਕਦਾ ਹੈ। ਗੁਰੂ ਸਾਹਿਬ ਨੇ ਕਿਹਾ ਸੀ ਨਿਰਮਲ ਨਾਮ ਦ੍ਰਿੜਾਵਣਿਆ। ਜਦੋਂ ਤੁਸੀਂ ਨਾਮ ਦੀ ਕਮਾਈ ਕਰੋਗੇ ਤੁਹਾਡੀ ਆਤਮਾ ਨਿਰਮਲ ਹੋ ਜਾਵੇਗੀ, ਪਿਓਰ ਹੋ ਜਾਵੇਗੀ, ਪਵਿੱਤਰ ਹੋ ਜਾਵੇਗੀ। ਸੋ ਜਦੋਂ ਕਰਮਾਂ ਦਾ ਸਿਲਸਿਲਾ ਖਤਮ ਹੋ ਜਾਵੇਗਾ, ਰੂਹ ਔਰ ਮਨ ਦੀ ਘਟ ਖੁੱਲ ਜਾਵੇਗੀ, ਅਸੀਂ ਆਪਣੇ ਆਪ ਨੂੰ ਪਹਿਚਾਨਣ ਦੇ ਕਾਬਿਲ ਬਣ ਜਾਂਦੇ ਹਾਂ, ਮਾਲਕ ਨੂੰ ਪਹਿਚਾਨਣ ਦੇ ਕਾਬਿਲ ਬਣ ਜਾਂਦੇ ਹਾਂ। ਸੋ ਸਾਨੂੰ ਵੀ ਚਾਹੀਦਾ ਹੈ ਆਪ ਦੇ ਉਪਦੇਸ਼ ਤੋਂ ਫਾਇਦਾ ਉਠਾ ਕੇ ਉੱਠਦੇ ਬੈਠਦੇ ਚਲਦੇ ਫਿਰਦੇ ਅੰਦਰ ਸ਼ਬਦ ਦੇ ਨਾਲ ਖਿਆਲ ਜੋੜ ਕੇ ਰੱਖੀਏ, ਨਾਮ ਦੇ ਨਾਲ ਖਿਆਲ ਜੋੜ ਕੇ ਰੱਖੀਏ। ਰਾਧਾ ਸੁਆਮੀ ਨਾਮ ਭਜੈ ਹੋਏ ਕਰਮ ਸਭ ਨਾਸ਼।